ग्रह खुदाए के ते कछु हमें दिखाइए। हुण जद ना किसी ने करामात चुप करके दिखाई दी, चुप्पे करे ओहो, फिर उन्होंने कोड़े लाए, फिर उन्होंने दोबारा फिर क्या भाई खुदा दा कार्या दा कहने हो जे तुसी ता करामात थोनू दिखाउणी पऊगी। ग्रह खुदाए के तैं कछु हमें दिखाइए, जे खुदा दा घर तुसी कहोगे ता करामात दिखाउणी पऊगी। क्या तुसी दसो खुदा दा घर क्यों कह रहे हो? खुदा दा घर कहना छड़ना पऊगा? फिर मनोगे भी असी झूठ बोलते हैं, फ्रॉड करते हैं? पब्लिक ना फ्रॉड करना अपराध है, अपराध की सजा राजा दऊगा? जे राजा अपराध की सजा नहीं दिता, राज दा हकदार नहीं है। ये सजा नहीं दिती जा रही संसार च, धार्मिक अपराध की सजा कोई सरकार नहीं दे रही। या तो सरकारां करप्ट ने सारिया ही, सारिया सरकारां करप्ट ने, सरकारां ओह राज दे हकदार नहीं हन जिहड़ियां पखंडवाद नूं जायज नाजायज नहीं मनदियां। इत्थों इंसाफ शुरू होना। जिहड़ा राजा पखंडवाद जिहड़ा धर्म च है उन्हूं सज़ा दे सकता है, वह राजा ब्रह्म ज्ञानी है। असल च राज दा हकदार उही है, कोई हर समान नहीं राजा। परमेश्वर इस गल की सज़ा दे सकता है, शायद यही सज़ा सी जिहड़ी दित्ती है उत्तराखंड च। समझ लेना चाहिए, समझ लेना चाहिए भी उन्हें सज़ा देती सरकार बेबसी सज़ा दे नहीं सी सकती। सरकार अंदरों सियाने बंदे चाहते ने भी ये कम छड़ देने चाहिए ने, जिहड़ा असीं इकट्ठ मठ करते हैं सारा फजूल है, चुको निकलता कुछ नहीं, पर नहीं कह सकता कोई भी। मूर्ख ने मूर्खांत घोर ने असंख, गुरु नानक बड़े बड़े मेलियां कट्ठा ते जा के ये गल कह रहे ना, असंख मूर्खांत घोर। गुरमत ने गल कहनी सी पर गुरमत वाले तो आप यह जहा कुछ करन लग गए, यह जी इकट्ठ कर लग गए सिख भी। उन्हें मूर्खा जे मूर्ख महामूर्ख बन गए, मगर लग के मूर्खा दी महामूर्ख बन गए आप। बड़े बड़िया भीड़ा कट्ठिया करके बड़े टारा मारते ने भी असं किया, 300 साले मना ले, वह मना ले, वह मना ले, 500 साले मना ले, ये कुछ ये कर लग गए। जिथे वह डुबे तो उत्थे ये डुब गए। ये तो खिलाफ है। और जे खुदा दा घर मुसलमान कहते सी, देखो मुसलमान सिर्फ 1400 कुछ साल का धर्म, 1400 तो 20-25 साल होए ने सारे मुसलमान धर्म नूं, ते साढ़े नूं समझ लो ये कबीर तो लैके समझ लो 650-600 साल ला लो, 700 साल ला लो। वो खुदा दा घर कहन लगे थे कबीर, उन्होंने तो नहीं कहा, भगतों ने तो नहीं कहा, पर 200 साल 250 साल का असी कहन लगे। गुरुआ ने भी नहीं कहा, गुरु घर उन्होंने नहीं कहा है, कितने नहीं बनाया कोई गुरुद्वारा, असी कह लग गए 200 साल दे। 200 साल का ही डबोया सब कुछ, असी 250 साल का जो तो रणजीत सिंह ने बनाए ने गुरुद्वारे बने ने, मुसलाइया ने राजे बन गए, राजा ने डबोता सब कुछ, राजे ही डबोते होंगे ने। सोना लाता पब्लिक खुश कर ली, पब्लिक नाल होगी, महाराजा रणजीत सिंह दियां जय जयकारा हो गई। हुण रणजीत सिंह के खिलाफ सियाने आदमी लिखण लगे ने भी वह असल धर्म का वैरी सी, दुश्मन सी, उहदियां कमजोरियां हुण आउण लगियां ने बाहर, कमजोरियां दे पर्दा पाता सोना ला के, उत्थे अपनियां सारियां कमियां ते औकड़ां दे पर्दा पाता।
ਉੱਥੇ ਸੋਨਾ ਲਾ ਤਾ ਹਿੰਦੂਆਂ ਨੂੰ ਤਾਂ ਮੰਦਰਾਂ ਨੂੰ ਸੋਨਾ ਦੇ ਦਿੱਤਾ ਬਸ ਉਹ ਦਿੰਦਾ ਉਹ ਪੜਦੇ ਟਕਦੇ ਥੱਲੇ ਵਾਲੇ ਉਹ ਕਹਿੰਦਾ ਆ ਤਾਂ ਖੁਦਾ ਦਾ ਘਰ ਜੇ ਹੈਗਾ ਮੈਂ ਕਹਿੰਦਾ ਹੈਗਾ ਤੁਸੀਂ ਕਹਿੰਦੇ ਹੋ ਹੈਗਾ ਮੈਂ ਵੀ ਮੰਨਦਾ ਹੈਗਾ ਜੇ ਤੁਸੀਂ ਕਹਿੰਦੇ ਹੋ ਹੈਗਾ ਮੈਂ ਤਾਂ ਕਦੇ ਕਹਾਂ ਨਹੀਂ ਹੈਗਾ ਪਰ ਇੱਥੋਂ ਦੀ ਕੋਈ ਕਰਾਮਾਤ ਦਿਖਾਓ ਕੋਈ ਵਿਸ਼ੇਸ਼ਤਾ ਦਿਖਾਓ ਕੀ ਹੈ ਨਹੀਂ ਤਾਂ ਸਾਰੇ ਹੀ ਆ ਜਿੱਥੇ ਆਪਾਂ ਬੈਠੇ ਹਾਂ ਵੀ ਘਰੇ ਰਾਜਾ ਕਹਿੰਦਾ ਇੱਥੇ ਦੀ ਕਰਾਮਾਤ ਜਿਹੜੀ ਇੱਥੇ ਦੀ ਹੋਊਗੀ ਉਹ ਵੀ ਦੱਸੀ ਜਾਊਗੀ ਕਿਹੋ ਜਿਹੀ ਹੈ ਤੁਸੀਂ ਦਿਖਾਓ ਉੱਥੇ ਦੀ ਕੀ ਗ੍ਰਹਿ ਖਦਾਇਕ ਹੈ ਤੈਂ ਕਛੂ ਹਮੇਂ ਦਿਖਾਈ ਹੈ ਖੁਦਾ ਦਾ ਜੇ ਘਰ ਹੈ ਤਾਂ ਉੱਥੇ ਦਾ ਕੁਛ ਸਾਨੂੰ ਚਮਤਕਾਰ ਦਿਖਾਓ ਕੋਈ ਉੱਥੇ ਦੀ ਕੋਈ ਵਿਸ਼ੇਸ਼ਤਾ ਦਿਖਾਓ ਕੀ ਹੈ ਖੁਦਾ ਦਾ ਘਰ ਜੇ ਕਹਿੰਦੇ ਉੱਥੇ ਕੋਈ ਖਾਸ ਚੀਜ਼ ਤਾਂ ਹੋਣੀ ਚਾਹੀਦੀ ਹੈ ਨਾ ਦੱਸੋ ਕੀ ਹੈ ਉੱਥੇ ਨਾਤਰ ਇਹਨੂੰ ਸੇਖਣ ਕੇ ਮੁੰਡ ਮੰਡਾਈਆ ਨਹੀਂ ਤਾਂ ਜਿਹੜੇ ਸ਼ੇਖ ਨੇ ਨਾ ਉਹ ਸਿਰ ਤੇ ਰੱਖਦੇ ਨੇ ਨਾ ਵਾਲ ਸ਼ੇਖ ਸਾਰੇ ਕੇਸ ਰੱਖਦੇ ਨੇ ਇਹਨਾਂ ਦੇ ਸਿਰ ਮੁੰਡ ਦਿਓ ਜੇ ਅੱਜ ਮੁਸਲਮਾਨ ਸਾਨੂੰ ਇਹੀ ਗੱਲ ਕਹਿਣ ਫਿਰ ਕੀ ਕਰਾਂਗੇ ਅਸੀਂ ਆਹ ਗੱਲ ਅਸੀਂ ਪੜ੍ਹਦੇ ਹੋਈਏ ਜਾਂ ਉਹ ਪੜ੍ਹ ਲੈਣ ਮੁਸਲਮਾਨ ਪੜ੍ਹ ਲੈਣ ਸਾਰੇ ਧਾਰਮਿਕ ਕਿਤਾਬਾਂ ਇੱਕ ਦੂਜੇ ਦੀਆਂ ਪੜ੍ਹਦੇ ਹੀ ਆ ਆਹੀ ਚਰਿੱਤਰ ਪੜ੍ਹ ਕੇ ਸਾਨੂੰ ਕਹਿਣ ਵੀ ਤੁਸੀਂ ਆ ਤਾਂ ਗੁਰੂ ਘਰ ਦੇ ਵਿੱਚੋਂ ਦਿਖਾਓ ਕੋਈ ਕਰਾਮਾਤ ਨਹੀਂ ਆ ਸਾਡੇ ਵਾਂਗੂ ਜਿਹੜੇ ਤੁਸੀਂ ਆ ਰੱਖੇ ਨੇ ਕਿਸੇ ਮੁੰਡ ਦਿਓ ਫਿਰ ਕੀ ਜਵਾਬ ਦੇਵਾਂਗੇ ਅੱਜ ਜਵਾਬ ਦਾ ਆ ਗਿਆ ਸਮਾਂ ਇਕੱਲੇ ਅਜੋ ਮੈਨੂੰ ਪਤਾ ਲੱਗਿਆ ਜੀਤੀ ਕਹਿ ਰਿਹਾ ਸੀ ਨਾ ਜੀਤੀ ਨਹੀਂ ਦੂਆ ਟੀ ਵੀ 'ਤੇ ਕੋਈ ਚਰਚਾ ਹੋਈ ਹੈ ਇੱਕ ਮੁਸਲਮਾਨ ਕਹਿ ਰਿਹਾ ਮੁਸਲਮਾਨ ਪੁੱਛ ਰਿਹਾ ਬਈ ਤੁਸੀਂ ਸਿੱਖ ਪ੍ਰਚਾਰਕ ਕਹਿੰਦੇ ਹੋ ਕਣ ਕਣ 'ਚ ਭਗਵਾਨ ਕਣ ਕਣ 'ਚ ਪਰਮੇਸ਼ਰ ਹੈ ਪਰਮਾਤਮਾ ਉਹਨਾਂ ਨੂੰ ਤਾਂ ਪਰਮਾਤਮਾ ਪਰਮੇਸ਼ਰ ਦਾ ਨਹੀਂ ਪਤਾ ਕੀ ਫਰਕ ਹੈ ਭਗਵਾਨ ਔਰ ਪਰਮੇਸ਼ਰ 'ਚ ਨਹੀਂ ਪਤਾ ਸਿੱਖਾਂ ਨੂੰ ਵੀ ਕੀ ਫਰਕ ਹੈ ਗੁਰਬਾਣੀ ਨੂੰ ਪਤਾ ਫਰਕ ਹੈ ਜਿਨ੍ਹਾਂ ਨੇ ਗੁਰਬਾਣੀ ਖੋਜੀ ਉਹਨਾਂ ਨੂੰ ਪਤਾ ਫਰਕ ਹੈ ਉਹਨਾਂ ਨੂੰ ਨਹੀਂ ਪਤਾ ਕੀ ਫਰਕ ਵੀ ਕਣ ਕਣ 'ਚ ਭਗਵਾਨ ਹੈ ਚਲੋ ਭਗਵਾਨ ਮੰਨ ਲੈਂਦੇ ਆਪਾਂ ਚੇਤਨ ਹੈ ਕਹਿਣ ਦਾ ਮਤਲਬ ਚੇਤਨ ਹੈ ਉਹ ਕਹਿੰਦਾ ਫਿਰ ਮੂਰਤੀ 'ਚ ਵੀ ਹੈਗਾ ਤੁਸੀਂ ਮੂਰਤੀ ਦੇ ਖਿਲਾਫ ਕਹਤੇ ਹੋ ਕਣ ਕਣ ਜਾ ਮੂਰਤੀ 'ਚ ਕਿਉਂ ਨਹੀਂ ਫਿਰ ਉਹ ਦੇਖੇ ਅੜਦਾਲਾ ਉਹ ਕਹਿੰਦਾ ਨਹੀਂ ਮੂਰਤੀ 'ਚ ਨਹੀਂ ਉਹ ਵੀ ਮੂਰਤੀ 'ਚ ਹੈ ਕਿਉਂ ਨਹੀਂ ਦਲੀਲ ਦੇ ਕੋਈ ਦਲੀਲ ਹੈ ਨਹੀਂ ਕੋਈ ਇਹ ਜੋ ਮਰਜ਼ੀ ਬਕਦੇ ਰਹੇ ਨੇ ਕਿਸੇ ਨੇ ਨਹੀਂ ਰੱਖਿਆ ਉੱਤੇ ਕੁੰਡਾ ਵੀ ਕੀ ਬੋਲਣਾ ਕੀ ਨਹੀਂ ਬੋਲਣਾ ਧਰਮ ਦੇ ਨਾਂ 'ਤੇ ਅੱਜ ਜਵਾਬ ਦੇਣੇ ਔਖੇ ਹੋ ਗਏ ਇੱਕ ਗੱਲ ਦਾ ਜਵਾਬ ਨਹੀਂ ਇਹਨਾਂ ਕੋਲ ਅੰਨੇ ਹੋ ਕੇ ਬੋਲੀ ਗਏ ਨੇ ਅੰਨੇ ਹੋ ਕੇ ਚੱਲੇ ਨੇ ਹੁਣ ਅਲੱਗ ਅਲੱਗ ਤੇ ਕਰਕੇ ਚਾਰੇ ਪਾਸੋਂ ਕਰਕੇ ਕੋਈ ਜਵਾਬ ਨਹੀਂ ਕਿਸੇ ਗੱਲ ਦਾ ਤਾਂ ਲੋਕਾਂ ਨੂੰ ਪਤਾ ਲੱਗਾ ਵੀ ਸਿੱਖ ਮਹਾਂਮੂਰਖ ਨੇ ਸਿੱਖੀ ਨਹੀਂ ਹੈ ਸਿੱਖ ਤਾਂ ਬਹੁਤ ਹੀ ਦੁਨੀਆਂ ਦਾ ਸੁਲਝਿਆ ਹੋਇਆ ਆਦਮੀ ਦਾ ਨਾਮ ਹੈ ਜੇ ਕੋਈ ਦੁਨੀਆਂ 'ਚ ਸੁਲਝਿਆ ਹੋਇਆ ਆਦਮੀ ਹੈ ਸਿਆਣਾ ਉਹ ਸਿੱਖ ਹੈ ਪਰ ਇਹ ਮਹਾਂਮੂਰਖ ਨੇ ਸਿੱਖੀ ਤੋਂ ਹਜ਼ਾਰਾਂ ਕੋਹਾਂ ਦੂਰ ਨੇ ਸਿੱਖੀ ਦਾ ਪ੍ਰਚਾਰ ਇਹਨਾਂ ਨੇ ਸਿੱਖੀ ਤੋਂ ਉਲਟੇ ਪ੍ਰਚਾਰ ਖੁਦ ਕਰਨ ਵਾਲੇ ਨੇ ਜੇ ਸਾਡੇ ਘਰਾਂ ਉਲਟ ਪ੍ਰਚਾਰ ਹੋਊਗਾ ਤਾਂ ਫਿਰ ਸਿੱਖੀ ਦਾ ਨਕਸ਼ਾ ਤਾਂ ਲੋਕ ਜੋ ਸੁਣਨਗੇ ਉਹੀ ਬਣੂਗਾ ਲੋਕਾਂ ਦਾ ਕੀ ਕਸੂਰ ਉਹਨਾਂ ਨੂੰ ਕੀ ਪਤਾ ਵੀ ਗੁਰਬਾਣੀ 'ਚ ਕੀ ਲਿਖਿਆ ਹੋਇਆ ਜੋ ਪ੍ਰਚਾਰ ਹੋ ਰਿਹਾ ਜੋ ਬਾਹਰ ਜਾ ਰਿਹਾ ਲੋਕਾਂ ਨੂੰ ਉਹ ਜੋ ਨਕਸ਼ਾ ਬਣਾ ਰਿਹਾ ਉਹ 'ਚ ਸਿੱਖ ਬਿਲਕੁਲ ਇੱਕ ਮੂਰਖ ਕੌਮ 'ਤੇ ਸਿਵਾ ਅੱਤਵਾਦੀ ਕੌਮ 'ਤੇ ਸਿਵਾ ਕੁਛ ਨਹੀਂ ਲੋਕ ਤਾਂ ਅੱਤਵਾਦੀ ਕਹਿਣਗੇ ਤੁਹਾਨੂੰ ਤੁਸੀਂ ਆਪਣੇ ਸੁਧਾਰ ਕਰੋ ਲੋਕਾਂ ਨੂੰ ਨਾ ਕਹੋ ਲੋਕਾਂ ਦੀ ਅੱਖ ਉਹੀ ਕੋਈ ਦੇਖੂ ਜੋ ਉਹਨੂੰ ਦਿਖੂਗਾ ਅੱਖ ਦਾ ਕੀ ਕਸੂਰ ਹੈ ਜੋ ਤੁਹਾਡਾ ਰੂਪ ਹੈ ਜੋ ਤੁਹਾਡਾ ਪ੍ਰਚਾਰ ਹੈ ਜੋ ਤੁਹਾਡਾ ਐਕਸ਼ਨ ਹੈ ਜੋ ਤੁਹਾਡਾ ਕਰੈਕਟਰ ਹੈ ਜੋ ਲੋਕਾਂ ਨੂੰ ਉਹ ਜੋ ਲੱਭਦਾ ਉਹੀ ਕਹਿਣਗੇ ਹੋਰ ਕੀ ਕਹਿਣਗੇ ਸੁਧਾਰ ਆਪਣੇ 'ਚ ਕਰਨ ਦੀ ਲੋੜ ਹੈ
राम आत बिन लखे ना मिश्रण छोर है। जे करामात नहीं तुसी दिखते ਤਾਂ ਤੁਸੀਂ ਕੇਸ ਬਣਾ ਦਿਓ। ਫਿਰ ਆ ਗਿਆ ਮਿਸਰਾਂ ਦੀ ਵਾਰੀ, ਪੰਡਤਾਂ ਲਖੇ ਨਾ ਮਿਸਰਨ ਛੋਰ ਹੂੰ। ਉਹ ਕਹਿੰਦਾ ਬਾਪਣਾ ਤੁਸੀਂ ਵੀ ਨਾ ਕਿਹਾ, ਤੈਨੂੰ ਪੰਡਤ ਨੇ ਨਾਲ ਮੁਸਲਮਾਨਾਂ ਦੇ ਖਿਲਾਫ ਬਰਾਬਰ ਖੜੇ ਬਈ। ਪੰਡਤ ਖੁਸ਼ ਹੋਏ ਹੋਣੇ ਨੇ ਨਾ, ਥੋੜ੍ਹਾ ਜਿਹਾ ਮੁਸਕਰਾਏ ਹੋਣੇ ਨੇ, ਜਾਂ ਮੁਸਲਮਾਨਾਂ ਨੂੰ ਕਿਹਾ ਜਾਂ ਸੇਖਣ ਦੇ ਮੁੰਡ ਬਣਾਈਏ ਕਿਹਾ, ਉਹ ਹੱਸੇ ਹੋਣੇ ਨੇ ਕਿ ਰਾਜਾ ਹਿੰਦੂ ਹੈ, ਖੁਸ਼ ਹੋਏ ਹੋਣੇ ਨੇ। ਉਹਨੇ ਕਿਹਾ ਤੁਸੀਂ ਵੀ ਨਾ ਇਹ ਖਿਆਲ ਕਰਿਓ, ਛੱਡਣਾ ਤੁਹਾਨੂੰ ਵੀ ਨਹੀਂ ਹੈ ਬਿਨਾਂ ਕਰਾਮਾਤ ਦਿਖਾਈ ਦੇ। ਕਰਾਮਾਤ ਬਿਨ ਲਖੇ ਨਾ ਮਿਸਰਨ ਛੋਰ ਹੂੰ। ਦੇਖੇ ਤੇ ਬਿਨਾਂ ਜਿੰਨਾ ਚਿਰ ਕਰਾਮਾਤ ਨਹੀਂ ਦਿਖਾਉਂਦੇ ਮਿਸਰੋ, ਤੁਹਾਨੂੰ ਪੰਡਤੋਂ ਛੱਡਣਾ ਤੁਹਾਨੂੰ ਵੀ ਨਹੀਂ। ਖੁਸ਼ ਨਾ ਹੋਵੋ, ਨੰਬਰ ਤੁਹਾਡਾ ਵੀ ਆਇਆ ਪਿਆ ਪਿੱਛੇ। ਆ ਗਈ ਸਿੱਕੜੀ, ਜਦੇ ਸਿੱਕੜੀ ਆ ਗਈ ਮੂੰਹ ਤੇ। ਹਾਂਜੀ, ਹਿੰਮਤ ਕਿਸੇ ਦੀ ਕਹਿਣ ਦੀ, ਪਰ ਰਾਜੇ ਤੋਂ ਕਹੀ ਹੈ ਗੱਲ ਦਸਮ ਪਾਤਸ਼ਾਹ ਨੇ। ਇਹ ਪੰਡਤ ਦਾ ਲਿਖਿਆ ਹੋਇਆ ਕਹਿੰਦੇ ਨੇ ਮਿਸ਼ਨਰੀ ਗ੍ਰੰਥ, ਪੰਡਤ ਦਾ ਲਿਖਿਆ ਗ੍ਰੰਥ ਹੈ ਜਿਹੜਾ ਇਹ ਕਹਿ ਰਿਹਾ ਵੀ ਜੇ ਕਰਾਮਾਤ ਨਹੀਂ ਦਿਖਾਈ ਤੁਹਾਡੀ ਆ ਜਿਹੜੇ ਨੇ ਨਾ ਠਾਕੁਰ, ਮੈਂ ਨਦੀ 'ਚ ਰੋੜ ਦੂੰ। ਪੰਡਤ ਕਹੂਗਾ ਇਹ ਗੱਲ, ਜੇ ਪੜ੍ਹ ਲੈਂਦੇ ਸ਼ਾਇਦ ਇਹ ਗੱਲ ਨਾ ਕਹਿੰਦੇ। ਪੜ੍ਹਿਆ ਹੀ ਕਿਸੇ ਨੇ ਨਹੀਂ ਹੈ, ਉਹ ਤਾਂ ਵਿਰੋਧ 'ਚ ਖੜੇ ਤੇ ਜੰਮਦੇ ਹੀ ਦਸਮ ਪਾਤਸ਼ਾਹ ਨੈਣਾ ਦੇ ਜਿਹੜੇ ਸੀਗੇ ਬਜ਼ੁਰਗ ਜਿਹੜੇ ਸੀ ਉਹ ਤੇਲ ਨਾਲ ਸਾੜੇ ਸੀਗੇ ਜਿੱਥੇ ਵਿਰੋਧ 'ਚ ਨੇ। ਉਹ ਜਿਹੜੇ ਤੇਲ ਨਾਲ ਸਾੜੇ ਤੇ ਨਾ ਪਸੰਦ, ਉਹਨਾਂ ਦੀ ਔਲਾਦ ਹੈ ਇਹ, ਜਿਹੜੇ ਵਿਰੁੱਧ ਨੇ ਨਾ ਸਾਰੇ ਕਾਸੇ ਤੇ, ਦਸਮ ਗ੍ਰੰਥ ਤੇ, ਦਸਮ ਪਾਤਸ਼ਾਹ ਤੇ, ਨਿੰਗਾ ਸਿੰਘਾਂ ਤੇ, ਸੁੱਖੇ ਤੇ, ਸਭ ਕਾਸੇ ਤੇ, ਇਹ ਉਹਨਾਂ ਦੀ ਔਲਾਦ ਨੇ ਜਿਹੜੇ ਉਹ ਜਿਉਂਦੇ ਤੇਲ ਨਾਲ ਸਾੜੇ ਤੇ। ਅਰੇ ਸਾਬਤ ਹੋਈ ਜਾਣਾ ਰੋਜ਼ ਇਹੀ ਸਾਬਤ ਹੋਣ। ਉਹ ਜਿਹੜੀਆਂ ਗੱਲਾਂ ਪਹਿਲਾਂ ਨਹੀਂ ਕਹੀਆਂ 2 ਸਾਲ, ਉਹ ਹੌਲੀ ਹੌਲੀ ਹੁਣ ਕਹਿ ਰਹੇ, ਕਿਉਂ ਹਟੇ ਨਹੀਂ ਨਾ ਇਹ। ਜੇ ਗਲਤੀ ਮੰਨ ਲੈਂਦੇ ਇਹ ਗੱਲਾਂ ਅਸੀਂ ਨਾ ਕਹਿੰਦੇ, ਇਹਨਾਂ ਨੇ ਆਪੇ ਸਾਬਤ ਕਰ ਦੇਣਾ ਵੀ ਅਸੀਂ ਉਹ ਇਹਨਾਂ ਨੇ ਇਹਨਾਂ ਦੇ ਵਿਰੋਧ ਨਹੀਂ ਸਾਬਤ ਕਰ ਦੇਣਾ ਵੀ ਵਿਰੋਧ ਹੋਰ ਕਿਹੜੀ ਗੱਲ ਦਾ। ਪੀੜ੍ਹੀ ਬਦਲਣਾ ਵਿਰੋਧ ਨਹੀਂ ਖਤਮ ਹੋ ਜਾਂਦਾ, ਮੁਸਲਮਾਨਾਂ ਦਾ ਔਰ ਈਸਾਈਆਂ ਦਾ ਵਿਰੋਧ ਉਵੇਂ ਚੱਲਿਆ ਆਉਂਦਾ ਪਿੱਛੋਂ ਲੈ ਕੇ, ਆਉਂਦਾ ਨਾ ਪਿੱਛੋਂ ਚੱਲਿਆ। ਇਹ ਕੌਮਾਂ ਦਾ ਵਿਰੋਧ ਇਵੇਂ ਵੀ ਅੰਦਰੋਂ ਸੀਨੇ ਪਸੀਨੇ ਚੱਲਿਆ ਆਉਂਦਾ ਹੁੰਦਾ। ਕਈ ਕਈ ਸਦੀਆਂ ਤੱਕ, ਕਈ ਕਈ ਹਜ਼ਾਰਾਂ ਸਾਲਾਂ ਤੱਕ ਚਲਾ ਜਾਂਦਾ ਹੁੰਦਾ। ਇਤਿਹਾਸ ਹੈ ਨਾ, ਇਤਿਹਾਸ ਜਿਹੜੇ ਬੀਜ ਇਤਿਹਾਸ ਬੀਜ ਦਿੰਦਾ ਨਾ ਨਫ਼ਰਤ ਦੇ, ਇਹ ਬਹੁਤ ਔਖੇ ਨੇ ਜਾਣੇ। ਤਾਂ ਹੀ ਗੁਰੂ ਘਰ ਇਤਿਹਾਸ ਨੂੰ ਨਹੀਂ ਮੰਨਦਾ, ਉਹ ਕਹਿੰਦੇ ਇਤਿਹਾਸ ਛੱਡੋ, ਇਹ ਨਫ਼ਰਤ ਦੇ ਬੀਜ ਬੀਜਦਾ, ਇਹਨੂੰ ਭੁੱਲ ਜਾਈਦਾ। ਪਰ ਅਸੀਂ ਤਾਂ ਭੁਲਾ ਰਹੇ ਤੇ, ਇਹਨਾਂ ਨੇ ਇਹ ਦਸਮ ਦਾ ਵਿਰੋਧ ਕਰਕੇ ਇਹਨਾਂ ਨੇ ਉਜਾਗਰ ਕੀਤਾ ਹੈ, ਅਸੀਂ ਤਾਂ ਕੁਛ ਨਹੀਂ ਸੀ ਕਹਿਣਾ ਇਹਨਾਂ ਨੂੰ। ਹੁਣ ਅਸੀਂ ਆਪਣਾ ਧਰਮ ਬਚਾਈਏ ਜਾਂ ਇਹਨਾਂ ਨੂੰ ਬਚਾਈਏ, ਸੱਚ ਨੂੰ ਬਚਾਈਏ ਝੂਠ ਦੀ ਬਲੀ ਦੇ ਦਈਏ, ਤੇ ਝੂਠ ਬਲੀ ਚੜਾਉਣਾ ਪਊ। ਟ੍ਰੇਨ ਨਹੀਂ ਰੋਕੀ ਜਾ ਸਕਦੀ, ਅੱਗੇ ਜਿਹੜੀ ਕੋਈ ਲਾਈਨ 'ਤੇ ਚੀਜ਼ ਖੜੀ ਹੈ ਨਾ ਰਾਹ ਰੋਕੀ, ਉਹਨੂੰ ਪਰੇ ਕੀਤਾ ਜਾ ਸਕਦਾ। ਟ੍ਰੇਨ ਨਹੀਂ ਰੋਕੀ ਜਾ ਸਕਦੀ, ਟ੍ਰੇਨ ਜਲਦੀ ਰਹੂਗੀ ਆਪਣੇ ਰਸਤੇ 'ਤੇ। ਟ੍ਰੇਨਾਂ ਨਹੀਂ ਰੋਕੀਆਂ ਜਾ ਸਕਦੀਆਂ ਜੇ ਧਰਨਾ ਲਾ ਕੇ ਬਹਿ ਗਏ ਲੋਕ, ਸਰਕਾਰ ਉਹਨਾਂ ਦੇ ਡੰਗ ਪਰੇਡ ਕਰਕੇ ਉਹਨਾਂ ਨੂੰ ਪਰੇ ਕਰਦੀ ਹੈ। ਰਸਤਾ ਸਾਫ਼ ਕੀਤਾ ਜਾਂਦਾ, ਟ੍ਰੇਨ ਨਹੀਂ ਰੋਕੀ ਜਾ ਸਕਦੀ, ਉਹ ਚੱਲੂਗੀ। ਸੜਕਾਂ ਨਹੀਂ ਰੋਕੀਆਂ ਜਾ ਸਕਦੀਆਂ, ਟ੍ਰੈਫਿਕ ਨਹੀਂ ਰੋਕੀ ਜਾ ਸਕਦੀ, ਉਹ ਚੱਲੂਗੀ। ਪੰਥ ਹੈ, ਪੰਥ ਰਸਤਾ ਨਹੀਂ ਰੋਕਿਆ ਜਾ ਸਕਦਾ ਸਿੱਖੀ ਦਾ, ਇਹ ਚੱਲੂਗਾ। ਰਸਤੇ ਦੇ ਰੋੜੇ ਭਰੇ ਮਾਰਾਂਗੇ ਚੱਕ ਕੇ, ਦੱਸ ਦਾਂਗੇ ਇਹਨਾਂ ਨੂੰ ਕੀ ਬਿਮਾਰੀ ਹੈ, ਜਾਇਜ਼ ਹੈ ਨਜਾਇਜ਼ ਹੈ, ਜਾਂ ਦੱਸਣ ਤੁਹਾਨੂੰ ਬਿਮਾਰੀ ਕੀ ਹੈ, ਆਪੇ ਦੱਸ ਦੇਣ ਬਿਮਾਰੀ ਕੀ ਹੈ। ਹਾਂਜੀ, ਕਰਾਮਾਤ ਕਜੂ ਹਮੇ ਸੰਨਿਆਸੀ ਦੀਜੀਏ। ਹੁਣ ਆ ਗਏ ਸੰਨਿਆਸੀ, ਸੰਨਿਆਸੀ ਵੀ ਨੇ ਵਿੱਚ, ਇਹ ਉਹੀ ਨਾ ਦੱਤਾਤਰੇ ਦੇ ਸੰਨਿਆਸੀ। ਕਿਉਂ ਦੇਰ ਹੋ ਗਈ, ਰਿਹਾ ਕੁਛ ਨਹੀਂ ਕੋਲ। ਦੱਤਾਤਰੇ ਕੋਈ ਛੋਟੀ ਖੁਦਾਈ ਸੀ, ਪੜ੍ਹ ਕੇ ਨਹੀਂ ਆਏ ਆਪਾਂ,
ਪਰ ਪਿੱਛੋਂ ਕੀ ਰਹਿ ਗਿਆ? ਆਹ ਸੰਨਿਆਸੀ ਆਹੀ ਖੜੇ ਨੇ, ਉਹ ਇਹੋ ਹੀ ਸਿੱਖ ਹੋ ਗਏ। ਸਿੱਖ ਤਾਂ ਬਹੁਤ ਛੇਤੀ ਹੋ ਗਏ। ਇਹ ਗ੍ਰਾਫ ਥੱਲੇ ਨੂੰ ਆਇਆ ਜਾਂਦਾ ਹੁੰਦਾ, ਜਿਹੜੇ ਬੜੇ ਬੜੇ ਰਾਜੇ ਹੁੰਦੇ ਨੇ ਉਹਨਾਂ ਦੀ ਔਲਾਦ ਕਿੱਥੇ ਚਲੀ ਜਾਂਦੀ ਹੈ ਬਾਅਦ 'ਚ? ਜਿਹੋ ਜਿਹੇ ਲੋਕ ਉਹਨਾਂ ਦੇ ਵਿੱਚੇ ਰਲ ਜਾਂਦੀ ਹੈ, ਨਲਾਇਕ ਹੁੰਦੇ ਨੇ ਨਾ, ਜਾਂ ਨਲਾਇਕ ਹੋ ਜਾਂਦੇ ਨੇ ਰਾਜ ਚਲੇ ਜਾਂਦੇ ਨੇ, ਜਾਂ ਨਲਾਇਕ ਹੋ ਜਾਂਦਾ ਇੱਜ਼ਤ ਚਲੀ ਜਾਂਦੀ ਹੈ। ਸਿੱਖਾਂ ਦੀ ਇੱਜ਼ਤ ਸੀ ਕਿਸੇ ਵੇਲੇ, ਅੱਜ ਨਹੀਂ ਹੈ। ਇੱਜ਼ਤ ਇਹਨਾਂ ਨੇ ਆਪੇ ਗੁਆਈ ਹੈ। ਗੁਰੂ ਛੱਡਤਾ, ਗੁਰਮਤਿ ਛੱਡਤੀ, ਇੱਜ਼ਤ ਚਲੀ ਗਈ। ਗੁਰਮਤ ਨਾਲ ਇੱਜ਼ਤ ਸੀ, ਸਿੱਖੀ ਨਾਲ ਸਿੱਖ ਦੀ ਇੱਜ਼ਤ ਹੈ। ਜੇ ਸਿੱਖੀ ਛੱਡ ਕੇ ਤਾਂ ਸਿੱਖ ਹੀ ਨਹੀਂ, ਫਿਰ ਉਹ ਭੇਖੀ ਹੈ। ਉਹ ਕਹਿੰਦਾ ਮੈਂ ਸਿੱਖਾਂ ਸਿੱਖਿਆ ਨਹੀਂ, ਸਿੱਖ ਤਾਂ ਸਿੱਖਿਆ ਨਾਲ ਹੈ, ਸਿੱਖਿਆ ਗੁਰੂ ਵਾਲੀ ਕੋਲ ਹੈ ਤਾਂ ਸਿੱਖ ਹੈ, ਜੇ ਸਿੱਖਿਆ ਹੈ ਨਹੀਂ ਭੇਖ ਨਾਲ ਸਿੱਖ ਨਹੀਂ ਹੈ। ਹੁਣ ਭੇਖ ਨਾਲ ਸਿੱਖ ਬਣਦੇ ਨੇ ਵੀ ਨਹੀਂ ਤਾਂ ਸਾਨੂੰ ਸਿੱਖ ਕਹੋ, ਨਹੀਂ ਸਾਡੇ ਕੋਲ ਛੋਟੀ ਕਿਰਪਾਨ ਹੈ, ਢੱਡ 'ਚ ਮਾਰਾਂਗੇ, ਕਿਸੇ ਨੇ ਨਹੀਂ ਮੰਨਣਾ। ਹੁਣ ਤਾਂ ਐਟਮ ਬੰਬ ਨੇ, ਤੁਹਾਡੀ ਕਿਰਪਾਨ ਕੀ ਕਰੂਗੀ? ਹਾਈਡਰੋਜਨ ਬੰਬ ਨੇ, ਹੁਣ ਇਹ ਕਿਰਪਾਨ ਨੇ ਕੁਛ ਨਹੀਂ ਕਰਨਾ। ਦਿਮਾਗ ਨੂੰ, ਦਿਮਾਗ 'ਚੋਂ ਕੱਢ ਦਿਓ ਫਤੂਰ, ਫਤੂਰ ਹੈ ਦਿਮਾਗ ਤੁਹਾਡੇ। ਸਾਨੂੰ ਸਿੱਖ ਜ਼ਰੂਰ ਕਹੋ, ਕਿਸੇ ਨੇ ਨਹੀਂ ਕਹਿਣਾ। ਸਿੱਖ ਹੋਰ ਬਥੇਰੇ ਬਣ, ਜਿਹੜਾ ਸਿੱਖਿਆ ਲੈ ਲੂ ਸਿੱਖ ਬਣ ਜਾਓ, ਕੋਈ ਲੈ ਲਵੇ। ਸਿੱਖਿਆ ਪਰਮੇਸ਼ਰ ਦੀ ਹੈ, ਤੁਰ ਦਰਗਾਹ ਤੋਂ ਆਈ ਹੋਈ ਹੈ, ਸਾਰੀ ਮਾਨਵਤਾ ਵਾਸਤੇ ਹੈ, ਕੋਈ ਲੈ ਲਓ। ਪੜ੍ਹਾਈ ਹੈ ਡਾਕਟਰੀ ਦੀ, ਕੋਈ ਪੜ੍ਹ ਲਓ। ਇਹ ਕੋਈ ਭਵਨ ਦੀ ਹੈ ਵੀ ਫਲਾਣੇ ਦੇਸ਼ ਦਾ ਆਦਮੀ ਡਾਕਟਰ ਨਹੀਂ ਬਣ ਸਕਦਾ? ਸਾਰੀ ਦੁਨੀਆਂ 'ਚ ਕਿਸੇ ਦੇਸ਼ ਦਾ ਆਦਮੀ ਕੋਈ ਪੜ੍ਹਾਈ ਕਰਕੇ ਡਾਕਟਰ ਬਣ ਜਾਵੇ, ਵਕੀਲ ਬਣ ਜਾਵੇ, ਇਵੇਂ ਬ੍ਰਹਮ ਗਿਆਨੀ ਬਣ ਜਾਵੇ, ਆਤਮਦਰਸ਼ੀ ਬਣ ਜਾਵੇ, ਕੋਈ ਬਣ ਜਾਵੇ, ਕਿਸੇ ਦਾ ਇੱਕ ਅਧਿਕਾਰ ਨਹੀਂ ਹੈ ਇਹਦੇ 'ਤੇ। ਕਿਸੇ ਪੜ੍ਹਾਈ 'ਤੇ ਕਿਸੇ ਦਾ ਇੱਕ ਅਧਿਕਾਰ ਨਹੀਂ ਹੈ। ਜਿਹਦੀ ਬੁੱਧੀ ਹੈ ਪਰਮੇਸ਼ਰ ਨੇ ਦਿੱਤੀ, ਉਹ ਪੜ੍ਹ ਲੂਗਾ। ਔਰ ਜਿਹਦੇ ਕਰਮਾਂ 'ਚ ਹੈ ਸਿੱਖੀ, ਇਹ ਤਾਂ ਕਰਮਾਂ ਬਿਨਾਂ ਤਾਂ ਸਿੱਖੀ ਗ੍ਰਹਿਣੇ ਨਹੀਂ ਹੁੰਦੀ। ਇਹ ਤਾਂ ਕਰਮਾਂ ਦੀ ਖੇਡ, ਇਹ ਤਾਂ ਕਿਸਮਤ ਦੀ ਖੇਡ ਹੈ। ਜਿਹਦੀ ਕਿਸਮਤ 'ਚ ਉਹ ਲੈ ਜੂ। ਹਾਂਜੀ, ਨਾਤਰ ਆਪਣੀ ਦੂਰ ਜਟਨ ਕੋ ਕੀਜੀ ਹੈ। ਨਹੀਂ ਤਾਂ ਕਹਿੰਦੇ ਜਟਾਂ ਨੂੰ ਬਣਾ ਦਿਓ। ਹੁਣ ਜਟਾਂ ਰੱਖੀਆਂ ਸੀ ਤੁਹਾਡੇ ਵੱਡੇ ਵਡੇਰਿਆਂ ਨੇ, ਜਟਾਂ ਆਈਆਂ ਨੇ ਤੁਹਾਨੂੰ ਵਿਰਸੇ 'ਚ, ਜਟਾਂ ਨੂੰ ਲਾਜ ਨਾ ਲਾਓ। ਦੱਤਾਤ੍ਰੇਅ ਤੋਂ ਜਟਾਂ ਮਿਲੀਆਂ ਨੇ, ਦੱਤਾਤ੍ਰੇਅ ਨੂੰ ਬਦਨਾਮ ਨਾ ਕਰੋ, ਜਟਾਂ ਬਣਾ ਦਿਓ। ਉਹਨੂੰ ਕਹਿੰਦੇ ਬਦਨਾਮ ਕਰਦੇ ਹੋ। ਅਗਲਾ ਕੋਈ ਉਹ ਵੀ ਇਹੋ ਜਿਹਾ ਹੀ ਹੋਣਾ, ਝੂਠ ਲਿਖਿਆ ਗ੍ਰੰਥਾਂ 'ਚ, ਕਿਤਾਬਾਂ 'ਚ ਝੂਠ ਲਿਖਿਆ ਹੋਇਆ, ਉਹ ਇਹੋ ਜਿਹਾ ਹੀ ਹੋਣਾ ਜਿਹੋ ਜਿਹੇ ਸੀਗੇ। ਇਹੀ ਕਹੋ, ਸਾਡੇ ਸਿੱਖਾਂ ਨੂੰ ਤਾਂ ਕੋਈ ਕੀ ਕਹੂ ਵੀ ਇਹੋ ਜਿਹਾ ਹੀ ਹੋਣਾ ਨਾ ਸਿੱਖ ਪਿੱਛੇ? ਜੇ ਕੋਈ ਕਹਿ ਦੇਵੇ ਸਾਡੇ ਕੋਲ ਜਵਾਬ ਕੀ ਹੈ? ਕੀ ਜਵਾਬ ਹੈ? ਹਾਂਜੀ, ਚਮਤਕਾਰ ਮੁੰਡੀਓ ਅਬ ਹਮੇ ਦਿਖਾਈਏ ਹੈ। ਹੁਣ ਆ ਗਏ ਮੁੰਡੀਏ, ਇੱਕ ਜਟਾਂ ਵਾਲੇ ਨੇ, ਇੱਕ ਇਹਨਾਂ 'ਚ ਨਾਥ ਨੇ ਜੋਗੀ ਮੁੰਡੀਏ ਸਿਰ ਬਣਾਏ ਵਾਲੇ, ਇਹਨਾਂ ਨੂੰ ਕਹਿਣਾ ਭਾਵੇਂ ਲਾਂਬੇ ਕੇਸਗੜ ਭਾਵੇਂ ਘੜ ਮੰਡਾਏ ਕਬੀਰ ਨੇ, ਇਹ ਦੋ ਤਰ੍ਹਾਂ ਦੇ ਹੋ ਗਏ, ਇੱਕ ਸਿਰ ਮਨਾਉਣ ਲੱਗ ਗਏ, ਇੱਕ ਜਟਾਂ ਵਧਾਉਣ ਲੱਗ ਗਏ। ਉਹ ਕਹਿੰਦੇ ਵੀ ਗੱਲ ਸੁਣੋ ਸਿਰ ਮੁੰਨੇ ਵਾਲਿਓ, ਚਮਤਕਾਰ ਤੁਹਾਨੂੰ ਵੀ ਦਿਖਾਉਣਾ ਪਊਗਾ, ਤੁਸੀਂ ਦਿਖਾਓ। ਚਲੋ ਤੁਸੀਂ ਦਿਖਾਓ, ਨੰਬਰ ਸਾਰਿਆਂ ਦੇ ਆਈ ਜਾਂਦੇ ਬਾਰ ਵਾਰੀ। ਉਹਨਾਂ ਨੇ ਕੰਠੀ ਪਾ ਲਈ ਸੀ, ਕੰਠੀ ਕਾਠ ਦੀ ਕੰਠੀ, ਤੁਲਸੀ ਜਿਹੜਾ ਦਰਖਤ ਨੇ ਤੁਲਸੀ ਦਾ, ਉਹਦੀ ਕਾਠ ਦਾ ਲੱਕੜ ਦਾ ਕੰਠੀ ਬਣਾ ਕੇ ਨਾ ਮਣਕੇ ਬਣਾ ਕੇ ਗਲ 'ਚ ਪਾ ਕੇ ਰੱਖਦੇ ਸੀ। ਕੰਠੀ ਕੰਠੀ ਕੰਠ ਕੰਠੀ ਕੰਠ ਕਾਠ ਕੀ ਡਾਰੀ, ਪ੍ਰਭ ਕੀ ਕਿਰਿਆ ਨਾ ਕਛੂ ਵਿਚਾਰੀ, ਪ੍ਰਭ ਕੀ ਕਿਰਿਆ ਨਹੀਂ ਵਿਚਾਰੀ ਕੰਠੀ ਪਾ, ਜਿਵੇਂ ਪ੍ਰਭ ਕੀ ਕਿਰਿਆ ਨਹੀਂ ਵਿਚਾਰੀ ਕਿਰਪਾਨ ਪਾ ਲਈ ਸਿੱਖ ਬਣ ਗਏ, ਭੇਖ ਬਣਾ ਲਿਆ। ਪ੍ਰਭ ਕੀ ਕਿਰਿਆ ਵਿਚਾਰ ਨਹੀਂ ਸੀ, ਆਤਮਦਰਸ਼ੀ ਹੋਣਾ ਸੀ, ਟਾਰਗੇਟ ਸੀ ਆਤਮਦਰਸ਼ਨ ਦਾ। ਸਾਰੇ ਧਰਮਾਂ ਦਾ ਇੱਕੋ ਹੀ ਟਾਰਗੇਟ ਹੈ, ਬੁੱਧ ਬਦਲਣੀ ਸੀ,
ਮਾਇਆ ਦਾ ਮੋਹ ਤਿਆਗਣਾ ਸੀ, ਹੰਕਾਰ ਤਿਆਗਣਾ ਸੀ, ਹੁਕਮ ਦਾ ਵਿਰੋਧ ਤਿਆਗਣਾ ਸੀ, ਭਾਲੇ ਨੂੰ ਮਿੱਠਾ ਕਰਕੇ ਮੰਨਣਾ ਸੀ। ਉਹ ਦੋਏ ਗੁਣ ਬਹੁਤ ਨੇ, ਬਾਕੀ ਛੱਡੋ ਤੁਸੀਂ। ਜੇ ਦੋਏ ਗੁਣ ਬਦਲ ਲਵੇ ਬਾਕੀ ਸਾਰੇ ਆਪੇ ਬਦਲ ਜਾਂਦੇ ਨੇ। ਜੇ ਕੁੜਤਾ ਬਦਲਾਂਗੇ ਸਿਉਣਾ ਸਾਰੀਆਂ ਪੁੱਠੀਆਂ ਹੋ ਜਾਂਦੀਆਂ, ਕੱਲੀ ਕੱਲੀ ਸਿਉਣ ਪੁੱਠੀ ਕਰਨ ਦੀ ਲੋੜ ਨਹੀਂ, ਬਾਕੀ ਤਾਂ ਸਿਉਣਾ ਹੀ ਨੇ। ਜੇ ਕੁੜਤਾ ਬਦਲੇ ਬਾਹਾਂ ਜ਼ਰੂਰ ਪਲਟਣੀਆਂ ਪੈਣੀਆਂ ਨੇ, ਬਾਹਾਂ ਨਾਲ ਹੁੰਦੀਆਂ ਨੇ ਨਾ। ਜੇ ਬਾਹਾਂ ਪੁੱਠੀਆਂ ਨਾ ਕਰੇ, ਬਾਹਾਂ ਸਿੱਧੀਆਂ ਰਹਿ ਗਈਆਂ, ਫਿਰ ਬਾਹਾਂ ਦੀਆਂ ਸਿਉਣਾ ਨਹੀਂ ਬਾਹਰ ਆਉਣੀਆਂ। ਬਸ ਸਿਉਣਾ ਸਾਰੀਆਂ ਆਪੇ ਪੁੱਠੀਆਂ, ਸਾਰੇ ਔਗਣ ਆਪੇ ਪੁੱਠੇ ਹੋ ਜਾਂਦੇ ਨੇ। ਔਗਣ ਪੁੱਠੇ ਹੋ ਕੇ ਸਾਰੇ ਮਰ ਜਾਂਦੇ ਨੇ, ਜਿੰਨੇ ਸਭ ਪੁੱਠੇ ਹੋ ਕੇ ਮਰੇ ਹੋ ਜਾਂਦੇ ਨੇ। ਭੇਖ ਲੋਕਾਂ ਨੇ ਰੱਖ ਲਿਆ, ਅਸਲੀਅਤ ਛੱਡਤੀ, ਅਸਲੀਅਤ ਛੱਡਤੀ। ਸਾਰੀਆਂ ਮੱਤਾਂ ਇੱਕੋ ਹੀ ਗੱਲ ਹੈ, ਫਰਕ ਕੋਈ ਵੀ ਨਹੀਂ, ਪਰ ਉਹ ਥੋੜ੍ਹਾ ਜਿਹਾ ਬਦਲ ਲਿਆ। ਸੰਤ ਸਮੂਹ ਅਨੇਕ ਮੋਦੀ, ਮੱਤ ਆਪਣੀ ਆਪਣੀ ਬਣਾ ਲਈ। ਪ੍ਰਭ ਕੀ ਕਰਿਆ ਕਿਸੇ ਨੇ ਵੀ ਨਹੀਂ ਵਿਚਾਰੀ, ਸੱਚ ਵੱਲ ਨੂੰ ਨਹੀਂ ਗਏ, ਕੀਤੀ ਦੂਏ ਦੀ ਉਹ ਨਕਲ ਹੈ, ਧੜਾ ਦੂਆ ਬਣਾ ਲਿਆ। ਇਹ ਸਭ ਧੜੇ ਨੇ, ਧਰਮ ਨਹੀਂ ਹੈ। ਇਸੇ ਕਰਕੇ ਇਹਨਾਂ ਦੇ ਟਕਰਾਅ ਨੇ, ਲੜਾਈਆਂ ਨੇ। ਧੜਾ ਤਾਂ ਖਤਮ ਹੁੰਦਾ, ਇੱਕ ਪਿਤਾ ਇੱਕ ਸਕਿਆ ਮੁਬਾਰਕ ਹੈ ਕਿ ਧੜੇ ਬੰਦੀ ਖਤਮ। ਜਦ ਅਸੀਂ ਵੱਖਰਾ ਕਹਿੰਦੇ ਹਾਂ ਕੌਮ, ਧੜਾ ਬਣ ਗਿਆ ਵੱਖਰਾ। ਸਿੱਖ ਨਹੀਂ ਕਹਿ ਸਕਦੇ ਵੱਖਰੀ ਕੌਮ, ਉਹ ਤਾਂ ਧੜਾ ਬਣ ਗਿਆ। ਅੱਜ ਸੰਪਰਦਾਇ ਕਹਿ ਕਹਿ ਕੇ ਧੜੇ ਬਣਾ ਰਹੇ ਨੇ ਸਿੱਖਾਂ 'ਚ ਵੀ, ਹੋਰ ਸਿੱਖਾਂ 'ਚ ਧੜੇ ਬਣ ਰਹੇ ਨੇ, ਬਣ ਗਏ। ਜੇ ਤੁਸੀਂ ਧੜਾ ਬਣਾਇਆ, ਤੁਹਾਡੇ 'ਚ ਵੀ ਧੜੇਬੰਦੀ ਬਣੋ। ਇਹਨਾਂ 'ਚ ਧੜੇਬੰਦੀ ਹੁਣ ਉੱਧਰ ਬਣ ਗਈ। ਤੁਹਾਨੂੰ ਕਿਹਾ ਕਿਹਨੇ ਸੀ ਧੜਾ ਬਣਾਉਣ ਨੂੰ? ਧੜੇ ਮਿਟਾਉਣ ਵਾਲਾ, ਧੜਾ ਮਿਟਾਇਆ ਗੁਰੂ ਨਾਨਕ ਨੇ। ਹਿੰਦੂਆਂ ਨੇ ਔਰ ਮੁਸਲਮਾਨਾਂ ਦੇ ਦੋ ਧੜੇ ਨੇ ਜਿਹੜੇ ਕਦੇ ਵੀ ਨਹੀਂ ਮਿਲ ਸਕਦੇ, ਉਹ ਦੋਵੇਂ ਗੁਰੂ ਨਾਨਕ ਨੂੰ ਕਹਿੰਦੇ ਨੇ। ਉਹ ਕਹਿੰਦੇ ਨੇ ਪੀਰ ਹੈ, ਉਹ ਕਹਿੰਦੇ ਨੇ ਗੁਰੂ ਹੈ। ਧੜੇ ਜੇ ਮਿਟਾਏ ਤਾਂ ਹੀ ਕਿਹਾ, ਗੁਰਬਾਣੀ ਦੇ ਵਿੱਚ ਵੀ ਧੜੇ ਮਿਟੇ ਨੇ, ਪਰਮੇਸ਼ਰ ਨੇ ਮਿਟਾਏ ਨੇ, ਭਗਤਾਂ ਦੀ ਬਾਣੀ 'ਚ ਭਗਤ ਦੋਵੇਂ ਪਾਸੇ ਨੇ ਆਏ। ਮੁਸਲਮਾਨਾਂ 'ਚੋਂ ਵੀ ਨੇ, ਉਹਨਾਂ ਦੀ ਬਾਣੀ ਵੀ ਹੈ ਗੁਰੂ ਗ੍ਰੰਥ ਸਾਹਿਬ 'ਚ। ਮੁਸਲਮਾਨਾਂ 'ਚੋਂ ਆਏ ਨੇ, ਮੁਸਲਮਾਨ ਹੁਣ ਨਹੀਂ ਹਨ, ਮੁਸਲਮਾਨ ਧਰਮ ਛੱਡਤਾ, ਤਾਂ ਧੜਾ ਮਿਟਦਾ। ਜੇ ਮੁਸਲਮਾਨ ਵੀ ਨਾ, ਫਿਰ ਧੜਾ ਹੈ, ਮੁਸਲਮਾਨ ਨਹੀਂ ਹੈ। ਨਾਨਕ ਹਿੰਦੂ ਨਹੀਂ ਹੈ, ਨਾਨਕ ਦਾ ਪਿਓ ਹਿੰਦੂ ਹੋਊਗਾ। ਜਿਹੜੇ ਕਹਿੰਦੇ ਨਾਨਕ ਵੀ ਹਿੰਦੂ ਆ, ਮੂਰਖ ਨੇ। ਜਿਹੜਾ ਹਿੰਦੂ ਸੀ ਉਹਨਾਂ ਦਾ ਪਿਓ ਸੀ, ਉਹ ਸੀ ਮਹਿਤਾ ਗੋਤ। ਨਾਨਕ ਮਹਿਤਾ ਨਹੀਂ ਹੈ, ਬੇਦੀ ਹੈ। ਜਾਂ ਨਾਨਕ ਬੇਦੀ ਹੈ, ਗੋਤ ਬਦਲ ਗਿਆ ਤਾਂ ਫਿਰ ਉਹ ਨਹੀਂ ਬਦਲਿਆ, ਉਹ ਤਾਂ ਬੇਦੀ ਹੈ। ਮਹਿਤਾ ਹੋਊਗਾ, ਸ੍ਰੀ ਚੰਦ ਹੋਊਗਾ, ਰਹੇ ਸ੍ਰੀ ਚੰਦ ਬੇਦੀ ਨਹੀਂ ਹੈ, ਲਖਮੀ ਚੰਦ ਬੇਦੀ ਨਹੀਂ ਹੈ, ਉਹ ਮਹਿਤਾ ਹੀ ਨੇ। ਝੂਠ ਬੋਲਦੇ ਨੇ, ਜੋ ਕਹਿੰਦੇ ਨੇ ਬਕਵਾਸ ਕਰਦੇ ਨੇ, ਕ੍ਰੈਡਿਟ ਲੈਣ ਨੂੰ ਫਿਰਦੇ ਨੇ। ਜੇ ਕ੍ਰੈਡਿਟ ਲੈਂਦੇ ਗੁਰੂ ਗੁਰਿਆਈ ਲੈਂਦੇ, ਜੇ ਲੈਣੀ ਸੀ ਉਦੋਂ, ਉਹ ਕ੍ਰੈਡਿਟ ਲੈਣਾ ਲੈ ਗਿਆ, ਉਹ ਬੇਦੀ ਬਣ ਗਿਆ। ਉਹ ਕ੍ਰੈਡਿਟ ਲੈ ਗਿਆ ਲੈਣਾ, ਉਹ ਬੇਦੀ ਹੈ, ਲੈਣਾ ਤੋਂ ਕ੍ਰੈਡਿਟ ਲੈ ਗਿਆ। ਗਾਂ ਅਮਰਦਾਸ ਅਮਰਦੇਵ ਉਹ ਬੇਦੀ ਹੈ, ਜਿਹੜਾ ਕ੍ਰੈਡਿਟ ਲੈ ਗਿਆ ਉਹ ਬੇਦੀ ਹੈ। ਤਿੰਨਾਂ ਨੂੰ ਬੇਦੀ ਮੰਨਦੇ ਦਸਮ ਪਾਤਸ਼ਾਹ, ਤਿੰਨ ਬੇਦੀਆਂ ਨੇ ਕੀ ਕੁੱਲ ਵਿਖੇ ਪ੍ਰਗਟੇ ਨਾਨਕ ਰਾਏ, ਸਭ ਸਿੱਖਣ ਕੋ ਸੁੱਖ ਦੇ ਜਹਿ ਤੈ ਭੈ ਸਹਾਇ। ਸਹਾਇ ਤਾਂ ਹੁੰਦਾ ਜਿੱਥੇ ਕਿਤੇ ਜੇ ਸਿੱਖਿਆ ਲਵੇ, ਜੇ ਸਿੱਖ ਬਣੇ। ਸਭ ਸਿੱਖਣ ਕੋ ਸੁੱਖ ਦੇ, ਸਿੱਖ ਹੈ ਤਾਂ ਸੁੱਖ ਹੋਊਗਾ, ਸਿੱਖੀ ਧਾਰਨ ਕਰੂ ਤਾਂ ਸੁੱਖ ਹੋਊਗਾ, ਭੇਖ ਬਦਲੇ ਤਾਂ ਸੁੱਖ ਨਹੀਂ ਹੋਣਾ, ਫਿਰ ਦੁੱਖ ਹੋਊਗਾ। ਫਿਰ ਤਾਂ ਰੋਜ਼ ਹੀ ਸ਼ਾਂਤੀ ਹੈ, ਰੋਜ਼ ਭੱਜੇ ਫਿਰਦੇ ਨੇ। ਸਾਨੂੰ ਸਰਕਾਰ ਤੋਂ ਉਹ ਚਾਹੀਦਾ ਸਾਡੇ ਨਾਲ ਵਿਤਕਰਾ ਹੁੰਦਾ। ਵਿਤਕਰਾ ਤਾਂ ਤੁਹਾਡੇ ਹੀ ਅੰਦਰ ਹੈ, ਤੁਹਾਡੇ ਅੰਦਰ ਵਿਤਕਰਾ ਹੈ ਨਹੀਂ, ਝਾਕ ਕੇ ਦੇਖੋ ਅੰਦਰ ਆਪਣੇ ਅੰਦਰ। ਜਿੱਦਣ ਵਿਤਕਰਾ ਖਤਮ ਹੋ ਗਿਆ, ਬਾਹਰ ਆਪ ਹੀ ਲੋਕਾਂ ਦਾ, ਆਪ ਲੋਕਾਂ ਦਾ ਤਾਂ ਤੁਸੀਂ ਖਤਮ ਕਰਨਾ। ਭਗਤਾਂ ਨਾਲ ਕਾਹਦੇ ਨਹੀਂ ਵਿਤਕਰਾ ਕਿਸੇ ਦਾ? ਭਗਤਾਂ ਨਾਲ ਵਿਤਕਰਾ ਕੋਈ ਕਿਉਂ ਨਹੀਂ ਕਰਦਾ ਅੱਜ? ਗੁਰਬਾਣੀ ਨਾਲ ਵਿਤਕਰਾ ਕਿਉਂ ਨਹੀਂ ਕਰਦਾ ਕੋਈ ਅੱਜ?
ਇਹਦੇ ਨਾਲ ਨਹੀਂ ਕਰਦਾ, ਸਿੱਖਾਂ ਕਰਕੇ ਕਰਦਾ ਜਿਹੜਾ ਕਰਦਾ। ਅਸੀਂ ਇਹਦਾ ਇੰਟਰਪ੍ਰੈਟ ਅੱਜ ਗਲਤ ਤਰੀਕੇ ਨਾਲ ਕਰ ਰਹੇ ਹਾਂ ਅਸੀਂ ਗੁਰਮਤਿ ਨੂੰ। ਉਹਨਾਂ ਨੂੰ ਪਤਾ ਨਹੀਂ, ਉਹ ਸਮਝਦੇ ਨੇ ਸ਼ਾਇਦ ਇਹੀ ਕੁਛ ਲਿਖਿਆ ਹੋਇਆ। ਗੁਰੂ ਗ੍ਰੰਥ ਸਾਹਿਬ ਨਾਲ ਨਫ਼ਰਤ ਜੇ ਹੈ ਤਾਂ ਸਾਡਾ ਜੋ ਪ੍ਰਚਾਰ ਹੈ ਉਹਦੇ ਕਰਕੇ ਲੋਕਾਂ ਦੀ, ਲੋਕਾਂ ਨੂੰ ਪਤਾ ਨਹੀਂ ਵਿੱਚ ਕੀ ਲਿਖਿਆ ਹੋਇਆ। ਜੋ ਅਸੀਂ ਕਹਿੰਦੇ ਹਾਂ ਉਹ ਸਮਝਦੇ ਨੇ ਸ਼ਾਇਦ ਇਹੀ ਕੁਛ ਲਿਖਿਆ ਹੋਇਆ, ਉਹ ਤਾਂ ਫਿਰ ਗਲਤ ਹੈ। ਉਹਦੇ ਕਰਕੇ ਲੋਕਾਂ ਦੀ ਨਫ਼ਰਤ ਹੈ, ਵਰਨਾ ਲੋਕਾਂ ਨੂੰ ਕੀ ਪਤਾ ਵੀ ਕੀ ਲਿਖਿਆ। ਪਤਾ ਤਾਂ ਸਾਨੂੰ ਖੁਦ ਨਹੀਂ ਕੀ ਲਿਖਿਆ ਹੋਇਆ। ਸਮੱਸਿਆ ਇੱਥੇ ਖੜੀ ਹੈ ਸਿੱਖੀ ਦੀ, ਇੱਥੇ ਸਮੱਸਿਆ ਖੜੀ ਹੈ। ਨਫ਼ਰਤ ਜੇ ਮੇਰੇ ਅੰਦਰ ਨਫ਼ਰਤ ਹੈ, ਮੈਨੂੰ ਦੁਨੀਆਂ ਨਫ਼ਰਤ ਕਰੂਗੀ। ਜੇ ਮੇਰੇ ਅੰਦਰ ਨਫ਼ਰਤ ਨਹੀਂ ਹੈ, ਨਫ਼ਰਤ ਕਰਨ ਵਾਲੇ ਆਪੇ ਹਟ ਜਾਣਗੇ। ਨਹੀਂ ਹਟਣਗੇ, ਦੁਨੀਆਂ ਹਟਾ ਦੂਗੀ ਆਪੇ। ਉਹ ਮਰ ਜਾਣਗੇ ਨਫ਼ਰਤ ਕਰਨ ਵਾਲੇ, ਆਪੇ ਪਿੱਛੋਂ ਹਟ ਜੂਗੀ ਉਹਨਾਂ ਦੇ। ਦੇਖੋ ਨਾ, ਜਿਹੜੇ ਨਫ਼ਰਤ ਕਰਦੇ ਤੇ ਉਹਨਾਂ ਦੇ ਪਿੱਛੋਂ ਹਟ ਕੇ ਆਪੇ ਹੀ ਹਟ ਗਏ ਨਫ਼ਰਤ ਕਰਨ ਵਾਲੇ। ਪਹਿਲਾਂ ਕਰਦੇ ਸੀ, ਹੁਣ ਨਹੀਂ ਕਰਦੇ। ਹਾਂਜੀ, ਰੋਂਦਨ ਵੈ ਕਰਤੇ ਭਏ ਕਿਸੂ ਨਾ ਆਈ ਬਾਤ। ਹੁਣ ਸਾਰੇ ਜਦ ਕਿਹਾ ਸਾਰਿਆਂ ਨੂੰ, ਉਹ ਸਾਰੇ ਰੋਣ ਲੱਗ ਗਏ। ਕਿਸੂ ਨਾ ਆਈ ਬਾਤ, ਉਹ ਰੋਂਦੇ ਨੇ ਅੰਦਰੇ, ਰੋਂਦੇ ਨੇ ਆਪਣੇ ਵੀ ਪਛਤਾਵਾ ਵੀ ਅਸੀਂ ਕਾਹਨੂੰ ਐਵੇਂ ਸਿਆਪਾ ਖੜਾ ਕਰਨਾ ਤਾ, ਕਿਉਂ ਤਾਂ ਅਸੀਂ ਇਹ ਔਰਤ ਨੂੰ ਇਹਦੀ ਸ਼ਿਕਾਇਤ ਕਰਦੇ। ਉਹ ਜੋ ਕਰਦੀ ਤੀ ਕਰੀ ਜਾਣ ਦਿੰਦੇ, ਅਸੀਂ ਤਾਂ ਸਿਆਪਾ ਪਾ ਲਿਆ ਇਹਦੀ ਸ਼ਿਕਾਇਤ ਕਰਕੇ, ਫਾਂਸੀ ਸਾਡੇ ਗਲ 'ਚ ਪੈਗੀ। ਉਹਨੂੰ ਤਾਂ ਸਜ਼ਾ ਜਦ ਮਿਲੂ ਜਦ ਮਿਲੂ, ਸਾਨੂੰ ਤਾਂ ਹੁਣ ਪਹਿਲਾਂ ਆ ਸੀ ਗੱਲ। ਜਿਹੜਾ ਸ਼ਿਕਾਇਤ ਕਰਨ ਜਾਂਦਾ ਪਹਿਲਾਂ ਪੁੱਛਣਾ ਚਾਹੀਦਾ ਵੀ ਤੇਰੀ ਸ਼ਿਕਾਇਤ ਜਾਇਜ਼ ਵੀ ਹੈ। ਇਹ ਹੈ ਸਿਆਣਾ ਰਾਜਾ, ਉਹ ਅਕਾਲ ਤਖ਼ਤ ਦੇ ਉੱਲੂ ਬੈਠੇ ਨੇ ਉੱਥੇ, ਤਾਂ ਉੱਲੂ ਕਹਿੰਦਾ ਮੈਂ ਉਹਨਾਂ ਨੂੰ, ਉਹ ਤੁਸੀਂ ਉਹ ਤਾਂ ਜਸਟੀਫਾਈ ਤਾਂ ਕਰੋ ਵੀ ਤੇਰੀ ਸ਼ਿਕਾਇਤ ਜਾਇਜ਼ ਹੈ, ਤਸੱਲੀ ਕਰੇ ਤੇ ਬਾਅਦ ਦੂਏ ਨੂੰ ਮੰਗਾਇਆ ਕਰੋ। ਪਹਿਲਾਂ ਉਹਦੇ ਤਸੱਲੀ ਕਰੋ ਤੁਸੀਂ ਵੀ ਤੇਰੀ ਸ਼ਿਕਾਇਤ ਜਾਇਜ਼ ਹੈ। ਜਿਹਨੂੰ ਮਰਜ਼ੀ ਬੁਲਾਈ ਜਾਂਦਾ, ਤੁਹਾਨੂੰ ਅਕਲ ਕਿਹਨੇ ਦੇ ਦਿੱਤੀ, ਤੁਹਾਨੂੰ ਜਾਇਦਾਦ ਬਣਾ ਕਿਹਨੇ ਦਿੱਤਾ। ਉਹ ਤੁਸੀਂ ਆ ਪੜ੍ਹ ਲੈਂਦੇ ਜੇ ਦਸ ਗ੍ਰੰਥ, ਤੁਹਾਨੂੰ ਅਕਲ ਆ ਜਾਂਦੀ। ਅਕਲ ਤੁਹਾਨੂੰ ਕਿੱਥੋਂ ਆਉਣੀ ਸੀ, ਸਿੱਖਿਆ ਤੁਸੀਂ ਆਪ ਨਹੀਂ ਲਈ ਹੋਈ। ਉਹ ਤੁਸੀਂ ਪਹਿਲਾਂ ਜਸਟੀਫਾਈ ਕਰ ਲਓ ਵੀ ਤੇਰੀ ਸ਼ਿਕਾਇਤ ਜਾਇਜ਼ ਹੈ। ਜਾਂ ਤੁਸੀਂ ਸ਼ਿਕਾਇਤ ਨੂੰ ਜਾਇਜ਼ ਮੰਨ ਲਿਆ, ਜ਼ਿੰਮੇਵਾਰੀ ਤੁਹਾਡੀ ਹੋ ਗਈ। ਜਾਂ ਤੁਸੀਂ ਉਹਨੂੰ ਸਮਝ ਦੇ ਤੇ ਬੁਲਾ ਲਿਆ, ਜ਼ਿੰਮੇਵਾਰੀ ਤੁਹਾਡੀ ਹੋ ਗਈ, ਤੁਸੀਂ ਜਾਇਜ਼ ਮੰਨ ਲਿਆ ਉਹਨੂੰ, ਗਲਤ ਨੂੰ ਜਾਇਜ਼ ਮੰਨ ਲਿਆ। ਫਿਰ ਉੱਲੂ ਤਾਂ ਤੁਸੀਂ ਹੋਏ, ਬੇਵਕੂਫ ਤਾਂ ਤੁਹਾਨੂੰ ਬਣਾ ਗਿਆ ਅਗਲਾ ਸ਼ਿਕਾਇਤ ਕਰਨ ਵਾਲਾ। ਜੇ ਪੁਲਿਸ ਗਲਤ ਚਲਾਨ ਕਰ ਦਿੰਦੀ ਹੈ, ਪੁਲਿਸ ਜ਼ਿੰਮੇਵਾਰ ਹੈ ਬਾਅਦ 'ਚ। ਜੇ ਗਲਤ ਪਰਚਾ ਕਰਦੀ ਹੈ, ਜ਼ਿੰਮੇਵਾਰ ਉਹੀ ਹੈ। ਕਈ ਕੇਸਾਂ ਦੇ ਵਿੱਚ ਪੁਲਿਸ ਨੂੰ ਜ਼ਿੰਮੇਵਾਰੀ, ਨਾਰਕੋਟਿਕ ਦੇ ਵਿੱਚ ਪੁਲਿਸ ਨੂੰ ਜ਼ਿੰਮੇਵਾਰੀ ਦਿੱਤੀ ਹੋਈ ਹੈ। ਹਾਂ, ਜੇ ਚਲਾਨ ਗਲਤ ਕਰਦੇ ਅਗਲਾ ਬਰੀ ਹੋ ਜਾਏ ਝੂਠਾ ਕੇਸ ਦਾ, ਤਾਂ ਥਾਣੇਦਾਰ 'ਤੇ ਪੈ ਜੂਗਾ ਕੇਸ। ਉਹ 10 ਸਾਲ ਦੀ ਕੈਦ ਹੋਣੀ ਅਗਲੇ ਨੂੰ, ਬੇਮਤਲਬ। ਤੁਸੀਂ ਜਸਟੀਫਾਈ ਤਾਂ ਕਰੋ ਪਹਿਲਾਂ, ਤੁਸੀਂ ਉਹਨੂੰ ਕਹੋ ਵੀ ਭਾਈ ਸਾਡੀ ਤਸੱਲੀ ਕਰਾ ਦੇ ਵੀ ਤੂੰ ਠੀਕ ਹੈ, ਆਪੇ ਕਰਾਵੇ। ਉਹ ਸ਼ਿਕਾਇਤ ਨਹੀਂ ਚੱਲਦੀ ਇਹਨਾਂ ਕੋਲ, ਜੇ ਇਹ ਤਰੀਕਾ ਕਰ ਲੈਣ, ਜੇ ਕੋਈ ਸ਼ਿਕਾਇਤ ਲੈ ਕੇ ਚੱਲਿਆ ਕਹਿ ਦਿਓ। ਇਹ ਗੱਲਾਂ ਤਾਂ ਲਿਖੀਆਂ ਹੋਈਆਂ ਨੇ, ਚਾਹੇ ਫਰਜ਼ੀ ਲਿਖੀ ਹੋਈ ਆ ਗੱਲ ਸਾਰੀ ਉਹ, ਪਰ ਸਾਨੂੰ ਇਹ 'ਚੋਂ ਅਕਲ ਲੈਣੀ ਸੀ, ਕੁਛ ਸਿੱਖਣਾ ਸੀ ਕੁਛ ਇਹ 'ਚੋਂ। ਅਸੀਂ ਹਕੂਮਤ ਕਰਨੀ ਹੈ, ਜੇ ਤੁਸੀਂ ਹਕੂਮਤ ਕਰਨੀ ਹੈ ਤਾਂ ਅਕਲ ਵੀ ਤਾਂ ਹਕੂਮਤ ਵਾਲੀ ਚਾਹੀਦੀ ਹੈ ਕਰਨ ਵਾਲੀ। ਜੇ ਤੁਸੀਂ ਇਨਸਾਫ ਕਰਨਾ ਉਹਦੇ ਵਾਲੀ ਅਕਲ ਵੀ ਤਾਂ ਚਾਹੀਦੀ ਹੈ, ਇਨਸਾਫ ਕਿਵੇਂ ਕਰੀਦਾ। ਤੁਹਾਨੂੰ ਤਾਂ ਲੋਕ ਬਲੈਕਮੇਲ ਕਰ ਦੇਣਗੇ, ਔਰ ਸ਼ਰਾਰਤੀ ਲੋਕ ਬਲੈਕਮੇਲ ਕਰ ਰਹੇ ਨੇ ਇਹਨਾਂ ਨੂੰ, ਜਹਿਦਾਰਾਂ ਨੂੰ ਹੋਰ ਕੀ ਕਰ ਰਹੇ ਨੇ, ਬਲੈਕਮੇਲ ਕਰ ਰਹੇ ਨੇ। ਹਾਂਜੀ, ਤਬ ਰਾਜੇ ਤੇ ਨਾਰੀ ਕੋ ਬਚਨ ਕਹਾ ਮੁਸਕਾਤ। ਜਦੋਂ ਸਾਰੇ ਰੋਣ ਲੱਗ ਗਏ, ਰਾਜੇ ਨੇ ਦੇਖਿਆ ਵੀ ਇਹਨਾਂ ਦੇ ਪੱਲੇ ਕੁਛ ਨਹੀਂ, 700 ਕੌੜਾ ਤਾਂ ਇਹਨਾਂ ਨੇ ਛਿੱਤਰ ਖਾਏ ਲਿਆ। ਸੱਤ ਸੱਤ ਸੌ ਛਿੱਤਰ ਕਿਤੇ ਥੋੜ੍ਹਾ ਹੁੰਦਾ ਹੈ, ਬੇਇੱਜ਼ਤੀ ਤਾਂ ਹੋਏ ਗਈ। ਛਿੱਤਰ ਖਾ ਕੇ ਸਭਾ 'ਚ ਖੜੇ ਨੇ, ਆਏ ਨੇ ਸ਼ਿਕਾਇਤ ਕਰਨ, ਖਾਧੇ ਨੇ ਛਿੱਤਰ। ਅੱਜ ਉਹ ਫੇਰ ਕਹਿੰਦਾ ਵੀ ਦਿਖਾਓ ਕਰਾਮਾਤ, ਨਹੀਂ ਮੰਨੋ ਵੀ ਸਾਡੇ ਉਹ ਘਰ ਦੇ, ਕਿਉਂਕਿ ਉਸ ਇਸਤਰੀ ਨੇ ਸ਼ਿਕਾਇਤ ਕੀਤੀ ਹੈ ਵੀ ਇਹ ਕਹਿੰਦੇ ਨੇ ਖੁਦਾ ਦਾ ਘਰ ਹੈ, ਉਹਦੀ ਵੀ ਤਾਂ ਸ਼ਿਕਾਇਤ ਹੈ, ਇਹ ਕਰਾਮਾਤ ਦਿਖਾਉਣ।
ਹੁਣ ਇਹ ਸ਼ਿਕਾਇਤ ਰਾਜੇ ਦੇ ਸਾਹਮਣੇ ਤਾਂ ਹੋਈ ਜੇ ਉਹਨਾਂ ਨੇ ਪਹਿਲਾਂ ਸ਼ਿਕਾਇਤ ਕੀਤੀ। ਹੁਣ ਜੇ ਸ਼ਿਕਾਇਤ ਕੋਈ ਆਦਮੀ ਕਰਦਾ ਹੈ ਤਾਂ ਅਸੀਂ ਵੀ ਤਾਂ ਸ਼ਿਕਾਇਤ ਦੂਆ ਵੀ ਤਾਂ ਕਰ ਸਕਦਾ ਵੀ ਇਹ ਆਹ ਕਹਿੰਦੇ ਨੇ। ਜਿਹੜੇ ਲੋਕਾਂ ਨੇ ਜਾਣ ਬੁੱਝ ਕੇ ਅਰਥ ਗਲਤ ਕੀਤੇ ਹੋਏ ਨੇ, ਜਾਣ ਬੁੱਝ ਕੇ ਪੜ੍ਹਾਉਂਦੇ ਨੇ ਬਾਰਾਂ ਭਾਈ ਗੁਰਦਾਸ ਦੀਆਂ ਜਿਹੜੀਆਂ ਗੁਰਮਤ ਤੋਂ ਖਿਲਾਫ਼ ਨੇ, ਉਹਨਾਂ ਦੇ ਖਿਲਾਫ਼ ਕੀ ਐਕਸ਼ਨ ਹੈ? ਉਹਨਾਂ ਦੇ ਖਿਲਾਫ਼ ਐਕਸ਼ਨ ਲੈਣਗੇ ਜੇ ਅਸੀਂ ਸਾਬਤ ਕਰ ਦਈਏ ਵੀ 12 ਜਾਲੀ ਨੇ, ਜਾਣ ਬੁੱਝ ਕੇ ਲਿਖੀਆਂ ਨੇ, ਬੀੜਿਆਂ ਨੇ ਲਿਖਾਈਆਂ ਨੇ, ਅਰ ਗੁਰਮਤ ਤੋਂ ਖਿਲਾਫ਼ ਹੈ ਪ੍ਰਚਾਰ, 12 ਹੀ ਲੈਣ ਤੋਂ ਲਾਉਂਦੀਆਂ ਨੇ ਗੁਰਮਤ ਨੂੰ, ਕੀ ਉਹਨਾਂ ਦੇ ਖਿਲਾਫ਼ ਐਕਸ਼ਨ ਲੈਣਗੇ? ਔਰ ਪਹਿਲਾਂ ਸਾਬਤ ਕਰਦੇ ਹਾਂ ਅਸੀਂ ਇਹਨਾਂ ਨੂੰ, ਸੰਗਤ ਵਿੱਚ ਸਾਬਤ ਕਰਦੇ ਹਾਂ ਸਾਰਾ ਕਿ ਐਕਸ਼ਨ ਲੈ ਲੈਣਗੇ। ਜੇ ਨਹੀਂ ਲੈਂਦੇ ਫਿਰ ਇਹ ਖੁਦ ਮੀਣੇ ਨੇ, ਜੇ ਨਹੀਂ ਐਕਸ਼ਨ ਲੈਂਦੇ ਤਾਂ ਆਪ ਮੀਣੇ ਨੇ। ਇਹ ਮੀਣਿਆਂ ਦਾ ਹੀ ਪ੍ਰਚਾਰ ਹੈ, ਮੀਣਿਆਂ ਦੇ ਹੀ ਜਥੇਦਾਰ ਨੇ, ਮੀਣਿਆਂ ਦੀ ਸ਼੍ਰੋਮਣੀ ਕਮੇਟੀ ਹੈ। ਨਹੀਂ ਤਾਂ ਅਸੀਂ ਜ਼ਾਹਰ ਕਰਦੇ ਹਾਂ, ਸਾਬਤ ਕਰਦੇ ਹਾਂ, ਕੋਰਟ ਜੱਜ ਨਿਯੁਕਤ ਕਰਨ ਤਿੰਨ ਸਿੱਖ, ਉਹਨਾਂ ਦੇ ਸਾਹਮਣੇ ਮੈਂ ਸਾਬਤ ਕਰਦਾ ਵੀ 12 ਜਾਲੀ ਨੇ, ਸਭ ਝੂਠ ਦਾ ਪ੍ਰਚਾਰ ਹੋਇਆ। ਉਹਨਾਂ 'ਤੇ ਐਕਸ਼ਨ ਲੈਣ, ਛੱਡਣ 12 ਨੂੰ। 12 ਪੜ੍ਹਾਉਂਦੇ ਨੇ ਮਿਸ਼ਨਰੀ, ਉਹੀ 10ਵੇਂ ਗ੍ਰੰਥ ਦੇ ਖਿਲਾਫ ਨੇ, ਅੱਤ ਚੱਕੀ ਹੋਈ ਹੈ ਇਹਨਾਂ ਨੇ, ਕਿੱਡਾ ਕੁਛ ਭਵੰਡਰ ਖੜਾ ਕੀਤਾ ਹੈ, 10ਵੇਂ ਗ੍ਰੰਥ ਦੇ ਖਿਲਾਫ ਖੜੇ ਨੇ। ਇਹ ਸ਼ਿਕਾਇਤ ਮੰਨ ਲੈਣ, ਅੱਜ ਜੋ ਮੈਂ ਕਹਿ ਰਿਹਾ ਇੰਟਰਨੈਟ 'ਤੇ ਪੈ ਜਾਣੀ ਹੈ ਇਹ, ਚਲੋ ਕਰਨ। ਜੇ ਮੈਂ ਨਾ ਕਰ ਸਕਾਂ ਜੋ ਸਜ਼ਾ ਮੈਨੂੰ ਮਰਜ਼ੀ ਦੇਣ ਸਾਬਤ, ਜੇ ਸਾਬਤ ਮੈਂ ਨਾ ਕਰ ਸਕਾਂ ਜੋ ਮਰਜ਼ੀ ਸਜ਼ਾ ਦੇਣ ਮੈਂ ਮੰਨੂੰਗਾ ਸਜ਼ਾ, ਐਕਸ਼ਨ ਲੈਣ ਮੇਰੇ ਖਿਲਾਫ਼ ਜਿੱਡਾ ਮਰਜ਼ੀ ਵੱਡਾ ਐਕਸ਼ਨ ਲੈ ਲੈਣ, ਕਰ ਲੈਣ ਸਵਾਲ, ਦੇਖਾਂ ਭਲਾ ਕਰਨਗੇ, ਕਦੇ ਨਹੀਂ ਕਰਦੇ, ਵੋਟਾਂ ਚਾਹੀਦੀਆਂ ਨੇ ਤਾਂ ਨਹੀਂ ਕਰਦੇ, ਗੁਰੂ ਨਹੀਂ ਚਾਹੀਦਾ, ਗੋਲਕ ਚਾਹੀਦੀ ਹੈ, ਵੋਟਾਂ ਚਾਹੀਦੀਆਂ ਨੇ, ਨਹੀਂ ਤਾਂ ਕਰਨ। ਚਲੋ ਮੈਂ ਤਿਆਰ ਹਾਂ, ਜੇ ਮੈਂ ਸਾਬਤ ਨਾ ਕਰ ਸਕਾਂ ਮੈਂ ਫਾਂਸੀ 'ਤੇ ਵੀ ਚੜ੍ਹਨੂੰ ਤਿਆਰ ਹਾਂ, ਫਾਂਸੀ ਲਾ ਦੇਣ ਸਿਰ ਸਿਰ ਦੀ, ਜਿਹੜਾ ਉਹਨਾਂ ਜੋ ਕਹਿੰਦਾ ਵੀ 12 ਠੀਕ ਨੇ ਸਿਰ ਦੇਵੇ, ਉਹ ਦੇਵੇ ਮੈਂ ਦਊਂਗਾ, ਸਵਾਦ ਦੀ ਗੱਲ ਹੈ। ਸਿੱਖੀ ਨੂੰ ਖਰਾਬ ਕੀਤਾ, ਸਿਰ ਤੋਂ ਬਿਨਾਂ ਖੜਾ ਨਹੀਂ ਛੱਡਣਾ, ਸਿਰ ਦੇ ਕੇ ਸਿੱਖੀ ਬਚਾਉਣੀ ਨੂੰ ਤਿਆਰ ਹਾਂ ਮੈਂ, ਇਹ ਕੀ ਸਮਝਦੇ ਨੇ? ਕਰ ਲੈਣ, ਅਕਾਲ ਤਖ਼ਤ ਵਾਲੀ ਜੀ ਹਿੰਮਤ ਹੈ, ਮੋਕ ਮਾਰ ਦੇਣਗੇ ਸਾਰੇ ਹੀ ਇਹ ਬੜੇ ਸੂਰਮੇ, ਜਾਣਦੇ ਹਾਂ ਅਸੀਂ ਕੀ ਨੇ। ਹਾਂਜੀ, ਜ਼ਿੰਮੇਵਾਰੀ ਇਹਨਾਂ ਦੀ ਸੀ ਸਿੱਖੀ ਨੂੰ ਬਚਾਉਣੀ, ਜੇ ਸਿੱਖੀ ਨੂੰ ਨਹੀਂ ਤੁਸੀਂ ਬਚਾਉਣਾ ਕਰਨ ਕੀ ਬੈਠੇ ਹੋ ਇੱਥੇ? ਗੋਲਕ 'ਤੇ ਛਾਪਾ ਮਾਰੀ ਬੈਠੇ ਹੋ, ਕੀ ਕਰਨ ਨੂੰ ਬੈਠੇ ਹੋ ਇੱਥੇ? ਸਿੱਖੀ ਬਚਾਉਣੀ ਸਾਡਾ ਕੰਮ ਹੈ ਖਾਲਸੇ ਦਾ, ਅਤੇ ਸਿੱਖੀ ਨੂੰ ਬਚਾਉਣ ਖਾਤਰ ਅਸੀਂ ਕਹਿ ਰਹੇ ਹਾਂ ਜੋ ਵੀ ਕੁਛ ਕਹਿ ਰਹੇ ਹਾਂ, ਸਿੱਖੀ ਬਚੂਗੀ ਔਰ ਬਚਾਈ ਜਾਊਗੀ ਚਾਹੇ ਸਿਰ ਦੇਣੇ ਪੈਣ, ਤੁਸੀਂ ਹਟਾ ਕੇ ਦਿਖਾਓ, ਜੇ ਥੋੜ੍ਹੀ ਜਿਹੀ ਹਿੰਮਤ ਹੈ ਹਟਾ ਦਿਓ, ਅੱਗੇ ਔਰੰਗਜ਼ੇਬ ਨੇ ਹਟਾ ਦਿੱਤੀ ਹੁਣ ਤੁਸੀਂ ਹਟਾ ਦਿਓ, ਤੁਹਾਡੇ ਵਰਗੇ ਬਥੇਰੇ ਦੇਖੇ ਨੇ, ਦੇਖਦੇ ਰਹਾਂਗੇ ਅਸੀਂ ਕੀ ਹੋ ਤੁਸੀਂ। ਹਾਂਜੀ, ਤਬ ਰਾਜਾ ਇਹ ਤੇ ਨਾਰ ਕੋ ਬਚਨ ਕਹਾ ਮੁਸਕਾਤ, ਫਿਰ ਇਹ ਔਰਤ ਨੂੰ ਲੈ ਲਿਆ, ਬਹੁਤ ਚਰਿੱਤਰ ਮੋੜ ਖਤਰਨਾਕ ਆ ਗਿਆ ਇਹ, ਐਵੇਂ ਨਹੀਂ ਚਰਿੱਤਰ ਲਿਖਿਆ ਹੋਇਆ, ਐਵੇਂ ਨਹੀਂ ਮੈਂ ਲਿਆ ਚਰਿੱਤਰ ਅੱਜ ਇਹ, ਸਭ ਕੁਛ ਸਾਬਤ ਕਰਕੇ ਉਹ ਗੱਲ ਚਰਿੱਤਰ ਅੱਜ ਤਾਂ ਲਿਆ ਇਹ, ਪਹਿਲਾਂ ਵੀ ਲੈ ਸਕਦਾ ਸੀ ਮੈਂ ਇਹਨੂੰ 3 ਸਾਲ 5 ਸਾਲ, ਅੱਜ ਦੱਸਿਆ ਵੀ ਦਸਮ ਪਾਤਸ਼ਾਹ ਦਾ ਲਿਖਿਆ ਹੋਇਆ, ਅੱਜ ਮੋੜ ਆ ਗਿਆ, ਅੱਜ ਤੁਸੀਂ ਉੱਥੇ ਬੈਠੇ ਹੋ ਜਥੇਦਾਰ, ਅੱਜ ਤੁਹਾਡੀ ਡਿਊਟੀ ਬਣਦੀ ਹੈ ਇਹ, ਅੱਜ ਮੈਂ ਉਹਨਾਂ ਦੀਆਂ ਸ਼ਿਕਾਇਤਾਂ ਹੈ ਕੰਜਰ ਕਿਤਾਬ ਤੱਕ ਉਹਨਾਂ ਨੇ ਕਹਿਤਾ, ਦਸਮ ਗ੍ਰੰਥ ਨੂੰ ਕਹਿਤਾ ਨਾ ਕਹਿਤਾ, ਹੁਣ ਮੈਂ ਇਹ ਕਹਿਤਾ ਉਹਨਾਂ ਦੀ ਉਹ ਬਚਾਉਣ, ਹੁਣ ਉਹ ਦੱਸਣ ਕਿਹੜਾ ਹੈਗਾ, 12 ਦਾ ਲਿਖਾਰੀ ਕੌਣ ਹੈ ਸਾਬਤ ਕਰਨ, 10 ਵਰਾਂ ਦਾ ਲਿਖਾਰੀ ਅਸੀਂ ਸਾਬਤ ਕਰਤਾ, 10 ਵਰਾਂ ਦਾ ਆ ਦੇ ਕੇ ਸਾਬਤ ਕਰਤਾ, ਜੇ ਸਾਬਤ ਫਿਰ ਕਰਾਉਣਾ ਫਿਰ ਉੱਥੇ ਜੱਜ ਕਾਇਮ ਕਰ ਦੇਣ, ਅਕਾਲ ਤਖ਼ਤ ਵਾਲੇ ਉਹਨਾਂ ਨੂੰ ਵੀ ਸੱਦ ਲੈਣ, ਸਾਨੂੰ ਵੀ ਸੱਦ ਲੈਣ, ਦੇਖਾ ਭਲਾ ਕਰਨਗੇ, ਕਦੇ ਨਹੀਂ ਕਰਦੇ, ਪਤਾ ਲੱਗ ਜੂ ਸੰਗਤ ਨੂੰ ਸਾਰੀ ਵਰਲਡ ਨੂੰ ਵੀ ਕਰਦੇ ਨੇ ਕਿ ਨਹੀਂ ਕਰਦੇ, ਹੁਣ ਪਤਾ ਲੱਗੂ ਵੀ ਸਿੱਖੀ ਗੁਰੂ ਵਾਲੇ ਕਿਹੜੇ ਨੇ, ਜਿਹੜੇ ਗੁਰੂ ਵਾਲੇ ਨੇ ਉਹ ਇਹਨਾਂ 'ਤੇ ਪ੍ਰੈਸ਼ਰ ਪਾਉਣਗੇ ਵੀ ਕਰੋ, ਦੇਖ ਲੈਂਦੇ ਹਾਂ ਵੀ ਅਸਲੀ ਸਿੱਖ ਕਿੰਨੇ ਕਿੰਨੇ, ਪਤਾ ਲੱਗ ਜੂਗਾ।
ਸਿਰ ਤਾਂ ਮੈਂ ਉਹ ਦੇਣਾ, ਬਾਕੀ ਤਾਂ ਨਹੀਂ ਕਿਸੇ ਨੇ ਦੇਣਾ। ਮੈਂ ਉਹ ਚੈਲੇਂਜ ਕੀਤਾ ਇਹਨਾਂ ਨੂੰ, ਜੇ ਮੈਂ ਗੱਲ ਦੋਵਾਂ 12 ਦੇ ਖਿਲਾਫ ਤਾਂ ਮੈਂ ਸਿਰ ਦਊਂਗਾ। ਜੇ ਉਹ ਹੋਣਗੇ ਉਹਨਾਂ ਦਾ ਲੈ ਲਓ, ਉਹ ਉਹਨਾਂ ਨੂੰ ਪੁੱਛ ਲਓ ਵੀ ਕਹਿ ਜਾਣੇ ਉਹ ਸਿਰ ਦੇਣ ਵਾਲੇ ਤੁਹਾਡੇ 'ਚ ਹੈ ਵੀ ਕੋਈ। ਸਿੱਖੀ ਐਵੇਂ ਨਹੀਂ ਵੱਜਦੀ ਸਿਰ ਦਿੱਤੇ ਤੇ ਹੀ, ਸਿਰ ਸਿਰਾਂ ਵਾਲੇ ਇਹਦੀ ਨੋ ਰੱਖੀ ਹੋਈ ਹੈ ਸਿੱਖੀ ਦੀ, ਪੰਜਵੇਂ ਪਾਤਸ਼ਾਹ ਤੋਂ ਲੈ ਕੇ, ਪੰਜਵੇਂ ਪਾਤਸ਼ਾਹ ਤੋਂ ਲੈ ਕੇ ਸਿਰ ਦਿੰਦੇ ਆਏ ਨੇ। ਕਿਸੇ ਗੱਲ 'ਤੇ ਸਿਰ ਦਿੱਤਾ ਜਾਂਦਾ ਕਿ ਐਵੇਂ ਦਿੱਤਾ ਜਾਂਦਾ ਸਿਰ? ਇਹ ਥੋੜ੍ਹੀ ਆ ਉੱਥੇ ਹੱਥ ਊਥ ਕਰਕੇ ਗੋਲੀ ਲੱਗੀ ਬੰਦਾ ਮਰ ਗਿਆ ਸਿਰ ਦਿੱਤਾ ਸੀ, ਉਹ ਸਿੱਖੀ ਦੀ ਗੱਲ ਨਹੀਂ ਹੈ ਜਿਹੜੀ ਇਹ ਕਰਦੇ ਨੇ। ਹਾਂਜੀ। ਤਬ ਰਾਜੇ ਤਹਿਨਾਰ ਕੋ ਵਜਨ ਕਹਾ ਮੁਸਕਾਤ। ਫਿਰ ਉਹ ਔਰਤ ਨੂੰ ਕਿਹਾ, ਉਹ ਹੱਸ ਪਿਆ। ਰਾਜਾ ਰਾਜਾ ਵੀ ਸਿਆਣਾ ਸੀ, ਰਾਜਾ ਕਿਹੜਾ ਨਿਆਣਾ ਸੀ। ਰਾਜਾ ਪਹਿਲਾਂ ਹੀ ਆ ਗਿਆ, ਪਹਾਨ ਮੰਜਰੀ ਬੁੱਧੀ, ਰਾਜੇ ਕੋਲ ਪੂਰਾ ਚਾਨਣ ਸੀ ਅੰਦਰ, ਚਾਨਣ ਕਰਕੇ ਹੀ ਉਹਨਾਂ ਨੂੰ ਫੜ ਲਿਆ। ਐਵੇਂ ਚਾਨਣ ਫੜ ਲੈਂਦੇ, ਇਹਨਾਂ ਦੇ ਕੋਲ ਕੀ ਹੈ, ਇਹਨਾਂ ਦੇ ਅੰਦਰ ਚਾਨਣ ਹੈ, ਇਹ ਫੜ ਲੈਣਗੇ, ਇਹ ਤਾਂ ਬੋਲ ਵੀ ਨਹੀਂ ਸਕਦੇ ਇੰਨੀ ਗੱਲ। ਰਾਜੇ ਦੇ ਅੰਦਰ ਸੱਚ ਸੀ, ਸੱਚ ਔਰ ਝੂਠ ਦੀ ਪਛਾਣ ਸੀ, ਖੋਟੇ ਖਰੇ ਦੀ ਪਛਾਣ ਸੀ, ਕਹਿ ਗਿਆ ਸਭ ਕੁਛ। ਔਰ ਸਭ ਜਿੰਨੇ ਪਾਪੀ ਅਪਰਾਧੀ ਸੀ ਚੁੱਪ ਕਰੇ ਖੜੇ ਨੇ, ਬਗਾਵਤ ਨਾ ਹੋ ਗਈ। ਕੁਛ ਨਹੀਂ ਹੁੰਦਾ ਹੁੰਦਾ ਜੇ ਅਪਰਾਧੀ ਨੂੰ ਸਜ਼ਾ ਦੇਈਏ, ਸਰਕਾਰ ਅਪਰਾਧੀ ਨੂੰ ਸਜ਼ਾ ਦੇਵੇ, ਪਬਲਿਕ ਨਾਲ ਜੁੜਦੀ ਹੁੰਦੀ ਹੈ ਹਮੇਸ਼ਾ, ਸਰਕਾਰ ਮਜ਼ਬੂਤ ਹੁੰਦੀ ਹੁੰਦੀ ਹੈ। ਸਰਕਾਰ ਤਾਂ ਸੱਚ ਨੂੰ ਦਬਾਉਣ ਕਰਕੇ ਕਮਜ਼ੋਰ ਹੁੰਦੀ ਹੁੰਦੀ ਹੈ, ਸੱਚ ਦਾ ਵਿਰੋਧ ਕਰਨ 'ਚ ਸਰਕਾਰਾਂ ਕਮਜ਼ੋਰ ਹੁੰਦੀਆਂ ਨੇ, ਸੱਚ ਦਾ ਪੱਖ ਲੈਣ 'ਚ ਕਦੇ ਕੋਈ ਸਰਕਾਰ ਨਹੀਂ ਗਈ ਅੱਜ ਤੱਕ, ਸਾਬਤ ਕਰਨ ਕਿਹਦੀ ਸਰਕਾਰ ਗਈ ਹੈ। ਸਰਕਾਰ ਮਜ਼ਬੂਤ ਹੁੰਦੀ ਹੈ ਹੱਕ ਇਨਸਾਫ ਅਤੇ ਖੜਨ ਪਹਿਰਾ ਦੇਣ ਵਾਲੀ ਸਰਕਾਰ ਹਮੇਸ਼ਾ ਮਜ਼ਬੂਤ ਹੋਈ ਹੈ ਔਰ ਮਜ਼ਬੂਤ ਹੋਊਗੀ। ਹੱਕ ਦਾ ਤਲਾਫੀ ਕਰਨ ਵਾਲੀ ਸਰਕਾਰ, ਹੱਕ ਮਾਰਨ ਵਾਲੀ ਸਰਕਾਰ, ਗਰੀਬ ਦਾ ਤਕੜੇ ਦਾ ਤਾਂ ਹੱਕ ਮਾਰਿਆ ਨਹੀਂ ਜਾਂਦਾ, ਮਾਰੇ ਗਰੀਬ ਦਾ ਹੁੰਦਾ ਹੱਕ, ਕਮਜ਼ੋਰ ਦਾ ਹੀ ਹੱਕ ਮਾਰ ਹੁੰਦਾ, ਤਕੜੇ ਦਾ ਹੱਕ ਕੌਣ ਮਾਰੂਗਾ? ਉਹ ਕਮਜ਼ੋਰ ਹੁੰਦੀ ਹੁੰਦੀ ਹੈ, ਉਹ ਖਤਮ ਹੁੰਦੀ ਹੁੰਦੀ ਹੈ। ਜੇ ਹਿੰਮਤ ਤਾਂ ਕਰ ਲੈਣ, ਸਿੱਖੀ ਮਜ਼ਬੂਤ ਹੋਊਗੀ, ਅਕਾਲੀ ਦਲ ਵੀ ਮਜ਼ਬੂਤ ਹੋਊਗਾ, ਇਹ ਆਪ ਵੀ ਮਜ਼ਬੂਤ ਹੋਣਗੇ, ਐਕਸ਼ਨ ਲੈ ਕੇ ਦੇਖ ਲੈਣ, ਔਰ ਕੋਈ ਵੀ ਫਰਕ ਨਹੀਂ ਪੈਣਾ ਵੋਟਾਂ ਵੋਟਾਂ ਦਾ, ਐਵੇਂ ਬੇਵਕੂਫੀ ਇਹਨਾਂ ਦੀ, ਦੇਖ ਲੈਣ, ਮੁੜ ਕੇ ਉਹ ਅਜੇ ਸੰਗਠ ਹੋ ਜਾਊਗਾ ਸ਼ਕਤੀ, ਗੁਰੂ ਵਾਲੇ ਬਣ ਕੇ ਦੇਖ ਲੈਣ, ਖੜਨ ਗੁਰੂ ਨਾਲ। ਹਾਂਜੀ। ਚੌਪਈ ਕਰਾਮਾਤ ਇਨ ਕਛੂਨਾ ਦਿਖਾਈ, ਅਬ ਚਾਹਤ ਹੈ ਤੁਮ ਤੇ ਪਾਈ। ਰਾਜਾ ਔਰਤ ਵੱਲ ਚੱਕਿਆ, ਕਹਿੰਦਾ ਇਹਨਾਂ ਨੇ ਤਾਂ ਕੁਛ ਨਹੀਂ ਪਾਈ ਦਿਖਾਈ ਕਰਾਮਾਤ, ਇਹ ਤਾਂ ਦੇਖ ਲੇ ਮੈਂ, ਸਾਹਮਣੇ ਹੀ ਨੇ ਖੜੇ, ਉਹ ਕਿਹੜਾ ਲੁਕੇ ਹੋਏ ਨੇ, ਐਂ ਸਾਹਮਣੇ ਗੱਲ ਕਰਦੇ ਹੁੰਦੇ ਤੇ ਰਾਜੇ ਮੈਦਾਨ 'ਚ ਪਬਲਿਕ ਦੇ ਵਿੱਚ ਕਮਰੇ 'ਚ ਬੰਦ ਹੋ ਕੇ ਕਰਦੇ ਨੇ ਗੱਲਾਂ, ਕਮਰੇ 'ਚ ਬੰਦ ਹੋ ਕੇ ਗੱਲਾਂ ਕਰੀਆਂ, ਮੈਦਾਨ 'ਚ ਕਰੀ ਦੀ ਗੱਲ, ਸੂਰਮੇ ਮੈਦਾਨ 'ਚ ਫੈਸਲੇ ਕਰਦੇ ਨੇ ਸਾਰੇ, ਜੰਗ ਦੇ ਮੈਦਾਨ 'ਚ ਸੂਰਮਿਆਂ ਦੇ ਫੈਸਲੇ ਹੁੰਦੇ ਨੇ, ਇਹ ਵੀ ਗਿਆਨ ਚਰਚਾ ਜੰਗੇ ਆ, ਹੋਰ ਕੀ ਹੈ, ਇਹ ਕਮਰੇ 'ਚ ਬੰਦ ਹੋ ਕੇ ਕਰ, ਕਮਰੇ ਤਾਂ ਝੂਠੇ ਬੰਦ ਹੁੰਦੇ ਨੇ, ਕਪਟੀ ਆਦਮੀ ਇੱਥੋਂ ਹੀ ਕਪਟ, ਪਤਾ ਵੀ ਕਮਰੇ 'ਚ ਬੰਦ ਕਰਦੇ ਕਰਦੇ ਹੋ ਤੁਸੀਂ, ਬਾਹਰ ਕਰੋ, ਅਦਾਲਤਾਂ ਬਾਹਰ ਲੱਗਦੀਆਂ ਹੁੰਦੀਆਂ ਨੇ, ਸ਼ਰੇਆਮ ਲੱਗਦੀਆਂ ਨੇ। ਕੋੜੇ ਰਣਜੀਤ ਸਿੰਘ ਨੂੰ ਬੰਨਿਆ ਸੀ, ਸਾਰੀ ਪਬਲਿਕ ਦੇਖਦੀ ਸੀ, ਜਾਂ ਅਕਾਲੀ ਫੂਲਾ ਸਿੰਘ ਨੇ ਕਿਹਾ, ਉੱਥੇ ਕੋਈ ਕਮਰੇ 'ਚ ਬੰਦ ਕੀਤਾ ਕਰਕੇ ਫੈਸਲਾ ਦਿੱਤਾ ਸੀ। ਕਹਿੰਦਾ ਹੁਣ ਮੈਂ ਇਹ ਚਾਹੁੰਦਾ, ਇਹਨਾਂ ਨੇ ਤਾਂ ਪੱਲੇ ਕੁਛ ਹੈ ਨਹੀਂ ਭਾਈ, ਹੁਣ ਤੂੰ ਕੋਈ ਕਰਾਮਾਤ ਦਿਖਾ, ਇਹ ਕਹਿੰਦੇ ਨੇ ਤੁਮ ਤੇ ਪਾਈ, ਦੇਖੋ ਨਾ ਇਹ ਥੋੜ੍ਹੀ ਆ ਵੀ ਤੈਨੂੰ ਛੱਡਤਾ, ਤੂੰ ਵੀ ਤਾਂ ਮਾਨਤਾ ਖਰਾਉਣੀ ਹੈ, ਹੁਣ ਤੂੰ ਦਿਖਾ ਕਰਾਮਾਤ, ਕੋਈ ਭਵਾਨੀ ਬਣੀ ਹੋਈ ਹੈ, ਕਰਾਮਾਤ ਕਾਹਦੇ ਵਿੱਚ ਹੈ, ਹੁਣ ਦੱਸੂਗੀ ਅੱਗੇ, ਕਰਾਮਾਤ ਦੁਨੀਆਂ 'ਚ ਹੈ ਕੀ? ਅੜਿਲ
करामात एक अस मो प्रथम पछानी है। सब तो एक पहली करामात अकल दे विच है, अस अकल नू कहंदे ने, अस कृपान खंडो खड़ग, अस कहंदे ने मनुखी अकल नू, अस हुंदा मैं मेरी मेरी अकल, मैं की हां खालसा, मेरा बुद्ध और ज्ञान, बुद्ध और ज्ञान है करामात है, जिहदे को बुद्ध है उहदे को करामात है। एक वकील है बहुत सियाणा है, करामात है उहदे को, खोजी है अकल नाल खोज कीती है, करामात करती। करामात कहती है संसार च अकल दी है, बड़े बड़े एटम बम बनाते अकल ने बनाए ने, ਉਹ ਕਹਿੰਦੀ ਮਨੁੱਖੀ ਅਕਲ ਦੀ ਇੱਕ ਕਰਾਮਾਤ ਹੈ ਅਸ ਜਿਹੜੀ ਹੈ ਪ੍ਰਥਮ ਪਛਾਣੀ ਹੈ। ਪਹਿਲਾਂ ਤਾਂ ਮਨੁੱਖੀ ਅਕਲ ਦੇ ਵਿੱਚ ਕਰਾਮਾਤ ਪਛਾਣੋ ਤੁਸੀਂ। ਇਹ ਕੁਛ ਕਰਕੇ ਦਿਖਾ ਰਹੀ ਹੈ ਦੁਨੀਆਂ ਦੇ ਵਿੱਚ, ਜੋ ਕਰਕੇ ਦਿਖਾ ਦੇਵੇ ਉਹਨੂੰ ਕਰਾਮਾਤ ਕਹਿੰਦੇ ਨੇ। ਮਨੁੱਖੀ ਅਕਲ ਇੱਕ ਡਾਕਟਰ ਬਣਾ ਦਿੰਦੀ ਹੈ, ਹਾਰਟ ਟ੍ਰਾਂਸਪਲਾਂਟ ਕਰ ਦਿੰਦਾ ਹੈ ਡਾਕਟਰ। ਹਾਰਟ ਨਵਾਂ ਬਣਾ ਕੇ ਪਾਤਾ ਲੋਕਾਂ ਨੇ, ਕਰਾਮਾਤ ਨਹੀਂ, ਘੱਟ ਹੈ ਕੁਛ। ਇਹ ਜਿਹੜੀ ਮਨੁੱਖੀ ਅਕਲ ਹੈ ਇਹ ਅਸ ਹੈ, ਜਿਹੜੀ ਪਰਮੇਸ਼ਰ ਦੀ ਅਕਲ ਹੈ ਉਹ ਕਿਰਪਾ ਕਿਰਪਾਨ ਹੈ। ਅਸ ਕਿਰਪਾਨ ਖੰਡੋ ਦੋ ਬਣਦੇ ਨੇ ਖੜਗ, ਇਹ ਗੁਰਮਾਤਾ ਅਸ ਕਿਰਪਾਨ ਤੋਂ ਬਣੀ ਹੋਈ ਹੈ। ਤੁਰਕੀ ਬਾਣੀ ਕਿਰਪਾ ਕਿਰਪਾਨ ਹੈ, ਜਿਹੜੀ ਬੁੱਧੀ ਬੋਲੀ ਹੈ ਉਹ ਅਸ ਹੈ। ਤੇ ਹੁਣ ਆ ਜਿਹੜੀ ਗੁਰਬਾਣੀ ਹੈ ਬਦਲ ਰਹੀ ਹੈ, ਦੇਖੋ ਕਰਾਮਾਤ ਗੁਰਬਾਣੀ ਦੀ ਹੈ, ਅਸ ਕਿਰਪਾਨ ਤੋਂ ਬਣੀ ਹੋਈ ਹੈ। ਪਰ ਸਾਡੇ ਕੋਲ ਅਸ ਵਾਲੀ ਗੱਲ ਆਈ ਹੋਈ ਹੈ ਸੰਸਾਰ ਦੇ ਵਿੱਚ, ਉਹ ਕਿਰਪਾਨ ਤਾਂ ਉਹਨੂੰ ਬਿਨਾਂ ਕਰਨਾ ਤਾਂ ਸੁਣੀ ਸੀ। ਸੰਸਾਰ ਨਾਲ ਅਸ ਦਾ ਹੀ ਰੌਲਾ ਹੈ, ਸੰਸਾਰ ਨਾਲ ਅਸੇ ਮੇਲ ਖਾ ਰਹੀ ਹੈ, ਮੂੰਹਾਂ ਬੋਲ ਰਹੇ ਹਾਂ ਅਤੇ ਦੂਆ ਸੁਣ ਰਿਹਾ। ਉਹ ਕਿਰਪਾਨ ਤਾਂ ਉਹ ਜਾਣੇ ਜਿਹੜਾ ਬੋਲਿਆ, ਉਹਨੂੰ ਇਹ ਪਤਾ, ਉਹ ਨਾਨਕ ਨੂੰ ਇਹ ਪਤਾ ਕਿਰਪਾਨ ਦਾ, ਉਹ ਕਬੀਰ ਨੂੰ ਪਤਾ ਕਿਰਪਾਨ ਦਾ। ਤੁਰਕੀ ਉਹ ਤਾਂ ਬਿਨਾਂ ਕੰਨਾਂ 'ਤੇ ਸੁਣੀ ਸੀ, ਉਹਨਾਂ ਨੇ ਸੁਣੀ ਸੀ। ਇਹ ਤਾਂ ਉਹ ਕਹਿੰਦੇ ਨੇ, ਅਸੀਂ ਤਾਂ ਮੰਨਦੇ ਹਾਂ, ਉਹ ਕਹਿੰਦੇ ਨੇ ਜੋ ਬੁਲਾਵੋ ਤਾਂ ਨਾਨਕ ਦਾਸ ਬੋਲਿਆ। ਅਤੇ ਬੁਲਾਉਣ ਵਾਲੇ ਦੀ ਕਰਾਮਾਤ ਥੋੜ੍ਹੀ ਹੈ, ਉਹਦੀ ਉਦੋਂ ਵੱਡੀ ਹੈ। ਉਹ ਬੋਲਣ ਵਾਲੇ 'ਚ ਜਾਂ ਕਰਾਮਾਤ ਹੈ, ਬੁਲਾਉਣ ਵਾਲੇ 'ਚ ਤਾਂ ਵੱਡੀ ਹੋਊ ਉਦੋਂ। ਜੇ ਡਾਕਟਰ 'ਚ ਕਰਾਮਾਤ ਹੈ, ਜਿਹਨੇ ਡਾਕਟਰ ਪੜ੍ਹਾ ਕੇ ਬਣਾਇਆ ਉਹ ਤਾਂ ਉਹ ਤੋਂ ਵੱਡੀ ਉਹ ਕਰਾਮਾਤ ਸੀ ਉਹਦੇ ਕੋਲ। ਟੀਚਰ ਕੋਲ ਤਾਂ ਵੱਡੀ ਉਹ ਕਰਾਮਾਤ ਹੁੰਦੀ ਹੈ। ਜੇ ਸਿੱਖ ਕੋਲ ਕਰਾਮਾਤ ਹੈ, ਗੁਰੂ ਕੋਲ ਤਾਂ ਉਹ ਤੋਂ ਵੱਡੀ ਉਹ ਹੈ। ਸਟੂਡੈਂਟ ਕੋਲ ਜੇ ਕਰਾਮਾਤ ਹੈ, ਉਹਦੇ ਟੀਚਰ ਕੋਲ ਤਾਂ ਉਹ ਤੋਂ ਵੱਡੀ ਉਹ ਸੀ। ਅਤੇ ਦਸਮ ਪਾਤਸ਼ਾਹ ਕੋਲ ਤਾਂ ਵੱਡੀ ਉਹ ਕਰਾਮਾਤ ਸੀ, ਜੇ ਸਿੱਖਾਂ ਕੋਲ ਕਰਾਮਾਤ ਹੈ ਕੋਈ। ਜੇ ਖਾਲਸੇ ਕੋਲ ਕਰਾਮਾਤ ਆਈ ਕਿੱਥੋਂ ਹੈ, ਸਾਡੇ ਕੋਲ ਉੱਥੋਂ ਹੀ ਆਈ ਹੈ। ਉਹਨੇ ਜਿੱਥੋਂ ਮਰਜ਼ੀ ਲਿਆਂਦੀ, ਉਹ ਕਹਿੰਦਾ ਮੈਂ ਦਰਗਾਹ 'ਚੋਂ ਲਿਆਂਦੀ। ਉਹਨੇ ਕਿਹਾ ਪੰਥ ਚਲੇ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ, ਮੈਨੂੰ ਹੈ ਨਾ ਦੋਆਂ ਨੂੰ ਵੀ ਦਿੰਦਾ ਰਹੀ, ਦੋਆਂ ਦੇ ਪਿੱਛੇ ਵੀ ਖੜੀ ਜਾ ਕੇ ਤਾਂ ਚੱਲੂਗਾ, ਜੇ ਮੇਰੇ ਪਿੱਛੇ ਖੜ ਗਿਆ ਬਾਅਦ 'ਚ ਕਿਸੇ ਦੇ ਪਿੱਛੇ ਹੀ ਨਾ ਖੜਿਆ। ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹੇ ਸ਼ਰਧਾ, ਮੈਨੂੰ ਕਿਹਦੀ ਪਰਵਾਹ ਜੇ ਤੂੰ ਵੱਲ ਹੈ। ਇਹ ਇੱਥੇ ਆ ਕੇ ਕਹੀ ਹੈ ਗੱਲ, ਜਿਹਦੇ ਵੱਲ ਸੱਚ ਹੋ ਜਾਵੇ ਉਹਨੂੰ ਕਿਹਦੀ ਪਰਵਾਹ ਹੈ, ਕਿਸੇ ਦੀ ਪਰਵਾਹ ਨਹੀਂ। ਚਕੋ ਤੇਜ ਅਰ ਤਰਾਸ ਜਗਤ ਮੋ, ਜੇ ਸੱਚ ਹੈ ਨਹੀਂ ਪਿਛੇ, ਫਿਰ ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਧਾਨ ਹੈ ਉਹਦੀ ਮਸ਼ੰਦਗੀ ਹੈ, ਫਿਰ ਬਾਦਲ ਦੀ ਮਸ਼ੰਦਗੀ ਹੈ, ਕਿ ਪਿੱਛੇ ਹੈ ਨਹੀਂ ਨਾ, ਉਹ ਨਹੀਂ ਨਾ ਵੱਲ ਹੈਗਾ। ਤੇ ਬਾਦਲ ਦਾ ਵੀ ਗੁਰੂ ਵੱਲ ਹੈ, ਫਿਰ ਬਾਦਲ 'ਤੇ ਕੀ ਲੈਣਾ। ਜੇ ਪਰਮੇਸ਼ਰ ਹੈ ਵੱਲ ਹੈ, ਫਿਰ ਬਾਦਲ 'ਤੇ ਕੀ ਲੈਣਾ। ਬਾਦਲ ਤਾਂ ਪਰਮੇਸ਼ਰ 'ਤੇ ਮੰਗਦਾ ਰੋਜ਼। ਜੇ ਅਕਬਰ ਖੁਦਾ ਤੋਂ ਮੰਗਦਾ, ਉਹਨੇ ਅਕਬਰ 'ਤੇ ਕਹਿੰਦਾ ਮੈਂ ਕੀ ਲੈਣਾ, ਜਿਹਦਾ ਤੂੰ ਮੰਗਦਾ ਮੈਂ ਵੀ ਉਹਤੇ ਮੰਗੂਗਾ। ਹੁਣ ਜੇ ਅਕਬਰ ਇਹ ਮੰਗਦਾ ਹੈ ਦੋਏ ਹੱਥ ਅੱਡ ਕੇ, ਜਿਹੜਾ ਅਕਬਰ ਕੋਲ ਲੈਣ ਗਿਆ, ਉਹ ਕਹਿੰਦਾ ਅਕਬਰ ਆ ਕੀ ਕਰਦਾ ਸੀ, ਕਹਿੰਦਾ ਖੁਦਾ 'ਤੇ ਮੰਗਦਾ ਸੀ ਦਾਤ। ਅੱਛਾ, ਜਦੋਂ ਚੜਿਆ ਕਹਿੰਦਾ ਹੁਣ ਤੂੰ ਦੱਸ ਕੀ ਲੈਣਾ, ਕਹਿੰਦਾ ਮੈਂ ਵੀ ਖੁਦਾ 'ਤੇ ਮੰਗੂ, ਹੁਣ ਤੇਰੇ 'ਤੇ ਕੀ ਮੰਗਣਾ, ਤੂੰ ਤਾਂ ਮੰਗਦਾ।
ਤੂੰ ਤਾਂ ਆਪ ਮੰਗਦਾ ਤੇ ਇੱਥੇ ਕੀ ਮੰਗਣਾ ਮੈਂ। ਉਹ ਜਿਹੜਾ ਖੁਦਾ ਤੋਂ ਮੰਗਦਾ ਉਹ ਤੋਂ ਹੀ ਮੰਗੋ, ਮੰਗਦੇ ਤੋਂ ਕੀ ਮੰਗਣਾ। ਪਰ ਇਹ ਮੰਗਦਿਆਂ ਦੇ ਮੰਗਦੇ ਨੇ, ਇਹ ਤਾਂ ਮੰਗਦਿਆਂ ਦੇ ਮੰਗਦੇ ਨੇ ਨਾ। ਉਹ ਮੰਗਦਿਆਂ ਕੋਲ ਕੁਛ ਹੈ ਨਾ ਇਹਨਾਂ ਕੋਲ ਕੁਛ ਹੈ। ਉਹ ਜਿਹੜਾ ਖੁਦਾ ਦਾ ਮੰਗਦਾ ਉਹ ਮੰਗਦਾ ਨਹੀਂ ਹੁੰਦਾ, ਉਹ ਤਾਂ ਰਾਜਾ ਹੁੰਦਾ। ਉਹ ਮੰਗਦਾ ਨਹੀਂ ਹੁੰਦਾ, ਉਹ ਰਾਜਾ ਹੀ ਹੁੰਦਾ। ਸੰਸਾਰੀ ਧਨ ਤਾਂ ਮੰਗਦਾ ਹੀ ਨਹੀਂ, ਸੰਸਾਰੀ ਵਡਿਆਈ ਤਾਂ ਮੰਗਦਾ ਹੀ ਨਹੀਂ। ਸੰਸਾਰੀ ਵਡਿਆਈ ਮੰਗਣ ਵਾਲੇ ਮੰਗਦੇ ਨੇ, ਸੰਸਾਰੀ ਧਨ ਮੰਗਣ ਵਾਲੇ ਮੰਗਦੇ ਨੇ। ਨਾਮ ਧਨ ਮੰਗਣ ਵਾਲਾ ਮੰਗਤਾ ਨਹੀਂ ਹੁੰਦਾ, ਉਹ ਮੰਗਤਾ ਵੀ ਬਾਦਸ਼ਾਹ ਹੁੰਦਾ ਹੈ, ਬੰਦਾ ਮੰਗਤਾ ਹੀ ਹੈ। ਪਰ ਸੰਸਾਰ ਦੇ ਲੋਕ ਉਹਨੂੰ ਬਾਦਸ਼ਾਹ ਮੰਨਦੇ ਨੇ। ਹਾਂਜੀ, ਜਗੋਂ ਤੇਜ ਅਰਤਰਾਸ ਜਗਤ ਮੋਹ ਮਾਨੀਐ। ਇਹ ਜਿਹੜੀ ਤਲਵਾਰ ਹੈ ਰਾਜੇ ਵਾਲੀ ਤਲਵਾਰ ਹੈ ਨਾ, ਇਹ ਬੁੱਧ ਬੀਰਬਲ ਕੋਲ ਕੀ ਸੀ? ਬੀਰਬਲ ਕੋਲ ਅਕਲ ਸੀ, ਅਕਬਰ ਕੋਲ ਤਲਵਾਰ ਸੀ ਰਾਜੇ ਦੀ, ਰਾਜੇ ਵਾਲੀ। ਤੇ ਬੀਰਬਲ ਦਾ ਇੱਜ਼ਤ ਕਈ ਜਗ੍ਹਾ ਅਕਬਰ ਨੂੰ ਜ਼ਿਆਦਾ ਹੈ। ਅਕਬਰ ਵੀ ਅਕਲਮੰਦਾਂ ਨੂੰ ਨਾਲ ਰੱਖਦਾ ਸੀ, ਉਹਨਾਂ ਦੀ ਭੈ ਮੰਨਦਾ ਸੀ। ਜਿੰਨੀ ਕਰੀਮ ਹੁੰਦੀ ਹੈ, ਇੰਟੈਲੀਜੈਂਟ ਬੰਦੇ ਹੁੰਦੇ ਨੇ, ਸਰਕਾਰ ਤਾਂ ਹੀ ਨਾਲ ਰਲਾ ਕੇ ਰੱਖਦੀ ਹੈ ਇਹਨਾਂ ਨੂੰ। ਇਹਨਾਂ ਦਾ ਡਰ ਹੁੰਦਾ, ਜੇ ਇਹ ਛੱਡ ਦਿੱਤੇ ਇਹ ਤਾਂ ਪਲਟ ਦੇਣਗੇ ਦੁਨੀਆਂ ਨੂੰ, ਕਰਾਮਾਤ ਹੈ ਨਾ। ਜਿਹਨੇ ਇਸਲਾਮ ਪੈਦਾ ਕੀਤਾ ਉਹਦੇ ਕੋਲ ਅਕਲ ਸੀ, ਖਮੈਨੀ ਕੋਲ ਅਕਲ ਸੀ, ਉਹਦੇ ਕੋਲ ਆਹੀ ਤਲਵਾਰ ਸੀ ਅਕਲ ਦੀ। ਉਹ ਜਿਹੜੇ ਹੁਣ ਮਗਰ ਲਾਈ ਫਿਰਦੇ ਨੇ ਬੜੇ ਬੜੇ, ਉਹ ਅਕਲ ਨਾਲ ਲਾਈ ਫਿਰਦੇ ਨੇ। ਉਹਨਾਂ ਕੋਲ ਅਕਲ ਹੈ। ਸਟਾਲਿਨ ਕੋਲ ਅਕਲ ਸੀ, ਹਿਟਲਰ ਕੋਲ ਅਕਲ ਸੀ, ਐਵੇਂ ਨਹੀਂ ਚਲੇ ਗਏ। ਅਕਲ ਸੀ ਉਹਨਾਂ ਕੋਲ, ਬੁੱਧ ਸੀ, ਪਰ ਉਹਨਾਂ ਨੇ ਇਸਤੇਮਾਲ ਬੁੱਧ ਦਾ ਕਿਵੇਂ ਕੀਤਾ ਉਹ ਅਲੱਗ ਗੱਲ ਹੈ। ਉਹ ਤਾਂ ਮਿਸਯੂਜ਼ ਕੀਤਾ ਜਾਂ ਗਲਤ ਇਸਤੇਮਾਲ ਕੀਤਾ ਜਾਂ ਠੀਕ ਕੀਤਾ, ਉਹ ਗੱਲ ਵੱਖਰੀ ਹੈ। ਹਥਿਆਰ ਹੈਗਾ ਉਹਦਾ, ਮਿਸਯੂਜ਼ ਕਰਨਾ ਉਹਦਾ, ਗਲਤ ਇਸਤੇਮਾਲ ਕਰ ਲੈਣਾ ਜਾਂ ਠੀਕ ਇਸਤੇਮਾਲ, ਉਹ ਦੂਸਰੀ ਗੱਲ। ਅਕਲ ਸੀ ਪਰ ਉਹਦਾ ਤਰਾਸ ਵੀ ਸੀ, ਉਸ ਅਕਲ ਦਾ ਭੈ ਵੀ ਸੀ ਉਸ ਅਕਲ ਦੀ। ਉਹ ਕਹਿੰਦੀ ਆ ਜਿਹੜੀ ਅਸ ਹੈ ਤੇਰੇ ਕੋਲ, ਇੱਕ ਲੋਹੇ ਦੀ ਤਲਵਾਰ ਅਸ ਹੈ, ਲੋਹੇ ਦੀ ਤਲਵਾਰ ਦੀ ਭੈ ਨਹੀਂ ਹੈ। ਲੋਹੇ ਦੀ ਤਲਵਾਰ ਸਿਪਾਹੀ ਕੋਲ ਵੀ ਹੁੰਦੀ ਹੈ, ਉਹਦੀ ਭੈ ਨਹੀਂ ਹੈ। ਰਾਜੇ ਕੋਲ ਅਕਲ ਹੁੰਦੀ, ਅਕਲ ਦੇ ਸਿਰ ਤੇ ਰਾਜ ਕਰਦਾ ਸਾਰਿਆਂ ਤੇ, ਦੂਜੇ ਅਕਲਮੰਦਾਂ ਨੂੰ ਨਾਲ ਰੱਖਦਾ ਜੋੜ ਕੇ, ਪੈਸੇ ਦੇ ਲਾਲਚ ਨੂੰ ਰੱਖੇ, ਉਹਦਿਆਂ ਦੇ ਲਾਲਚ ਨੂੰ ਰੱਖੇ, ਕਿਵੇਂ ਰੱਖੇ। ਆ ਸਰਕਾਰ ਕਿਉਂ ਸਾਰਿਆਂ ਨੂੰ, ਇਹਨੂੰ ਦੇ ਦਿਓ ਜੀ ਆਹ ਪਦਕ ਦੇ ਦਿਓ, ਇਹਨੂੰ ਉਹ ਦੇ ਦਿਓ, ਸਚਿਨ ਨੂੰ ਵੀ ਨਾਲ ਰਲਾ ਲਓ, ਕਿਉਂ ਰੱਖਦੀ ਹੈ? ਜਿਹੜੇ ਉੱਤੇ ਚਲੇ ਜਾਂਦੇ ਸਾਰਿਆਂ ਨੂੰ ਖਰੀਦ ਲੈਂਦੀ ਹੈ। ਕਿਸੇ ਨੂੰ ਕੋਈ ਵਡਿਆਈ ਦੇਤੀ, ਇਹ ਲੋਕ ਭੁੱਖੇ ਨੇ ਵਡਿਆਈ ਦੇ, ਸਰਕਾਰ ਮਗਰ ਪੂਛ ਮਾਰਨ ਲੱਗ ਜਾਂਦੇ ਨੇ, ਇੰਨੇ ਕੁ ਜੋਗੇ ਹੀ ਹੁੰਦੇ ਨੇ। ਜਾਇ ਜਾਂ ਕੋਈ ਕਿਸੇ ਨੂੰ ਭੁੱਖ ਹੁੰਦੀ ਹੈ, ਉਹੋ ਜਿਹੀ ਪੂਰੀ ਕਰ ਦਿੰਦੀ ਹੈ, ਸਰਕਾਰ ਨਾਲ ਰਲਾ ਲੈਂਦੀ ਹੈ। ਇਹ ਟੈਕਨੀਕ ਹੈ ਸਰਕਾਰ ਦੀ, ਸ਼ੁਰੂ ਤੋਂ ਚੱਲੀ ਆਈ ਹੈ, ਉਹਨੂੰ ਖੁਸ਼ ਕਰ ਲੈਣਾ ਕਿਸੇ ਤਰੀਕੇ ਨਾਲ, ਸਨਮਾਨ ਦੇ ਕੇ। ਚੱਲ ਉਹ ਸਹਿਮਤ ਹੋ ਗਿਆ ਨਾਲ, ਜੇ ਆਪਾਂ ਉਹਦਾ ਸਨਮਾਨ ਕਰਾਂਗੇ। ਅਕਲ ਦਾ ਸਨਮਾਨ ਕਰਦੀ ਆਈਆਂ ਨੇ ਸਰਕਾਰਾਂ, ਕਰਦੀਆਂ ਰਹਿੰਦੀਆਂ ਨੇ, ਡਰਦੀਆਂ ਸਨਮਾਨ ਕਰਦੀਆਂ ਨੇ, ਐਵੇਂ ਨਹੀਂ ਕਰਦੀਆਂ। ਜਗੋਂ ਤੇਜ ਅਰਤਰਾਸ ਜਗਤ ਮੋਹ ਮਾਨੀਐ। ਜਿਹਦਾ ਤੇਜ ਜਿਹੜਾ ਹੈ, ਤੇਜ ਅਕਲ ਤੇਜ ਹੁੰਦੀ ਹੈ ਨਾ, ਅਕਲ ਦਾ ਤੇਜ ਦਾ ਭੈ ਤਰਾਸ ਭੈ ਜਗਤ ਮੰਨਦਾ, ਮੰਨਦਾ ਰਹੂਗਾ, ਮੰਨਦਾ ਆਇਆ। ਇਸ ਤੀਨ ਨੂੰ ਚਾਹੁੰਦਾ ਰਿਹਾ, ਉਹ ਕਹਿ ਰਿਹਾ, ਕਹਿੰਦਾ ਤੂੰ ਮੇਰੇ ਨਾਲ ਇੱਥੇ ਬਾਹਰ ਨਾ ਬੈਠ। ਸਿਕੰਦਰ ਕਹਿੰਦਾ ਵੀ ਤੈਨੂੰ ਮੈਂ ਵਜ਼ੀਰ ਬਣਾ ਦਿੰਦਾ। ਉਹ ਬਾਹਰ ਰਹਿੰਦਾ ਕੁੱਲੀ 'ਚ, ਪਾਣੀ ਆ ਛੱਪੜ ਹੈ ਕੋਲ, ਉੱਥੇ ਬਾਹਰ ਰਹਿੰਦਾ। ਇੰਟੈਲੀਜੈਂਟ ਸੀ ਪੂਰਾ ਇਸ ਟਾਈਮ। ਅਕਬਰ ਕਹਿੰਦੇ ਨੇ ਉਹ ਜਦ ਆਇਆ ਲਸ਼ਕਰ ਲੈ ਕੇ ਲੰਘਿਆ ਜਾਂਦਾ, ਦੱਸਿਆ ਵੀ ਇੱਥੇ ਕੁ ਰਹਿੰਦਾ ਇਸ ਟਾਈਮ ਨੂੰ, ਉਹ ਚਲਾ ਗਿਆ ਉਹਦੇ ਕੋਲ। ਸੁਬਹਾ ਸੁਬਹਾ ਦਾ ਟਾਈਮ ਸੀ, ਉਹ ਬੈਠਾ ਧੁੱਪੀ ਕੋਟ ਦੇ ਵਿੱਚ, ਕੱਪੜੇ ਕੁੱਪੜੇ ਤਾਂ ਹੈ ਨਹੀਂ, ਉਹ ਤਾਂ ਵਿਚਾਰਾ ਬਲਾਗ ਆਦਮੀ ਸੀ।
जो कोई देगा खाली नहीं ना सही। तो सिकंदर जाके जब खड़े कहते सिकंदर की छो पै गई, वो पूर्व वल खड़ना ही सी जाके, पूर्व वालों सूरज आता सी, पछम वल झुग्गी सी ओदी ओट च बैठा सी, हवा ना आवे पछम ते ठंडी, तो पूर्व वाले खड़ा होना सी जाके, पूर्व वालों सूरज ढकया गया उसे छो पैन लग गई। तेन क्या कहना तू देख इत इंटेलीजेंट बंदा है अकलमंद, तू बाहर बैठा जंगल दे विच, तू मेरे नाल चल, मेरे नाल सहमत हो, तू आ देख मेरे नाल जड़े ने तेरे नाल बहुत घट अकल वाले ने सारे, ते कह जिया ने ते पोशाकां ने मौज करते ने, तेनू मैं वधिया ओदा दऊंगा जिहा जिहा मर्जी खर्चा लै, तो इत्थे की करदे इत्थे बैठा, और कोई कम नहीं तेनू, ये भी नहीं मैं इतने को गुलामी करवानी है, मेरे ना मिल के सलाह मशवरा आप सारे मिल के राज करते हैं। वो सुनी गया चुप करके, तो उन्हें पता की जवाब दिता, वो कहना ऐ कर भी जो तू आए ना उदो दी जी मैंने कुदर ने धुप दी है भी छीन ली ते मेरी छौ कर इधर हो जा तू पासे पहला, जब मैं तेरे कोल चलेगा पता नहीं मेरी की सहूलत तू खोल, मैं जो नेचर ने खुल दी है ना ह्यूमन राइट, ह्यूमन राइट कौन दऊ, ह्यूमन नू राइट कौन दऊ, कुदरत दऊ, मेरा राइट है ह्यूमन का धुप, ये तो छीन लिया आते नहीं खोलिया मैं, जे मैं तेरे नाल सहमत हो गया पता नहीं की खोल मैं, मेरा मैं कुदरत ना जुड़िया रहन दे, मेरे ह्यूमन राइट, ह्यूमन राइट सारे ही तू कैप्चर कर लेगा, मैं कुदरत ना जुड़िया रहना, मैं उदे पाने च राजी रहना, मैं खुश हाँ उदे नाल पाने नाल, तैं उह सारियां खुशियां मेरियां खो लैणियां ने, आ जिहड़ा तेरा बनावटी चीज़ां ने मैनूं खुश, उह चों मैनूं उह आनंद नहीं आउणा जिहड़ा मैनूं हुण आउंदा, तेरे आ कपड़िआं चों तेरे शानो शौकत चों आनंद नहीं जिहड़ा मेरे कोल है, तू मेरे कोल आया मैं तेरे कोल तां गया नहीं, मैं तो तेरे को गया नहीं, मेरे को ज्यादा आनंद है मैं तो संतोख है, तेरे को घट आनंद है तू तो तुरै फिर बट बट, अजो तेरे अंदर किसी चीज़ की भुख है तू तो तुरै फिर, मेरे अंदर कोई भुख नहीं मैं आराम ना बैठा, ए सी ओ जो नहीं खरीदया गया, इतिहास तो गल पई है, सारे लोग ओरी मिसाल देंगे ने पर खरीदे फिर जाते हैं, आप बिक जाते ने गल ओदी करते, गल ओदी करते ने आप बकाऊ ने, गल ओदी रहनी है जिहड़ा बकाऊ नहीं है, आखिर गल अमर ओदी रहनी है, कहानी अमर ओदी होनी है जिहड़ा बकाऊ नहीं है, जिहड़े बकाऊ ने उन्हां दी तां कई हुंदे बथेरे तुरे फिरदे ने बकाऊ, जिहड़ा बिके गया उहदा की है, कुछ भी नहीं उहदा, कोई नहीं पुछदा। जीत हार और मृत धार जाकी बस्त, हाँ की है जेड़ी तलवार दी धार विच, बुद्धि दी धार विच की है जित और हार है, जीत हार और मृत और जित और हार दी गल कीती है, तलवार दी धार देखदे आ उहनां दी तलवार दी धार कहे जी है जिन्हां ने दसम दा विरोध कीता, साडी तलवार दी धार बुद्धि दी कहे जी है जिन्हां हक च खड़े, दो तलवारां दा भेड़ हो जाणा हुण, बुद्धि दी उन्हां दी धार कहे जी है बरीक है, जिहड़े दसम ग्रंथ दे हक च ने उन्हां दी बुद्धि बरीक है, गुरु वालिआं दी बुद्धि बरीक है, या गुरु तो विरोधियां दी बुद्धि बरीक है, गुरु नाल भी संगत खड़ी है, इन्हां च बथेरे होणे ने होर बरीक बुद्धि वाले भी जिहड़े नहीं बोलदे, होर भी होणे ने, ऐसी गल नहीं है, होर भी बथेरे ने, चलो इन्नी नहीं थोड़ी आले होण के नेड़े तेड़े ही हुंदे ने, बहुता फर्क नहीं हुंदा, और दूए पासे दस मिनट दी खिलाफत आले ने, तेड़े तो दो ही ने ना, तो दोहां च हुण पता लग जूगा, तां ही चैलेंज कीता है, जे तहारे दी तार च हुण बुद्धि दी च जिहदे को विवेक बुद्धि है वो जित जूगा, जे ता विवेक बुद्धि है दसम ग्रंथ दे विच ता साडे कोल है, वो
ਜੇ ਦਸਮ ਪਾਤਸ਼ਾਹ ਨੇ ਲਿਖਿਆ ਤਾਂ ਵਿਵੇਕ ਬੁੱਧੀ ਹੈ ਇਹਦੇ ਵਿੱਚ। ਜੇ ਉਹ 12 ਲਿਖੀਆਂ ਨੇ ਭਾਈ ਗੁਰਦਾਸ ਨੇ ਤਾਂ ਉਹਦੇ 'ਚ ਵਿਵੇਕ ਬੁੱਧੀ ਦੀ ਅੰਸ਼ ਹੈ, ਉਹ 'ਚ ਵੀ ਅੰਸ਼ ਹੋਊ। ਪਰ ਦਸਮ ਦਾ ਆਦਿ ਦਾ ਵਿਰੋਧ ਨਹੀਂ ਕਰ ਸਕਦੀ। ਜੇ ਆਦਿ ਦਾ ਵਿਰੋਧ ਕਰਦਾ ਫਿਰ ਉਹ ਕਿਸੇ ਹੋਰ ਦਾ ਲਿਖਿਆ, ਫਿਰ ਭਾਈ ਗੁਰਦਾਸ ਦਾ ਨਹੀਂ ਲਿਖਿਆ। ਜੇ ਉਹ ਵਿਰੋਧ ਕਰਦੀ ਹੈ ਵਿਵੇਕ ਬੁੱਧੀ ਦੀ, ਫਿਰ ਉਹ 'ਚ ਵਿਵੇਕ ਬੁੱਧੀ ਨਹੀਂ ਹੈ, ਫਿਰ ਉਹ 'ਚ ਦੁਰਮਤ ਹੈ। ਉਹ ਸਾਰੀ 'ਚ ਦੁਰਮਤ ਹੈ ਜਿੱਥੋਂ ਵਿਰੋਧ ਕਰਦੀ ਹੈ ਦੁਰਮਤ ਹੈ। ਸਾਬਤ ਹੋ ਜਾਣਾ, ਸਾਬਤ ਹੁੰਦਾ ਹੀ ਰਿਹਾ, ਸਾਬਤ ਤਾਂ ਸਾਫ ਹੈ। ਹਾਂਜੀ, ਜੀਤ ਹਾਰ ਅਰ ਮ੍ਰਿਤ ਧਾਰ ਜਾ ਕੀ ਬਸਤ। ਜੀਤ ਹਾਰ ਇਹ ਤਲਵਾਰ ਦੀ ਧਾਰ ਵਿੱਚ, ਤਲਵਾਰ ਦੀ ਧਾਰ ਵਿੱਚ ਵੀ ਹੁੰਦੀ ਹੈ ਨਾ ਜਿੱਤ ਹਾਰ। ਉਹ ਹੈ ਤਾਂ ਭਾਣੇ ਦੇ ਨਾਲੇ, ਤਲਵਾਰ ਧਾਰਾਂ ਤਾਂ ਦੋਹਾਂ ਕੋਲ ਨੇ ਜੰਗ ਚ ਲੜਦਿਆਂ ਦੇ, ਪਰ ਉਹਦੀ ਧਾਰ ਵਿੱਚ ਹੈ। ਕਿਹਦੀ ਧਾਰ 'ਚ ਹੈ? ਪਰਮੇਸ਼ੁਰ ਦੀ ਧਾਰ 'ਚ ਹੈ, ਪਰਮੇਸ਼ੁਰ ਦੇ ਭਾਣੇ 'ਚ ਹੈ ਜਿੱਤ ਹਾਰ। ਤਲਵਾਰ ਦੀ ਧਾਰ 'ਚ ਹਾਰ ਨਹੀਂ ਹੈ, ਤਲਵਾਰ ਦੀ ਧਾਰਾਂ ਦੋ ਇੱਕੋ ਜਿਹੀਆਂ ਨੇ। ਤਲਵਾਰ ਦੀ ਤਾਂ ਗੱਲ ਕਰ ਰਹੇ ਨੇ, ਤਲਵਾਰ ਦੇ ਪਿੱਛੇ ਕੀ ਹੈ? ਪਿੱਛੇ ਜੰਮਣ ਮਰਨਾ ਹੁਕਮ ਹੈ। ਵਿਵੇਕ ਬੁੱਧੀ ਦੀ ਜਿੱਤ ਹੋਣੀ, ਉੱਥੇ ਵੀ ਜਿੱਤ ਹਾਰ ਹੁਕਮ ਹੈ, ਹੁਕਮ ਵਿਵੇਕ ਬੁੱਧੀ ਹੈ। ਤਲਵਾਰ ਤਾਂ ਉਹਦੇ ਕੋਲ ਵੀ, ਉਹਦੇ ਕੋਲ ਵੀ ਹੈ, ਉਹਦੀ ਧਾਰ ਦੇ ਵਿੱਚ ਵਸਦੀ ਹੈ ਜਿੱਤ ਹਾਰ। ਹਾਂਜੀ, ਉਹ ਮੇਰੇ ਮਨ ਪਰਮੇਸ਼ਰ ਤਾਹੀ ਕੋ ਕਹਿਤ। ਇਸ ਕਰਕੇ ਉਹ ਧਾਰ ਨੂੰ ਮੇਰਾ ਮਨ ਪਰਮੇਸ਼ਰ ਕਹਿੰਦਾ। ਆਹ ਕੀ ਸਾਹਿਬ, ਉਸ ਵਿਵੇਕ ਬੁੱਧੀ ਨੂੰ ਪਰਮੇਸ਼ਰ ਕਹਿੰਦਾ। ਉਹ ਮੇਰੇ ਮਨ ਪਰਮੇਸ਼ਰ ਤਾਹੀ ਕੋ ਕਹਿਤ, ਇਸ ਕਰਕੇ ਮੈਂ ਪਰਮੇਸ਼ਰ ਕਿਹਾ ਹੋਇਆ ਉਹ ਧਾਰ ਨੂੰ, ਕਿ ਜੇ ਧਾਰ ਉਹਦੇ ਵਿੱਚ ਹੈ, ਜੰਮਣ ਮਰਨਾ ਉਹਦੇ ਵਿੱਚ ਹੈ, ਤਲਵਾਰ ਦੀ ਧਾਰ 'ਚ ਨਹੀਂ ਹੈ। ਇਹ ਤੋਂ ਸਾਫ ਹੋ ਗਿਆ ਕਿਹਨੂੰ ਉਹ ਭਗਵਤੀ ਕਹਿੰਦੇ ਨੇ, ਕਿਹਨੂੰ ਪਰਮੇਸ਼ਰ ਕਹਿੰਦੇ ਨੇ, ਕੀ ਗੱਲ ਹੈ। ਆਹ ਜਿਹੜੀ ਇਹਨਾਂ ਨੇ ਤਲਵਾਰ ਆ ਲੋਹੇ ਦੀ ਬਣਾਈ ਹੋਈ ਹੈ, ਉਹ ਤਾਂ ਉਹਦੇ ਕੋਲ ਵੀ ਹੈ, ਦੂਏ ਕੋਲ ਵੀ ਹੈ, ਉਹਦੀ ਤਾਂ ਧਾਰ ਉਹਦੇ ਕੋਲ ਵੀ ਹੈ। ਕਈ ਵਾਰ ਉਹਨਾਂ ਦੀ ਧਾਰ ਚੰਗੀ ਹੁੰਦੀ ਹੈ, ਸਾਡੀ ਧਾਰ ਮਾੜੀ ਹੁੰਦੀ ਹੈ। ਰਾਜੇ ਕੋਲ ਤਲਵਾਰ ਵਧੀਆ ਹੁੰਦੀ ਹੈ, ਜਿਹੜਾ ਖਾਲਸਾ ਜੀ ਉਹਨਾਂ ਕੋਲ ਤਲਵਾਰ ਨੂੰ ਘੱਟ ਗਿਆ ਸੀ। ਹਾਂ, ਉਹ ਨਹੀਂ ਗੱਲ ਹੈ, ਬੁੱਧੀ ਨਹੀਂ ਕਿਤੋਂ ਮਿਲਦੀ। ਹੋਰ ਬਾਹਰਲੀ ਤਲਵਾਰ ਤਾਂ ਬਥੇਰੀ ਮਿਲ ਜੂਗੀ, ਬਾਹਰਲੀ ਤਲਵਾਰ ਤਾਂ ਜਿਹਦੇ ਕੋਲ ਪੈਸੇ ਜ਼ਿਆਦਾ ਨੇ ਉਹ ਲੈ ਲੂਗਾ, ਰਾਜਾ ਵਧੀਆ ਬਣਾ ਲੂਗਾ ਤਲਵਾਰ। ਅਕਲ ਕਿੱਥੋਂ ਲੈ ਕੇ ਆਊਗਾ? ਅਕਲ ਇਹ ਤਾਂ ਪਰਮੇਸ਼ਰ ਤੋਂ ਮਿਲਦੀ ਹੈ ਅਕਲ ਤਾਂ। ਹਾਂਜੀ, ਦੁਤੀਏ ਕਾਲ ਮੋ ਕਰਾਮਾਤ ਪਹਿਚਨੀਅਤ। ਦੂਜੀ ਕਰਾਮਾਤ ਕਿਹਦੇ ਵਿੱਚ ਹੈ? ਦੁਤੀਆ ਕਾਲ ਮੋ ਕਰਾਮਾਤ ਪਹਿਚਨੀਅਤ, ਕਾਲ ਵਿੱਚ ਹੈ, ਹੁਕਮ ਵਿੱਚ ਹੈ। ਹੁਕਮ ਹੀ ਹੈ ਨਾ, ਪਿੱਛੇ ਹੁਕਮ ਹੈ ਤਾਂ ਧਾਰ ਨੇ ਵੱਢਣਾ ਤਲਵਾਰ ਦੀ ਨਾ, ਜੇ ਹੁਕਮ ਜੇ ਭਾਣੇ 'ਚ ਰਹਿੰਦਾ ਤਾਂ ਬੁੱਧੀ ਤੇਜ਼ ਹੈ, ਕਹਿਣ ਦਾ ਮਤਲਬ ਹੈ। ਪਿੱਛੇ ਕੌਣ ਹੈ? ਬੁੱਧੀ ਦੇ ਪਿੱਛੇ ਕੌਣ ਹੈ ਖੜਾ? ਜਾਂ ਤੂੰ ਮੇਰੇ ਦੋਗੇ ਨਾ, ਇਕੱਲਾ ਨਹੀਂ ਹੈ ਉਹ ਖੜਾ, ਉਹਦੇ ਪਿੱਛੇ ਵੀ ਕੁਛ ਖੜਾ। ਕਾਲ ਕਾਲ ਅਕਾਲ ਖਸਮ ਕਾ ਕੀਨਾ, ਅਕਾਲ ਖਸਮ ਦਾ ਕੀਤਾ ਹੋਇਆ ਹੁਕਮ। ਭਾਈ ਜੀਤ ਮੇਰੀ ਕਿਰਪਾ ਕਾਲ ਕੇਰੀ, ਪਿੱਛੇ ਕਾਲ ਖੜਾ ਜਿਹਨੇ ਉਹ ਲਿਖਿਆ। ਭਾਈ ਜੀਤ ਮੇਰੀ ਕਿਰਪਾ ਕਾਲ ਕੇਰੀ, ਉਹਨੇ ਆਹ ਲਿਖਿਆ ਚਰਿੱਤਰ। ਕਿਵੇਂ ਕਹਿ ਦੋਗੇ? ਨਹੀਂ ਲਿਖਿਆ ਜਿਹਨੇ ਉਹ ਪੰਕਤੀ ਲਿਖੀ, ਉਸੇ ਨੇ ਆਹ ਲਿਖੀ ਹੈ ਚਰਿੱਤਰ ਪਖਿਆਣ। ਤੁਸੀਂ ਕਿਵੇਂ ਕਹਿੰਦੇ ਮੈਂ ਦਸਮ ਪਾਤਸ਼ਾਹ ਨੇ ਨਹੀਂ ਲਿਖਿਆ? ਉੱਥੇ ਵੀ ਇਹੀ ਗੱਲ ਹੈ, ਇੱਥੇ ਵੀ ਇਹੀ ਗੱਲ ਹੈ, ਇੱਕੋ ਰਾਈਟਰ ਦਾ ਲਿਖਿਆ ਹੈ। ਪਰ ਕੋਈ ਪੜ੍ਹਦਾ ਵਿਚਾਰਦਾ ਤਾਂ ਪਤਾ ਲੱਗਦਾ, ਪੜ੍ਹਿਆ ਤਾਂ ਕਿਸੇ ਨੇ ਵੀ ਨਹੀਂ। ਇਹ ਤਾਂ ਇਹਨਾਂ ਨੂੰ ਵਿਰਸੇ 'ਚ ਮਿਲਿਆ ਹੈ, ਵਿਰੋਧ ਕਰਨਾ, ਵਿਰੋਧ ਕਰ ਰਹੇ, ਵਿਰਸੇ 'ਚ ਮਿਲਿਆ ਹੈ ਵਿਰੋਧ ਕਰਨਾ। ਕੁਰਾਨ ਆਪਾਂ ਨੇ ਪੜ੍ਹੀ ਹੈ? ਸਿੱਖਾਂ ਨੇ ਨਹੀਂ ਪੜ੍ਹੀ। ਸਿਮਰਤ ਸ਼ਾਸਤਰ ਪੜ੍ਹੇ ਨੇ? ਨਹੀਂ ਪੜ੍ਹੇ। ਲੇਕਿਨ ਗੁਰਬਾਣੀ 'ਚ ਵਿਰੋਧ ਹੈ, ਉਹਦਾ ਵਿਰੋਧ ਕਰ ਰਹੇ ਹਾਂ। ਅਸੀਂ ਤਾਂ ਪੜ੍ਹੇ ਨਹੀਂ, ਕਿਉਂ? ਗੁਰਬਾਣੀ 'ਚ ਲਿਖਿਆ ਹੋਇਆ ਸਿਮਰਤ ਵੇਦ ਪੁਰਾਣ ਪਕਾਰਨ ਪੋਥੀਆਂ ਨਾ ਪਹਿਲਾਂ ਸਭ ਕੂੜ ਗੱਲ ਹੀ ਉੱਛੀਆਂ। ਅਸੀਂ ਵਿਰੋਧ ਕਰ ਰਹੇ ਹਾਂ, ਵਿਰਸੇ 'ਚ ਮਿਲਿਆ ਹੋਇਆ ਸਾਨੂੰ ਵਿਰੋਧ ਇਹ।
ਵਿੱਚ ਕੁਛ ਨਹੀਂ ਰੱਖਿਆ ਹੋਇਆ, ਇਸ ਨੂੰ ਖੋਜ ਲਿਓ। ਇਹ ਖੋਜਿਆ ਨਹੀਂ, ਉਹ ਪੜ੍ਹਿਆ ਨਹੀਂ, ਦੋਵਾਂ ਪਾਸਿਆਂ 'ਤੇ ਗਏ। ਉਹ ਪੜ੍ਹਿਆ ਨਹੀਂ, ਇਹ ਖੋਜਿਆ ਨਹੀਂ, ਦੋਵਾਂ ਪਾਸਿਆਂ 'ਤੇ ਗਏ। ਜਿਨ ਕੋ ਚੌਦ ਹੈ ਲੋਕ ਚੱਕਰ ਕਰ ਮਾਨੀਅਤ, ਜਿਹਦਾ 14 ਲੋਕਾਂ 'ਚ ਚੱਕਰ ਚੱਲਦਾ ਨਾ, ਚੱਕਰ 14 ਲੋਕਾਂ ਨੂੰ ਜਿਹੜਾ ਘੁਮਾ ਰਿਹਾ ਚਿੰਬੜ ਮਰ 'ਚ ਹੁਕਮ, ਉਹ ਖੜਾ ਪਿੱਛੇ ਉਹਦੇ 'ਚ ਦੂਈ ਕਰਾਮਾਤ ਹੋ ਜਾ ਭਾਈ। ਇਹ ਤਾਂ ਜੋ ਉਹ ਚਾਹੁੰਦਾ ਉਹੀ ਹੁੰਦਾ ਅਸਲ ਦੇ ਵਿੱਚ, ਤਾਂ ਮੂਹਰੇ ਜ਼ਰੂਰ ਦੁਆ ਕੀਤਾ ਹੋਇਆ। ਦਿਖਾਉਣ ਨੂੰ ਜਮੂਰਾ ਮੂਹਰੇ ਹੋਰ ਹੈ, ਕਰਾਮਾਤ ਮਦਾਰੀ ਦੀ ਹੈ। ਬਾਜੀਗਰ ਨੰਕ ਬਜਾਈ ਸਭ ਖਲਕ ਤਮਾਸ਼ੇ ਆਈ, ਉਹ ਬਾਜੀਗਰ ਦਾ ਹੀ ਹੈ ਪਿੱਛੇ ਸਾਰਾ, ਖਲਕ ਤਮਾਸ਼ੇ ਆਈ। ਇਹ ਤਾਂ ਤਮਾਸ਼ੇ ਆਈ ਹੋਈ ਹੈ ਖਲਕ ਸਾਰੀ ਕਰਨ ਨੂੰ। ਕਾਲ ਪਾਏ ਜਗ ਹੋਤ ਕਾਲ ਮਿਟ ਜਾਵਈ, ਹੁਕਮ ਨਾਲ ਹੁਕਮ ਪਾ ਕੇ ਹੁਕਮ ਨਾਲ ਹੀ ਸੰਸਾਰ ਪੈਦਾ ਹੁੰਦਾ, ਹੁਕਮ ਦੇ ਨਾਲ ਹੀ ਮਿਟ ਜਾਂਦਾ। ਕਾਲ ਮਿਟ ਜਾਵਈ, ਕਾਲ ਨਾਲੇ ਹੁਕਮ ਨਾਲੇ ਮਿਟ ਜਾਂਦਾ, ਜੰਮਣ ਵਾਲਾ ਹੁਕਮ, ਹੁਕਮ ਨਾਲੇ ਸਰੀਰ ਪੈਦਾ ਹੁੰਦਾ, ਹੁਕਮ ਨਾਲੇ ਮਿਟ ਜਾਂਦਾ। ਆਤਮਾ ਹੁਕਮ ਨਾਲ ਸਰੀਰ ਨਾਲ ਜੁੜਦੀ ਹੈ, ਹੁਕਮ ਨਾਲੇ ਟੁੱਟ ਜਾਂਦੀ ਹੈ, ਜਾਂ ਆਤਮਾ ਟੁੱਟ ਜਾਂਦੀ ਆਪ ਹੀ ਸਰੀਰ ਖਤਮ ਹੋ ਜਾਂਦਾ। ਇਸ ਕਰਕੇ ਮੇਰਾ ਮਨ ਉਹਨੂੰ ਕਾਲ ਨੂੰ ਗੁਰੂ ਮੰਨਦਾ। ਗੁਰੂ ਵੀ ਤਾਂ ਹੀ ਕਿਹਾ, ਉਸੇ ਨੂੰ ਸ਼ਬਦ ਗੁਰੂ ਕਿਹਾ ਹੋਇਆ, ਉਹਨੂੰ ਗੁਰੂ ਤਾਂ ਮੰਨਦਾ ਮੇਰਾ ਮਨ। ਉਹ ਯਾ ਤੇ ਮੁਰਮਨ ਤਾਂ ਹੀ ਗੁਰੂ ਠਹਿਰਾ ਬਈ, ਮੇਰਾ ਮਨ ਤਾਂ ਉਹਨੂੰ ਗੁਰੂ ਮੰਨਦਾ ਕਿ ਜੱਗ ਨੂੰ ਪੈਦਾ ਵੀ ਉਹ ਕਰਦਾ, ਜੱਗ ਦਾ ਨਾਸ ਵੀ ਉਹ ਕਰਦਾ। ਪੈਦਾ ਕਿਉਂ ਕਰਦਾ? ਪੈਦਾ ਅਕਲ ਦੇਣ ਵਾਸਤੇ ਕਰਦਾ ਸਾਰਿਆਂ ਨੂੰ। ਕਾਲਜ ਕਿਉਂ ਬਣਾਏ ਨੇ? ਅਕਲ ਦੇਣ ਵਾਸਤੇ ਬਣਾਏ ਨੇ। ਇਹ ਤਾਂ ਪਾਠਸ਼ਾਲ ਹੈ, ਧਰਤੀ ਹੈ, ਧਰਮ ਕਮਾਉਣ ਵਾਸਤੇ ਹੈ। ਧਰਤੀ ਥਾਪ ਰੱਖੀ ਧਰਮਸਾਲ, ਧਰਮ ਦੀ ਕਮਾਈ ਇੱਥੇ ਹੋਣੀ ਹੈ। ਧਰਮ ਕਿਹਾ ਜੇ ਗਿਆਨ ਤਾਂ ਧਰਮ ਹੈ, ਧਰਮ ਕੀ ਹੈ? ਗਿਆਨ ਹੈ, ਗਿਆਨ ਲੈਣ ਵਾਸਤੇ ਆਇਆ, ਗਿਆਨ ਦੀ ਕਮੀ ਪੂਰੀ ਕਰਨ ਵਾਸਤੇ। ਹਾਂਜੀ, ਕਰਾਮਾਤ ਰਾਜਾ ਰਸਨਾ ਗ੍ਰਜ ਜਾਨੀਅਤ, ਇੱਕ ਕਰਾਮਾਤ ਕਹਿੰਦੇ ਜਿਹੜੀ ਰਸਨਾ ਆਪਾਂ ਬੋਲਦੇ ਹਾਂ ਨਾ, ਬੁੱਧੀ, ਬੁੱਧੀ ਦੇ ਜਿਹੜੇ ਬੋਲ ਨੇ, ਗ੍ਰਜ ਹੁੰਦਾ ਅੱਗੇ, ਜਿਵੇਂ ਤਲਵਾਰ ਦੀ ਧਾਰ ਹੈ, ਰਸਨਾ ਕਹਿਤਾ ਹੁਣ, ਰਸਨਾ ਅਕਲ ਹੈ, ਅਕਲ ਦੀ ਜਿਹੜੀ ਧਾਰ ਹੈ ਉਹਦੇ ਵਿੱਚ ਵੀ ਕਰਾਮਾਤ ਹੈ। ਭਲੋ ਬੁਰੋ ਜਾਤੇ ਜਗ ਹੋਤ ਪਛਾਨੀਅਤ, ਇਹ ਜਿਹੜੀ ਰਸਨਾ ਹੈ ਇਹਦੇ ਨਾਲ ਭਲਾ ਬੁਰਾ ਪਛਾਣਿਆ ਜਾਂਦਾ। ਜਦੋਂ ਕੋਈ ਆਦਮੀ ਬੋਲਦਾ ਤਾਂ ਉਹ ਤਾਂ ਪਤਾ ਲੱਗਦਾ ਭਲਾ ਇੱਕ ਬੁਰਾ, ਬਿਨਾਂ ਬੋਲੇ ਤਾਂ ਨਹੀਂ ਪਤਾ ਲੱਗਦਾ। ਮੂਰਖਦਾਰ ਗਿਆਨੀ ਦਾ ਬੋਲੇ ਤਾਂ ਪਤਾ ਲੱਗਦਾ। ਜਿਹੜੀ ਗੁਰਬਾਣੀ, ਜਿਵੇਂ ਗੁਰਮੁਖ ਖੋਟੇ ਖਰੇ ਪਛਾਣ, ਗੁਰਮੁਖਾਂ ਦੀ ਬੁੱਧੀ ਹੈ ਜਿਹੜੀ, ਗੁਰਮੁਖਾਂ ਦੀ ਬਾਣੀ ਹੈ ਜਿਹੜੀ, ਉਹ ਖੋਟੇ ਖਰੇ ਦੀ ਪਛਾਣ ਕਰਕੇ ਲੋਕਾਂ ਨੂੰ ਦੱਸਦੀ ਹੈ। ਧਰਮਾਂ ਦੀ ਖੋਟ ਗੁਰਬਾਣੀ ਨੇ ਦੱਸੀ ਹੈ, ਧਰਮ ਭਾਈ ਆਹ ਰਾਹ ਨਾ ਜਾਇਓ, ਇਹ ਰਾਹ ਅੱਗੇ ਕਈ ਡੁੱਬ ਗਏ, ਇਹ ਡੁੱਬਣ ਵਾਲਾ ਰਾਹ ਹੈ, ਇਹ ਰਾਹ ਨਹੀਂ ਜਾਣਾ, ਇਹ ਰਾਹ ਪਾਰ ਗਏ ਨੇ ਪਾਰ, ਜਿਹੜੇ ਬੰਦੇ ਗਏ ਨੇ, ਜਿੰਨਾ ਚਿਰ ਪਾਰ ਵਾਲਿਆਂ ਨਾਲ ਸੰਪਰਕ ਨਹੀਂ ਹੁੰਦਾ ਜਿਹਦਾ ਆਦਮੀ ਦਾ, ਇੱਕ ਆਦਮੀ ਦਾ ਮੋਬਾਈਲ ਹੈ, ਉਹ ਪਾਰ ਵਾਲਿਆਂ ਨਾਲ ਗੱਲ ਕਰ ਰਿਹਾ, ਇੱਕ ਆਦਮੀ ਨੂੰ ਪਤਾ ਹੀ ਕੋਈ ਨਹੀਂ, ਉਹ ਪਾਰ ਵਾਲੇ ਦੱਸਦੇ ਨੇ ਉਹਨੂੰ ਵੀ ਇੱਥੇ ਕਦੀ ਆਇਓ, ਇੱਥੇ ਨਾ ਵੜ ਜਿਓ, ਇੱਥੇ ਵਾਲੇ ਡੁੱਬ ਰਹੇ ਨੇ, ਇੱਧਰ ਨੂੰ ਫਲਾਣੇ ਥਾਂ ਨੂੰ ਐਂ ਆਇਓ ਤਾਂ ਪਾਰ ਹੋਵੋਗੇ। ਜਿਹੜੇ ਪਾਰ ਨਿਕਲ ਗਿਆ ਉਹ ਦੱਸੂਗਾ ਪਾਰ ਦਾ ਰਸਤਾ। ਅਸਲ 'ਚ ਪਾਰ ਏ ਖੜੇ ਹੁੰਦੇ ਨੇ, ਇਹ ਪਾਰੋਂ ਹੀ ਦੱਸ ਰਹੇ ਨੇ। ਸੰਸਾਰ 'ਚ ਹੁੰਦਾ ਹੋਇਆ ਵੀ ਤਾਂ ਕਿਹਾ ਨਾ, ਭੇਦ ਨਾ ਜਾਣੋ ਮਾਨਸ ਦੇਹਾ, ਹਰ ਇੱਕਾ ਸੇਵਕ ਸੋ ਹਰ ਜਿਹਾ, ਉਹ ਸੰਸਾਰ ਤੋਂ ਪਾਰ ਹੁੰਦਾ ਇੱਕ ਪੈਰ ਇੱਧਰ ਹੁੰਦਾ। ਕਰਾਮਾਤ ਚੌਥੀ ਤਨ ਭੀਤਰ ਜਾਨੀ ਹੈ,
ਚੌਥੀ ਕਰਾਮਾਤ ਕਿਹਦੇ ਵਿੱਚ ਹੈ? ਧਨ ਭੀਤਰ ਜਾਨੀ ਹੈ। ਆ ਜਿਹੜਾ ਧਨ ਹੈ, ਨਾਮ ਧਨ, ਗਿਆਨ ਧਨ ਔਰ ਸੰਸਾਰੀ ਧਨ, ਇਹ 'ਚ ਵੀ ਕਰਾਮਾਤ ਹੈ। ਸੰਸਾਰੀ ਧਨ ਵਿੱਚ ਵੀ ਕਰਾਮਾਤ ਹੈ, ਨਾਮ ਧਨ ਵਿੱਚ ਵੀ ਕਰਾਮਾਤ ਹੈ, ਦੋਵਾਂ ਦੇ ਵਿੱਚ ਹੀ ਹੈ। ਸੰਸਾਰੀ ਬੁੱਧੀ 'ਚ ਕਰਾਮਾਤ ਹੈ, ਨਿਰਾਕਾਰੀ ਬੁੱਧੀ 'ਚ ਵੀ ਕਰਾਮਾਤ ਹੈ। ਸੰਸਾਰੀ ਬੁੱਧੀ 'ਚ ਕੀ ਕਰਾਮਾਤ ਹੈ? ਔਰ ਕਿੰਨੀ ਦੁਨੀਆ ਬੇਵਕੂਫ ਬਣਾਈ ਹੋਈ ਹੈ, ਸੱਚ ਤੋਂ ਉਲਟੇ ਰਾਹ ਪਾਈ ਹੋਈ ਹੈ, ਕਰਾਮਾਤ ਹੀ ਹੈ। ਜਿਹੜੀਆਂ ਮਨਵੱਤਾਂ ਬਣਾਈਆਂ ਉਹ ਕਿਹਨੇ ਬਣਾਈਆਂ ਨੇ? ਬੇਵਕੂਫੀ ਨੇ ਤਾਂ ਬਣਾਈਆਂ ਨਹੀਂ, ਸੰਸਾਰੀ ਬੁੱਧੀ ਨੇ ਬਣਾਈਆਂ ਨੇ। ਜਿੰਨੀਆਂ ਠੱਗੀਆਂ ਮਾਰਦਾ ਕੌਣ ਮਾਰਦਾ? ਸੰਸਾਰੀ ਬੁੱਧੀ ਮਾਰਦੀ ਹੈ। ਲੋਕਾਂ ਨੂੰ ਮੂਰਖੰਦ ਘੋਰ ਬਣਾਉਣਾ ਕੌਣ? ਸੰਸਾਰੀ ਬੁੱਧੀ ਕਰਦੀ ਹੈ, ਉਹ ਵੀ ਕਰਾਮਾਤ ਹੈ। ਪਰ ਨੈਗੇਟਿਵ ਕਰਾਮਾਤ ਹੈ, ਉਹ ਨੈਗੇਟਿਵ ਹੈ, ਇਹ ਵੀ ਕਰਾਮਾਤ ਹੈ। ਇੱਕ ਕਰਾਮਾਤ ਕੁਦਰਤ ਤੋਂ ਖਿਲਾਫ ਹੈ, ਇੱਕ ਕਰਾਮਾਤ ਕੁਦਰਤ ਦੇ ਅਨੁਸਾਰ ਹੈ। ਇਹ ਦੋਵੇਂ ਕਰਾਮਾਤਾਂ ਹੀ ਨੇ। ਲੋਕਾਂ ਨੂੰ ਉੱਲੂ ਬਣਾਉਣਾ ਕਰਾਮ, ਇਹਨਾਂ ਕੋਲ ਉੱਲੂ ਬਣਾਉਣ ਦੀ ਕਰਾਮਾਤ ਤਾਂ ਹੈ, ਅੱਜ ਫੜੇ ਵੀ ਤਾਂ ਹੀ ਗਏ, ਐਂ ਕਹਿ ਰਹੀ ਆ ਉਹ। ਕਰਾਮਾਤ ਇਹਨਾਂ ਕੋਲ ਵੀ ਹੈ, ਗੱਲ ਕਹਿ ਗਈ ਅੱਜ, ਦੱਸਿਆ ਵੀ ਹੈ ਨਹੀਂ। ਕਰਾਮਾਤ ਇਹਨਾਂ ਕੋਲ ਵੀ ਹੈ ਕਹਿਣ ਦਾ ਉਹਦਾ ਮਤਲਬ ਹੈ, ਪਰ ਲੋਕਾਂ ਨੂੰ ਮਿਸਯੂਜ ਕਰਨ ਪੁੱਠੇ ਰਾਹ ਪਾਉਣ ਦੀ ਕਰਾਮਾਤ ਹੈ। ਉਹ ਠੱਗੀ ਮਾਰਦਾ ਕੋਈ ਠੱਗ, ਕਰਾਮਾਤ ਹੈ ਉਹਦੀ, ਕਰਾਮਾਤ ਹੈ ਬਈ। ਲਾਲਚ ਦਿੰਦਾ, ਲਾਲਚ ਨਾਲ ਫਸਾਉਂਦਾ। ਹੁਣ ਇੱਕ ਮੱਛੀ ਹੈ, ਉਹਨੂੰ ਕੁੰਡੀ ਸੁੱਟਦੇ ਹਾਂ, ਕੁੰਡੀ ਦੇ ਉੱਤੇ ਕੁਛ ਲਾ ਕੇ, ਕਰਾਮਾਤ ਹੈ ਨਾ? ਬੁੱਧੀ ਦੀ ਅਕਲ ਦੀ ਕਰਾਮਾਤ ਹੈ ਵੀ ਮੱਛੀ ਦੀ ਕਮਜ਼ੋਰੀ ਦਾ ਪਤਾ ਹੈ, ਉਹਨੇ ਇਹਨੂੰ ਮੂੰਹ ਮਾਰਨਾ, ਫਸ ਜਾਣੀ ਹੈ ਕੁੰਡੀ ਮੱਛੀ ਆ। ਇਹ ਫਸਾਉਂਦੇ ਨੇ ਸੰਤ ਮੱਛੀ ਆਟਾ ਲਾ ਕੇ ਕੁੰਡੀ ਨੂੰ, ਲਾਲਚ ਦੇ ਕੇ ਵੀ ਮੱਛੀਆਂ ਫਸ ਜਾਂਦੀਆਂ ਨੇ। ਜਾਂ ਫਿਰ ਜਾਲ ਹੈ, ਜੰਮਦੇ ਜਾਲ 'ਚ ਫਸਾਉਂਦੇ ਨੇ, ਇਹ ਕਰਾਮਾਤ ਹੈ ਇਹਨਾਂ ਕੋਲ। ਆਪਣੇ ਜਾਲ 'ਚ ਫਸਾਉਣ ਦਾ ਮਤਲਬ ਜੰਮਦੇ ਜਾਲ 'ਚ ਫਸਾਉਣ, ਇਹਨਾਂ ਕੋਲ ਵੀ ਜਿਹਨੇ ਜਾਲ ਬਣਾਇਆ ਕਰਾ, ਉਹਦੀ ਬੁੱਧੀ ਨਹੀਂ ਸੀ ਤੇਜ, ਐਂ ਜਾਂ ਬਣਾਓ, ਐਂ ਜਾਵਾਂਗੇ, ਐਂ ਮੱਛੀ ਆਊਗੀ ਵਿੱਚ ਫਸ ਜੂਗੀ ਜਾਲ 'ਚ, ਬਸ ਉਹ ਵੀ ਕਰਾਮਾਤ ਹੈ। ਦੋਵੇਂ ਕਰਾਮਾਤਾਂ ਨੇ, ਅਸ ਦੀ ਵੀ ਕਰਾਮਾਤ ਹੈ, ਉਹ ਅਸ ਦਾ ਮਿਸਯੂਜ ਹੈ, ਉਹ ਅਸ ਦਾ ਮਿਸਯੂਜ ਹੈ। ਜਿਹੜੀ ਮਨੁੱਖੀ ਬੁੱਧੀ ਹੈ ਉਹਦੇ 'ਚ ਨੈਗੇਟਿਵ ਪੋਜ਼ੀਟਿਵ ਦੋਵੇਂ ਕਰਾਮਾਤਾਂ ਨੇ। ਜੇ ਤਾਂ ਭਾਣੇ 'ਚ ਰਹਿ ਕੇ ਚੱਲਦੀ ਹੈ ਬੁੱਧੀ, ਫਿਰ ਤਾਂ ਉਹਦੇ 'ਚ ਭਾਣੇ ਵਾਲੀ ਕਰਾਮਾਤ ਹੈ, ਸੱਚ ਵਾਲੀ ਕਰਾਮਾਤ ਹੈ। ਜੇ ਉਹ ਤੋਂ ਵਿਰੋਧ ਕਰਦੀ ਹੈ ਫਿਰ ਝੂਠ ਵਾਲੀ ਕਰਾਮਾਤ ਹੈ, ਫਿਰ ਡਬੋਲਣ ਵਾਲੀ ਹੈ। ਕਰਾਮਾਤਾਂ ਦੋ ਹੀ ਨੇ, ਪਰ ਡਬੋਣ ਵਾਲੀ ਕਰਾਮਾਤ ਸਜ਼ਾ ਪਾਉਣ ਵਾਲੀ ਹੈ, ਦਰਗਾਹ 'ਚ ਉਹਨੂੰ ਸਜ਼ਾ ਮਿਲਦੀ ਹੈ, ਬੇਇੱਜ਼ਤੀ ਹੁੰਦੀ ਹੈ। ਪਹਿਲੀ ਕਰੂਪ ਕੁਜਾਤ ਕੁਲੱਖਣੀ ਸਹੁਰੇ ਪਈਏ ਬੁਰੀ, ਜਿਹੜੀ ਪਹਿਲੀ ਬੁੱਧੀ ਸੀ ਕਰਾਮਾਤ ਉਹ 'ਚ ਵੀ ਸੀ, ਕਹਿੰਦੇ ਮੇਰੇ ਵਿੱਚ ਕਲਕਤਾ ਹੋ ਰਹੇ ਕਰਾਮਾਤ ਸੀ। ਅੱਜ ਤਾਈਂ ਉਹਨੂੰ ਗਾਈ ਜਾਂਦਾ, ਲੋਕਾਂ ਨੂੰ ਪਤਾ ਹੀ ਨਹੀਂ ਵੀ ਇਹ 'ਚ ਕਮੀ ਕੀ ਹੈ। ਗੁਰੂ ਗੋਬਿੰਦ ਦੋ ਖੜੇ ਕਾਕੇ ਲਾਗੂ ਪਾਏ, ਕਰਾਮਾਤ ਹੈ ਗੋਬਿੰਦ ਔਰ ਗੁਰੂ ਦੋਏ ਇੱਕ ਬਣਾ ਤੇ, ਪਤਾ ਹੀ ਨਹੀਂ ਲੱਗਿਆ ਕਿਸੇ ਨੂੰ ਵੀ ਠੱਗੀ ਕਰ ਗਿਆ ਕਬੀਰ, ਧੋਖਾ ਖਾ ਗਿਆ ਇੱਥੇ। ਧੋਖੇ 'ਚ ਰਹਿਣਾ ਵੀ ਕਰਾਮਾਤ ਹੈ, ਆਪਣੇ ਗਿਆਨ ਦਾ ਭਰਮ ਹੋ ਜਾਣਾ ਵੀ ਕਰਾਮਾਤ ਹੈ। ਇਹ ਕਹਿੰਦੀ ਹੈ ਇਹ ਜਮਦੀ ਕਰਾਮਾਤ ਹੈ, ਜਮਦੇ ਜਾਲ 'ਚ ਫਸ ਜਾਣਾ, ਇਹ ਜਮਦੀ ਕਰਾਮਾਤ, ਆਪਣੀ ਕਰਾਮਾਤ ਨਹੀਂ ਹੈ। ਘਰ ਕੀ ਬੁਲਾਈ ਅਵਰ ਸਿਖਾਈ, ਮੂਸਾ ਦੇਖ ਡਰਾਈ ਰੇ, ਇੱਕ ਐਸੀ ਸਿੱਖਿਆ ਵੀ ਹੈ ਬਿੱਲੀ ਨੂੰ ਦੇ ਦਿੱਤੀ ਜਾਵੇ ਜਾਂ ਚੂਹੇ ਤੋਂ ਡਰਨ ਲੱਗ ਜਾਂਦੀ ਹੈ, ਕਰਾਮਾਤ ਨਹੀਂ ਹੈ। ਬਿੱਲੀ ਚੂਹੇ ਤੋਂ ਡਰੇ, ਕਰਾਮਾਤ ਨਹੀਂ। ਬਿੱਲੀ ਨੂੰ ਚੂਹੇ ਤੋਂ ਡਰਨ ਲਾ ਦਿੱਤਾ, ਇਹ ਕਰਾਮਾਤ ਨਹੀਂ ਹੈ। ਘਰ ਕੀ ਬੁਲਾਈ, ਘਰ ਕੀ ਬੁੱਧੀ ਬੁਲਾਈ ਅਵਰ ਸਿਖਾਈ, ਜੇ ਸਿੱਖਿਆ ਹੋਰ ਦੇ ਦੇਵੇ, ਪੂਸਾ ਦੇਖ ਡਰਾਈ ਰੇ, ਚੂਹੇ ਤੋਂ ਡਰਨ ਲੱਗ ਜਾਂਦੀ, ਇਹ ਵੀ ਕਰਾਮਾਤ ਹੈ। ਪਰਮ ਗਿਆਨੀਆਂ ਨੇ ਕੋਲ ਇਹ ਕਰਾਮਾਤ ਹੈ, ਬ੍ਰਹਮ ਗਿਆਨੀਆਂ ਕੋਲ ਦੂਈ ਕਰਾਮਾਤ ਹੈ।
ਉਹਨਾਂ ਕਹਾ ਹੂ ਬਿਲ ਬਿੱਲ ਦੀ ਕੈਟ ਬਿੱਲੀ ਦੇ ਗਲ 'ਚ ਟੱਲੀ ਪਾਊਗਾ ਕੌਣ ਆ ਜਾਓ ਸਾਰੇ ਸਾਰੇ ਚੂਹਿਆਂ ਨੂੰ ਚੈਲੇਂਜ ਕਰ ਦਿੰਦੀ ਹੈ ਉਹ ਕਹਿੰਦਾ ਹੂ ਬਿਲ ਬਿੱਲ ਦੀ ਕੈਟ ਜਾਂ ਚੂਹੇ ਨੂੰ ਬਿੱਲੀ ਨੂੰ ਪਤਾ ਲੱਗਦਾ ਨਾ ਵੀ ਚੂਹੇ ਤਾਂ ਕੁਛ ਵੀ ਨਹੀਂ ਫਿਰ ਛਾਲ ਮਾਰ ਕੇ ਬਾਹਰ ਆਈ ਵੀ ਆ ਜਾਓ ਸਾਰੇ ਕੋਈ ਵੀ ਨਹੀਂ ਚੂਹਾ ਆਉਂਦਾ ਫਿਰ ਚੂਹਾ ਕੋਈ ਵੀ ਨਹੀਂ ਨਿਕਲਦਾ ਕਰਾਮਾਤ ਵਾਲਾ ਸੰਤ ਫਿਰ ਕੋਈ ਵੀ ਨਹੀਂ ਨਿਕਲਦਾ ਨਹੀਂ ਡਰਾਉਂਦੇ ਰਹੇ ਨੇ ਸੰਤ ਕੀ ਦਿੰਦਾ ਸਮਝ ਨਹੀਂ ਡਰਾਉਂਦੇ ਰਹੇ ਨੇ ਨਾ ਹੁਣ ਆਉਣ ਸੰਤ ਬਿੱਲੀ ਤਾਂ ਬਾਹਰ ਆ ਗਈ ਚੂਹਿਆਂ 'ਤੇ ਬਿੱਲੀ ਨੇ ਚੈਲੇਂਜ ਕਰਤਾ ਵੀ ਆਓ ਥੋੜ੍ਹੀ ਦੇਖੀਏ ਕਰਾਮਾਤ ਹੁਣ ਚੂਹੇ ਭੱਜ ਲਏ ਖੱਡਾਂ 'ਚ ਵੜ ਗਏ ਸਾਰੇ ਚੂਹੇ ਲੋਕ ਡਰਾਤੇ ਸਾਰੇ ਸਿੱਖਿਆ ਹੋਰ ਦੇਤੀ ਨਾ ਆਹ ਗੱਲ ਸੀ ਅਸਲ ਚ ਅਵਰ ਸਿਖਾਈ ਸਿੱਖਿਆ ਹੋਰ ਦੇਤੀ ਗੁਰਮਤ ਤੋਂ ਉਲਟ ਸਿੱਖਿਆ ਦੇਤੀ ਇਹ ਚੂਹਿਆਂ ਤੋਂ ਡਰ ਚੂਹੇ ਕੌਣ ਨੇ ਜਮ ਜਮ ਜਮਦੇ ਮੂਹਰੇ ਤਾਂ ਵੀ ਚੂਹੇ ਹੀ ਨੇ ਸੰਤ ਚੂਹੇ ਹੀ ਨੇ ਜਮਦੇ ਸਾਹਮਣੇ ਪਰ ਕਾਲ ਦੇ ਸਾਹਮਣੇ ਚੂਹੇ ਰਹੇ ਉਹ ਵਿਵੇਕ ਬੁੱਧੀ ਤਾਂ ਬਿੱਲੀ ਹੈ ਇਹ ਤਾਂ ਚੂਹੇ ਨੇ ਦੇ ਮੂਹਰੇ ਵਿਵੇਕ ਬੁੱਧੀ ਛੱਡ ਦਿੱਤੀ ਗੁਰੂ ਵਾਲੀ ਇਹ ਚੂਹਿਆਂ ਤੋਂ ਡਰਨ ਲੱਗ ਗਏ ਸਿੱਖ ਤਾਂ ਸਿਰ ਚੜ ਗਏ ਹਾਂਜੀ ਉਹ ਹੋ ਤਰੰਕ ਤੇ ਰਾਵ ਧਰੋ ਤਹਿ ਮਾਨੀ ਹੈ ਕਰਾਮਾਤ ਚੌਥੀ ਤਨ ਭੀਤਰ ਜਾਨੀ ਹੈ ਕਹਿੰਦੇ ਤਨ ਦੇ ਵਿੱਚ ਕਰਾਮਾਤ ਹੈ ਜਿਹੜਾ ਰੰਕ ਹੁੰਦਾ ਰਾਜਾ ਬਣ ਜਾਂਦਾ ਭਾਈ ਪਰਸੂ ਪਰਸਾ ਪਰਸਰਾਮ ਆਇਆ ਤੇਰੇ ਤੀਨ ਨਾਮ ਪਰਸੂ ਨੂੰ ਪਰਸਾ ਕਹਿਣ ਲੱਗ ਗਏ ਪਰਸੇ ਨੂੰ ਪਰਸੂ ਕਹਿਣ ਲੱਗ ਗਏ ਫਿਰ ਪਰਸਰਾਮ ਹੋ ਗਿਆ ਮਾਇਆ ਕਰਕੇ ਹੋ ਗਿਆ ਨਾ ਰਾਜੇ ਤੱਕ ਪਹੁੰਚ ਜਾਂਦਾ ਇਹ ਰਾਜਾ ਬਣਾ ਦਿੰਦੀ ਹੈ ਧਨ ਸੰਸਾਰੀ ਔਰ ਜਿਹੜਾ ਦੂਆ ਧਨ ਹੈ ਉਹ ਵੀ ਬਣਾ ਦਿੰਦਾ ਉਹ ਤਾਂ ਕਹਿੰਦੇ ਨੇ ਫਿਰ ਪੰਡਿਤ ਸੂਰ ਛਤਰਪਤੀ ਰਾਜਾ ਭਗਤ ਬਰਾਬਰ ਔਰ ਨਾ ਕੋਏ ਉਹਦੇ ਬਰਾਬਰ ਤਾਂ ਛਤਰਪਤੀ ਰਾਜਾ ਵੀ ਹੈ ਨਹੀਂ ਉਹ ਤਾਂ ਸਰਸ਼ਾਹ ਪਾਤਸ਼ਾਹ ਹੈ ਉਹ ਨਾਮ ਧਨ ਬਣਾਉਂਦਾ ਸੰਸਾਰੀ ਧਨ ਵੀ ਬਣਾਉਂਦਾ ਨਾਮ ਧਨ ਵੀ ਬਣਾਉਂਦਾ ਦੋਵੇਂ ਗੱਲ ਦੋਵੇਂ ਪਾਸੇ ਲੱਗੂ ਦੇਖੋ ਜਿਵੇਂ ਆਦਿ ਬਾਣੀ ਲੱਗਦੀ ਹੈ ਨਾ ਇਹ ਕਰਾਮਾਤ ਤਾਂ ਦੋਵੇਂ ਪਾਸੇ ਲੱਗੀ ਜਾਂਦੀਆਂ ਨੇ ਵੀ ਆਦਿ ਬਾਣੀ ਵੀ ਦੋਵੇਂ ਆਹਾਂ ਨਾਨਕ ਦਾਸ ਮੁਖ ਨਾਨਕ ਦਾਸ ਮੁਖ ਗੋਬਿੰਦ ਦਾਸ ਹੈ ਤੁਮਾਰ ਨਾ ਇਹ ਵੀ ਦਾਸ ਹੈ ਦਾਸ ਗੋਬਿੰਦ ਸਿੰਘ ਫਤਿਹ ਖਾ ਦਾਸ ਹੈ ਫਤਿਹ ਖਾਲਸਾ ਦਰਸ ਪਰਸ ਮਿਟੈ ਦਾਸ ਜੋ ਬੋਲਦਾ ਆਹਾਂ ਉਹਾਂ ਸੱਚ ਹੁੰਦਾ ਦਾਸ ਦੀ ਬੋਲੀ ਹੋਈ ਹੈ ਇਹ ਗੱਲ ਆਹਾਂ ਉਹਾਂ ਸੱਚ ਹੈ ਇਹ ਹੋਰ ਕੀ ਚਾਹੁੰਦੇ ਨੇ ਕੀ ਸਬੂਤ ਚਾਹੁੰਦੇ ਨੇ ਦਸਮ ਪਾਤਸ਼ਾਹ ਦਾ ਲਿਖਿਆ ਹੋਇਆ ਨਹੀਂ ਲਿਖਿਆ ਹੋਇਆ ਹੋਰ ਕੀ ਸਬੂਤ ਦਈਏ ਇਹਨਾਂ ਨੂੰ ਚਾਉ ਪਈ ਕਰਾਮਾਤ ਇਨ ਮੈਂ ਨਹਿ ਜਾਨੋ ਇਹ ਸਭ ਧਨ ਉਪਾਏ ਪਹਿਚਾਨੋ ਕਰਾਮਾਤ ਇਹਨਾਂ ਦੇ ਵਿੱਚ ਕੁਛ ਨਹੀਂ ਹੈਗਾ ਇਹ ਸਭ ਧਨ ਉਪਾਏ ਪਹਿਚਾਨੋ ਹਾਂ ਇਹ ਸਾਰੇ ਧਨ ਸੰਸਾਰੀ ਜਿਹੜੇ ਨੇ ਇਹ ਤਾਂ ਇਹਨਾਂ ਦੇ ਉੱਪਰ ਹੈ ਉਹ ਸਾਰਾ ਜਿਹੜਾ ਪਰਮੇਸ਼ਰ ਹੈ ਉੱਪਰ ਹੈ ਫਿਰ ਵੀ ਸੰਸਾਰੀ ਲੋਕ ਜਿਹੜੇ ਅਸੀਂ ਹੈਗੇ ਹਾਂ ਸਾਡੇ ਜੀ ਨਹੀਂ ਕਰਾਮਾਤ ਕਰਾਮਾਤ ਪਰਮੇਸ਼ਰ ਜੀ ਹੈ ਜੰਮਣ ਮਰਨਾ ਉਹਦੇ ਹੱਥ 'ਚ ਹੈ ਸਾਨੂੰ ਅਕਲ ਸਭ ਕੁਝ ਉੱਥੋਂ ਹੀ ਮਿਲਦਾ ਚਮਤਕਾਰ ਇਨਵੇਂ ਜੋ ਹੋਈ ਦਰਦਰ ਭੀਖ ਨਾ ਮੰਗੈ ਕੋਈ ਉਹ ਭਾਈ ਲੋਕਾਂ 'ਚ ਕੋਈ ਕਰਾਮਾਤ ਕਿਸੇ 'ਚ ਵੀ ਨਹੀਂ ਹੈ ਇੱਥੇ ਸੰਸਾਰ ਜਿਹੜੇ ਲੋਕ ਕਰਾਮਾਤਾਂ ਦੀਆਂ ਗੱਲਾਂ ਕਰਦੇ ਨੇ ਝੂਠ ਬੋਲਦੇ ਨੇ ਜੇ ਇਹਨਾਂ 'ਚ ਕੋਈ ਕਰਾਮਾਤ ਹੁੰਦੀ ਦਰਦਰ ਭੀਖ ਕਿਉਂ ਮੰਗਦੇ ਫਿਰ ਨੇ ਸਾਰੇ ਹੁਣ ਦੱਸੋ ਵੀ ਕਰਾਮਾਤ ਤੋਂ ਤਾਂ ਇੰਨੀ ਖਿਲਾਫ਼ ਹੈ ਦਸਮ ਦੀ ਬਾਣੀ ਇਹਨੂੰ ਵੀ ਮੰਨਦੇ ਨੇ ਸੰਤ ਕਰਾਮਾਤਾਂ ਨਾਲ ਸਾਡਾ ਭਰਿਆ ਪਿਆ ਉੱਥੇ ਇਤਿਹਾਸ ਉਹ ਕਿੱਥੋਂ ਆਇਆ ਹੋਇਆ ਇਹ ਦੱਸੋ ਜਿਹੜਾ ਸਿੱਖਾਂ ਦਾ ਇਤਿਹਾਸ ਕਰਾਮਾਤ ਨਾਲ ਭਰਿਆ ਹੋਇਆ ਉਹ ਕਿਵੇਂ ਆ ਗਿਆ ਕਦ ਆ ਗਿਆ ਲਾਸਟ ਵਾਲਾ ਗੁਰੂ ਸਾਡਾ ਇਹ ਕਹਿੰਦਾ ਲਾਸਟ ਵਾਲਾ ਗੁਰੂ ਇਹ ਕਹਿੰਦਾ ਔਰ ਆਪਣੇ ਗ੍ਰੰਥ ਦੇ ਅਖੀਰ ਵਿੱਚ ਇਹ ਲਿਖੀਆਂ ਨੇ ਪਿਤਰੀਆ ਚਰਿੱਤਰ ਅਖੀਰ 'ਚ ਲਿਖਿਆ ਹੋਇਆ ਲਾਸਟ ਵਾਲੇ ਉਪਦੇਸ਼ ਦੇ ਵਿੱਚ ਤ੍ਰਿਆ ਚਰਿੱਤਰ ਹੈ ਜੋ ਕੁਛ ਅਸੀਂ ਬਚਾਓ ਕਰਨਾ ਤਾਂ ਸਿੱਖਿਆ ਦੇਣੀ ਤੀ ਇਹ ਬਹੁਤ ਕੁਛ ਸਿੱਖਿਆ 'ਚ
पर ए तो भी खिलाफ आ गया जिन्हों लोगों ने करामात वालिया साखियां लिखाइया हुई ने ना मीणिया ने वह मीणे ग्रंथ तो खिलाफ ने मिशनरी जे ये ग्रंथ होया वो सारा इतिहास खराब हो जूगा इन्हों का लिखाया हुआ मेहनत की हुई कारण है वो जो कुछ कहा होया ना उत्थे मीणिया ने करामात वो बेरी थले आ हो गया करामात होगी जोड़िया हुई ने साखियां वो सारिया ही मतलब है साखियां रद्द हो जाएगियां आ कलियो ही रद्द कर देंदी है कि तो करामात के खिलाफ नहीं तुहानू मिलदा आदे विच सबूत खिलाफ सी वो यह सारे ही स्पोक्समैन जोगिंदर सिंह खिलाफ सी वो निरंकारी जिहड़ा मान सिंह खिलाफ सी दसम ग्रंथ ते पर जिदन करामात ने खिलाफ लिखना तो यही चरित्र लिखना पिया स्पोक्समैन छपिया यह चरित्र का हवाला दिता करामात के खिलाफ फिर कहते मन गए बी वह करामात के खिलाफ कितने कोई हवाला ही नहीं आता सब चरित्र से यह चरित्र का हवाला स्पोक्समैन ने आप छापिया वह त्रिया चरित्र तो तू खिलाफ है जिदन तेन लोड़ पी उदन तह हवाला देता तू तो कपटी आदमी है तेरे वर्गा झूठा ही कोई नहीं तू तो अपराधी है ये चरित्र क्यों छापिया था फिर यह तो त्रिया चरित्र के बच्चे है ये तो सीख्या फिर उधर तेन ठीक लग्या ऊँ खिलाफ है बहुत छात्र आदमी ने यह और जेडे ते केस बने ने छुटके दिखावे उन्होंने चाहे ये तो बादल ने वधिया कीता है जेड़ा बंदा नहीं स्टैंड लिया हो खिलाफ साढ़े ना रोण का केस वो मेरे तक पुलिस ने ही नहीं चलान किया कोर्ट में मैं तो यह कहा भी शायद कोर्ट ही देता होस पुलिस नहीं मनी वो कहते बनता ही नहीं केस तेरे ते जो पुलिस ने अपने नाल बयान लए ने पुलिस ने कहता भी केस तो बनता ही नहीं है असी नहीं बना सकते केस क्यों जो असी केस बनाता ड्यूटी साड़ी है प्रूव करिए साथे प्रूफ नहीं हो सकना गुरमत अनुसार जब उन्होंने सारी गल दसी गुरबाणी का कहने बनता ही नहीं केस असी किवें प्रूफ करा असी बेइज्जती करवाउणी है गांह जाके असी नहीं केस बनाउंदे तां उन्होंने जिन्हें दरखास्त दित्ती वह सदे फिर वो आए ही नहीं उन्होंने एड्रेस गलत है बथेरे टोड़े उन्होंने लभे ही नहीं तो जे सानू जे सारा केस दिंदे असी हुण दे देण चलाण हुण लड़न तैयार हाँ असी ये करवा देन चलान साडा अकाल तख्त वाले भेज देन कोर्ट विच केस असी लड़न तैयार भजवा देने केस ये पार्टी ये बन जाण उत्थे 295 असी केस लड़ लाँगे साबित करांगे असी निर्दोष असी गुरमत अनुसार गल कहने या ये साबित करन ये कहना भी कोर्ट विच केस है मेरा क्यों नहीं माफ किया तेरा कोर्ट विच चलान होया होया पुलिस ने तू साडे बराबर किवें आ गया उत्थे भी ब्लैकमेल करता है इहदा कम झूठ बोलना ब्लैकमेल करना वो मेरे अपनी आड़ दे विच साडी आड़ च बचदा साडा चलान नहीं भाई किया पुलिस ने सानू तो हुण पता लग्या भी चलान नहीं किया वो तो हुण पता लग्या भी चलान नहीं किया कोई टाइम है ना कहिंदे भी बनता नहीं केस साड़ी समझ तो बाहर असी चलान नहीं करना तो हम पुलिस की मर्जी है तफ्तीश पुलिस का शुरू करते पुलिस की मर्जी है केस बनावे चाहे ना बनावे वह कहते असं उस आदमी लभद आदमी मिल गया असं खिलाफ करा परचा भी वह साबित करे तैं जो सानू ब्लैकमेल करके झूठी दरखास्त दी है तेरे ते 82 लावे नहीं तू साबित कर सकू असी उसे 82 ला देनी ਹੋਈ ਨਾ ਇੱਥੇ 82 ਲੱਗੀ ਹੈ 82 ਲੱਗੀ ਹੈ ਉਹਨਾਂ 'ਤੇ ਸ਼ਿਕਾਇਤ ਕੀਤੀ ਰਾਜੇ ਕੋਲ ਆ ਕੇ ਰਾਜੇ ਨੇ 82 ਉਹਨਾਂ 'ਤੇ ਲਾਤੀ ਐਸਾ ਹੀ ਉਹ ਪੁਲਿਸ ਵਾਲਾ ਸੀ ਜਿਹਨਾਂ ਨੇ ਸਾਡੇ ਬਿਆਨ ਲਏ ਨੇ ਇਮਾਨਦਾਰ ਸੀ ਬੰਦੇ ਸਮਝਦਾਰ ਸੀ ਬੰਦੇ ਉਹ ਕਹਿੰਦੇ ਅਸੀਂ ਉਹਨਾਂ 'ਤੇ 82 ਲਾਉਣੀ ਅਤੇ ਇਹਨਾਂ ਨੂੰ ਤਾਂ ਉਹ ਸਿਆਣੇ ਸੀ ਸਦਾਈਆਂ ਨੂੰ ਹੁਣ ਇਹਨਾਂ ਨੂੰ ਵੀ ਪਤਾ ਲੱਗ ਗਿਆ ਹੁਣ ਸਮਝ ਗਏ ਇਹ ਗੱਲ ਉਹ ਮੈਂ ਕਿਹਾ ਪੁੱਛੇ ਲਿਆ ਕਰੋ ਸਦਾਈਓ ਜੇ ਤੁਹਾਨੂੰ ਅਕਲ ਨਹੀਂ ਮੇਰੇ 'ਤੇ ਪੁੱਛ ਲਿਆ ਕਰੋ ਜਿੱਥੋਂ ਕੋਈ ਗੱਲ ਕਹੀ ਹੈ
तसली कर लिया करो अपनी, या उन्हू कहता साड़ी तसली करा दे, वो कहते ठीक है हूँ गांह कर लिया करा चलो मगा जे हूँ भी अकल आ गई बथेरी है फिर भी ठीक है, गांह यह जे काम ना करो तुम अपने आप फसा लें जोड़ा तनखा लैके उन्होंने कहा भाई साबित कर थोड़े तो बर्डन क्यों आवे तू कह सी तसली करा दे आ साडे विद्वान ने बैठे इन्हों की तसली करा दे जे ये कहे सू रिपोर्ट दे विद्वान भी हाँ केस बनता है उस आधार से असी बनावे जे नहीं बनू फिर विद्वानों फड़ लाँगे अपने जुम्मे ना रखा करो विद्वाना का एक पैनल बना दो विद्वाना से रिपोर्ट मंग ली जे विद्वाना ने कहता जिम्मे सरकार च हों जो ना राय देती बनता है केस बनाता वो राय थोड़े को जे कल गल होती है विद्वान फड़ ले दसो तुम कद किया फिर बरी हो अकाल तख्त फिर बरी है भी तुम आ गलत राय दी सू खड़े कर ले दरखास्त वाले मुलजम बना ले आऊगा ठीक थोते सिखे लाओ साते कुछ थोनू तो अकल है नहीं जो इन सब हूं परतम संघारो ते पाछे कछु मोहे उजारो कहने पहला इना सारेयां दा परतम संघारो सब हूं संघारो इना दा इना नू सारेयां नू संघार दो खत्म कर दो ते पाछे कछु मोहे और कहंदे भी तुसी पहला इना नू खत्म करो झूठ नू खत्म करो ओदे बाद जे मेरे च कोई झूठ है मैनू खत्म कर दो मैनू भी फांसी चाड़ दो सत बात हम तुम्हें जिन्नी मेरे च समझ सी करा माती मैं अपनी कहन दा उहदा मतलब की है मैं अपनी अकल नाल पखंडवाद खत्म करना था राजे थे लेके आना था तेरे थे मैं अपनी अकल वरती है चरित्र खेलिया मैं तो कहन दा मतलब है मैं चरित्र नाल अपनी अकल दे चरित्र नाल इन्हां दा पखंडवाद खत्म करना सी मैं भवानी बनी पखंड किया इन्होंने मेरी शिकायत की मैं जाल च फसाए ने तो मेरा चरित्र सी मेरे च कोई करा मा ना मैं कहा किसी नूं मेरे च करा मात है मैं कद कहा मैं भवानी जरूर कहा ठीक है इन्होंने शिकायत की ये तो मैं इन्होंने दौ खेलिया जाल च फस गए तुसी भी खिलाफ हो जे अपराध किया मैं इन्हों नंगे करना झूठ पखंड थोड़े को राजे को नंगा करना जो अपराध किया है जे किसी चोर डाकू का डाका या कोई चीज अपराध नंगा किया कोर्ट में दस्या है पब्लिक नू दस्या है जे ये अपराध है मैनू सज़ा दे लो बाद पहला मुलजमान तो संघारो मैनू भी सज़ा दे लो सत बात हम तुम्हें सुनाई अब सो करो जो तुम्हें सुहाई कहने मैं तो तुम्हें सच बोलता आ जड़ा तेन चंगी लगती है गल राजे कहती कर ला अब सो करो जो तुम्हें सुहाई जो तेन चंगा लगे जो तेन चंगा लगे सुहाई का मतलब सोहना लगे जो तेन चंगा लगता है वह कर ला जो तेरी समझ है तेन हूँ जो सर जो अदालत चाहे वह कर ले वचन सुनत राजा हर खाना बाए गल सुन के राजा बड़ा खुश होया अतक दियो तह त्रिको दाना उन बहुत सारा तान दे के कहंदा भी जा शाबाश है तेरे तैं अपनी अकल नाल आ किड्डा बड़ा मसला हल करता ये लोकां नू बेवकूफ बना रहे सी ते वो आप ही बेवकूफ बनाउण च अंदरों दा दुखी सी पर कहंदा सी इन्हां नू हटावां किवें एक औरत ने कैसी अकल दे नाल लिया के कठहरे च खड़े कर ले उन्होंने दौ नाले उही टाले दौ ना दा ही है उही टह गए जगत मात तिन त्रियो जो कहायो देह प्रसाद निज प्राण बचायो जगत मात तिन त्री जो कहायो उस स्त्री ने जगत मात जो कहाया सी पर प्राण बचा गई फिर भी अपनी अकल ना देह प्रसाद निज प्राण बचायो क्यों जगत मात नूं जगत मात कहा उन्हें उन्हें कहा है ना भाई मैं तां उन्हूं गुरु मनदी हाँ ओ ही पैदा करता है अपने च नहीं करा मात उन्हें मनी मेरे च करा मात वो कहंदी जगत मात मैं जिहड़ा कहा लिया आप ये मैं गलती की
ਇਹ ਜ਼ਰੂਰ ਗਲਤੀ ਕੀਤੀ ਹੈ, ਪਰ ਕੀਤੀ ਸੀ ਇਹਨਾਂ ਨੂੰ ਫਸਾਉਣ ਵਾਸਤੇ। ਜਗਤਮਾਨ ਮੈਂ ਨਹੀਂ ਹੈਗੀ, ਜਗਤਮਾਨ ਤਾਂ ਉਹੀ ਹੈ, ਪਰ ਮੇਰਾ ਫਰਜ਼ ਬਣਦਾ ਸੀ ਇਹਨਾਂ ਨੂੰ ਨੰਗੇ ਕਰਨ ਦਾ, ਉਹ ਮੈਂ ਚਰਿੱਤਰ ਖੇਲ ਲਿਆ। ਹੁਣ ਜਗਤਮਾਤ ਦਾ ਮਸਲਾ ਵੀ ਹੈ, ਜਿਹੜੀ ਚੰਡੀ ਜਗਤਮਾਤ ਕਹੀ ਹੈ ਦਸਮ ਪਾਤਸ਼ਾਹ ਨੇ, ਜਿਹੜੀ ਔਰਤ ਨੂੰ ਇਹ ਕਹਿੰਦੇ ਨੇ ਜਗਮਾਤ ਪੰਡਿਤ, ਉਹ ਤਾਂ ਮੰਨਦੀ ਨਹੀਂ ਵੀ ਮੈਂ ਜਗਮਾਤ ਹਾਂ ਨਹੀਂ, ਔਰਤ ਹੈ, ਔਰਤ ਹੈ, ਉਹ ਤਾਂ ਕਹਿੰਦੀ ਮੈਂ ਜਗਤਮਾਤ ਅਪਰਾਧ ਕੀਤਾ ਕਹਿ ਕੇ ਮੈਂ ਜਗਤਮਾਤ ਹਾਂ। ਕਹਿ ਮਸਲੇ ਹੱਲ ਨੇ, ਔਰਤ ਜਗਮਾਤ ਨਹੀਂ ਹੁੰਦੀ, ਉਹ ਆਪ ਮੰਨਦੀ ਹੈ ਜੋ ਕਹਾਈ ਹੈ ਜਗਮਾਤ। ਖੁਦਾ ਦਾ ਘਰ ਮਸਜਿਦ ਨਹੀਂ ਹੁੰਦੀ, ਇਹ ਮੰਨ ਗਏ, ਆਪੇ ਮੰਨੇ ਹੋਏ ਨੇ ਉੱਥੇ। ਹੁਣ ਜੇ ਕੋਈ ਕਹਿੰਦਾ ਹੁੰਦਾ ਤਾਂ ਹੁਣ ਦਿਖਾ ਦੇਵੇ ਕਰਾਮਾਤ, ਫਿਰ ਕੀ ਆ ਜੇ ਅੱਜ ਕੋਈ ਇਹਦੇ ਨਾਲ ਨਹੀਂ ਹੈਗਾ ਸਹਿਮਤ, ਅੱਜ ਦਿਖਾ ਦੇਵੇ। ਜੇ ਪੱਥਰ ਜਿਹੜੇ ਮੂਰਤੀਆਂ ਨੇ ਉਹਨਾਂ ਠਾਕੁਰ ਹੈ, ਗੁਰਮਾਤਾ ਠਾਕੁਰ ਨੂੰ ਜੋਨੀ ਜਾਂ ਨਹੀਂ ਮੰਨਦੀ ਵੀ ਜੋਨ ਚਾਹੁੰਦਾ, ਜੇ ਉਹ ਮੰਨਦੇ ਨੇ ਹੁਣ ਦਿਖਾ ਦੇਣ, ਉਹ ਸਾਬਤ ਕਰ ਦੇਣ। ਜੇ ਕਿਸੇ ਨੂੰ ਇਤਰਾਜ਼ ਹੈ ਹੁਣ ਸਾਬਤ ਕਰ ਸਕਦਾ। ਪਰ ਔਰਤ ਕਹਿੰਦੀ ਮੈਂ ਜਗਤ ਮਾਤ ਨਹੀਂ, ਇਹ ਮੇਰਾ ਅਪਰਾਧ ਹੈ, ਇਹਦੀ ਮੈਨੂੰ ਸਜ਼ਾ ਦੇ ਸਕਦੇ ਹੋ ਤੁਸੀਂ, ਪਰ ਮੈਂ ਚਰਿੱਤਰ ਕੀਤਾ ਸੀ, ਇਹ ਚਰਿੱਤਰ ਕੀਤਾ ਸੀ ਇਹਨਾਂ ਨੂੰ ਫਸਾਉਣ ਵਾਸਤੇ। ਇੰਨੇ ਮਸਲੇ ਇਹ ਚਰਿੱਤਰ ਦੇ ਵਿੱਚ ਸਿੱਖਿਆ, ਇਹਨੇ ਪੱਖ ਤੋਂ ਇਹ ਚਰਿੱਤਰ ਇੱਕ ਰੱਖਿਆ, ਇੰਨਿਆਂ ਕੁ ਚਰਿੱਤਰ ਹੈ, ਪੱਖ ਕਿੰਨੇ ਨੇ ਇਹਦੇ ਵਿੱਚ ਦਿੱਤੇ ਹੋਏ, ਕੌਣ ਦਊਗਾ ਕੀ ਗੱਲ ਹੈ। ਪਰ ਅਸੀਂ ਕੀ ਕੀਤਾ, ਅਸੀਂ ਗੁਰੂ ਘਰ ਬਣਾਤਾ, ਫਿਰ ਕਰਾਮਾਤਾਂ ਬਣਾਤੀ। ਜਿਹੜੇ ਇਹ ਚਰਿੱਤਰ ਤੋਂ ਵਿਰੋਧ ਹੋਇਆ, ਉਹ ਪੰਡਿਤ ਚੇਲੇ ਅਤੇ ਜਿਨ੍ਹਾਂ ਨੇ ਇਹ ਚਰਿੱਤਰ ਦਾ ਵਿਰੋਧ ਕੀਤਾ, ਉਹ ਪੰਡਿਤ ਦੇ ਚੇਲੇ ਹੋ ਸਕਦੇ ਨੇ। ਕੌਣ ਤੀ ਮੀਣੇ, ਸਾਰੇ ਮੀਣੇ ਸੀ, ਧੀਰਮੱਲੀਏ, ਮੀਣੇ, ਬਸੰਤ, ਇਹ ਇਹਨਾਂ ਦਾ ਪ੍ਰਚਾਰ ਅੱਜ ਸਾਡੇ ਕੋਲ, ਇਹ ਚਰਿੱਤਰ ਤਾਂ ਸਾਰਾ ਹੀ ਖਿਲਾਫ਼ ਹੈ, ਸਾਰੀ ਗੁਰਮਤੇ ਹੀ ਖਿਲਾਫ਼ ਖੜ੍ਹੇ ਹਾਂ ਅਸੀਂ, ਗੁਰਮਤੇ ਖਿਲਾਫ਼ ਇਹ ਲੀਹੋਂ ਲਾਉਣ ਵਾਸਤੇ ਪੈਦਾ ਹੋਏ ਸੀ ਸ਼੍ਰੀ ਚੰਦ ਕੇ ਰਲੇ ਦੂਏ ਪਾਸੇ, ਤਾਂ ਗੁਰੂ ਨਾਨਕ ਨੇ ਗੁਰਿਆਈ ਨਹੀਂ ਦਿੱਤੀ। ਗੁਰੂ ਅੰਗਦ ਦੇ ਉਹ ਰਲੇ ਦੂਏ ਪਾਸੇ ਪਤਾ ਸੀ ਵੀ ਇਹ ਡੋਬ ਦੇਣਗੇ ਬਾਅਦ 'ਚ, ਗੁਰਿਆਈ ਨਹੀਂ ਦਿੱਤੀ। ਗੁਰੂ ਅਮਰਦੇਵ ਨੂੰ ਦਿੱਤੀ, ਅਮਰਦਾਸ ਨੂੰ ਪਤਾ ਸੀ ਵੀ ਇਹ ਵੀ ਰਲ ਕੇ ਅੰਦਰੋਂ ਡੋਬ ਦੇਣਗੇ ਪਿੱਛੋਂ ਲਾਲਚ, ਉਹਨਾਂ ਨੇ ਰਾਮਦਾਸ ਨੂੰ ਗੁਰਿਆਈ ਦੇ ਦਿੱਤੀ। ਪਰ ਜਿਹਨੂੰ ਗੁਰਿਆਈ ਦਿੱਤੀ ਗਈ ਉਹ ਕੋਈ ਨਹੀਂ ਡੋਲਿਆ ਮਾਇਆ ਕੇ।